My name's Manjeet Kaur. And my name's Gurnaam Singh. Welcome to the One Show. Waheguru Ji Ka Khalsa, Waheguru Ji Ki Fateh. Very warm welcome on a very cold winter's January. Name saal ਦੀਆਂ ਵਧਾਈਆਂ। ਬਿਲਕੁਲ ਔਰ ਖੁਸ਼ੀਆਂ ਅਸੀਂ ਕਾਫੀ ਹਫ਼ਤਿਆਂ ਲਈ ਛੁੱਟੀਆਂ ਤੇ ਤਾਂ ਨਹੀਂ ਸਕੇ, ਪਰ ਅਸੀਂ ਕਿਹਾ ਵੀ ਥੋੜਾ ਜਿਹਾ ਹੋਰ ਕੰਮ ਕਰ ਵੀ ਹੁੰਦੇ ਆ। So we're back for a new series of the One Show Live. So ਆਪਾਂ ਹੁਣ ਸਪਰਿੰਗ ਤੱਕ ਚੱਲੂਗੇ, ਦੇਖੀ ਜਾਂਦੇ ਜਿੰਨੇ ਤੱਕ ਸਾਥ ਸਾਡੇ ਵਿਊਅਰ ਦਿੰਦੇ ਤਾਂ ਅਸੀਂ ਲੱਗੇ ਰਹੂਗੇ। ਤੇ ਜਿਸ ਤਰ੍ਹਾਂ ਅਸੀਂ ਵਨ ਸ਼ੋ ਤੇ ਤੁਹਾਨੂੰ ਪਤਾ ਵੀ ਸਾਡਾ ਜਿਹੜਾ ਇਹ ਕੋਈ ਡਿਬੇਟ ਪ੍ਰੋਗਰਾਮ ਨਹੀਂ ਹੈਗਾ, ਅਸੀਂ ਇੱਥੇ ਕੋਈ ਡਿਬੇਟ ਕੋਈ ਤਰਕ ਨਹੀਂ ਕਰਦੇ। ਇੱਥੇ ਬਹੁਤਾ ਹੈਗਾ ਵੀ ਇਨਫੋਰਮ ਕਰਨਾ, ਜਿਹੜੇ ਕਈ ਔਖੇ ਇਸ਼ੂਜ਼ ਹੈਗੇ ਸਾਡੀ ਕਮਿਊਨਿਟੀ ਵਾਸਤੇ, ਘਰੇਲੂ ਤੁਸੀਂ ਕਹਿ ਸਕਦੇ ਆ, ਸੋਸ਼ਲ ਇਸ਼ੂਜ਼ ਕਹਿ ਸਕਦੇ ਆ, ਪਰਿਵਾਰਕ ਇਸ਼ੂਜ਼, ਤੇ ਉਹਦੇ ਲਈ ਤੁਹਾਨੂੰ ਐਕਸਪਰਟ ਚਾਹੀਦੇ। ਮਨਜੀਤ, ਬਿਲਕੁਲ ਜੀ। ਕਈ ਵਾਰੀ ਸਾਨੂੰ ਕਈ ਮੈਸੇਜ ਵੀ ਆਉਂਦੇ ਵੀ ਭਾਈ ਤੁਸੀਂ ਇੱਕ ਪੱਖ ਤੇ ਲੈ ਆਂਦੇ ਦੂਜੇ ਪੱਖ ਦੇ। ਇੱਥੇ ਕੋਈ ਪੱਖ ਦੀ ਗੱਲ ਨਹੀਂ ਹੁੰਦੀ, ਸੱਚ ਦੀ ਗੱਲ ਆ ਨਾ। ਸੱਚ ਵੀ ਨਹੀਂ ਬੇਜਾਣੀ ਸੱਚਾਈ ਮੋਰੇ ਆ, ਜਿੱਦਾਂ ਪ੍ਰੋਫੈਸ਼ਨਲਸ ਲਿਆਉਣੇ, ਇੱਥੇ ਐਕਸਪਰਟੀਜ਼ ਦੀ ਗੱਲ ਆ, ਪ੍ਰੋਫੈਸ਼ਨਲਸ ਹੁੰਦੇ ਅੱਗੇ ਲਿਆਉਣੇ ਉਹਨਾਂ ਨੂੰ। ਇੱਥੇ ਐਕਸਪਰਟਸ ਦੀ ਆ, ਕਿਉਂਕਿ ਜਿਹੜੇ ਇਸ਼ੂਜ਼ ਅਸੀਂ ਲੈਂਦੇ ਆ ਉਹ ਲੋਕਾਂ ਨੂੰ ਲਿਆਇਦਾ ਜਿਨ੍ਹਾਂ ਨੇ ਰਿਸਰਚ ਕੀਤੀ ਹੈ, ਬਿਲਕੁਲ ਜੀ, ਜਿਨ੍ਹਾਂ ਨੇ ਕਈ ਸਾਲ ਪ੍ਰੈਕਟਿਸ ਕੀਤੀ ਆ, ਜਿਨ੍ਹਾਂ ਨੇ ਪ੍ਰੋਫੈਸ਼ਨਲ ਕੁਆਲੀਫਿਕੇਸ਼ਨਸ ਆ। ਤੇ ਅਸੀਂ ਚਾਹੁੰਦੇ ਹੋਰ ਵੀ ਸਾਡੇ ਨਾਲ ਪ੍ਰੋਫੈਸ਼ਨਲ ਜੁੜਨ, ਤਾਂ ਤੁਸੀਂ ਵੀ ਆਪਣੇ ਵਿਊਜ਼ ਦੇਣੇ ਜਾਂ ਆਪਣੇ ਗਿਆਨ ਨੌਲੇਜ ਸ਼ੇਅਰ ਕਰਨੀ, ਤਾਂ ਤੁਸੀਂ ਆਓ ਤੇ ਸਾਨੂੰ ਸਬਜੈਕਟਸ ਵੀ ਦੇ ਸਕਦੇ ਆ। ਅਸੀਂ ਤਾਂ ਚਾਹੁੰਦੇ ਵੀ ਇੱਕ ਬਹੁਤ ਵੱਡਾ ਅਸੀਂ ਪਰਿਵਾਰ ਬਣ ਜਾਈਏ। ਸੋ ਜਿਹੜਾ ਅੱਜ ਦਾ ਸ਼ੋਅ ਹੈਗਾ, ਤੇ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਵੀ ਪੰਜਾਬੀ ਦੇ ਵਿੱਚ ਅਸੀਂ ਗੱਲ ਕਰੀਏ। ਵੈਸੇ ਤਾਂ ਅਸੀਂ ਤਾਂ ਇੱਥੇ UK ਦੇ ਹੈਗੇ ਆ, ਸਾਨੂੰ ਅੰਗਰੇਜ਼ੀ ਬੋਲਣੀ ਸੌਖੀ ਲੱਗਦੀ ਆ, ਪਰ ਪਤਾ ਕੀ ਹੈ ਮਨਜੀਤ, ਜਿਹੜੇ ਨਾ ਇਸ਼ੂਜ਼ ਹੁੰਦੇ, ਜਿਹੜੇ ਅਸੀਂ ਬਰੀਕੀ ਦੇ ਇਸ਼ੂਜ਼ ਫੜਦੇ ਹਾਂ, ਬਹੁਤੇ ਆਪਣੇ ਜਿੱਦਾਂ ਤੁਸੀਂ ਕਹਿ ਸਕਦੇ ਪੰਜਾਬੀ ਕਮਿਊਨਿਟੀ ਦੇ ਵਿੱਚ ਜਿਨ੍ਹਾਂ ਦੇ ਵਿੱਚ ਸ਼ਾਇਦ ਉਹ ਇੰਗਲਿਸ਼ ਦੀ ਇੰਨੀ ਪਹੁੰਚ ਹੈ ਨਹੀਂ, ਉਹਨਾਂ ਨੂੰ ਰੀਚ ਕਰਨਾ, ਉਹਨਾਂ ਤੱਕ ਪਹੁੰਚਾਉਣਾ ਸਭ ਤੋਂ ਕੀਮਤੀ ਆ। ਸੋ ਇਸੇ ਕਰਕੇ ਅਸੀਂ ਪੰਜਾਬੀ ਚ ਗੱਲ ਕਰਦੇ, ਪਰ ਵਿੱਚ ਇੰਗਲਿਸ਼ ਦੇ ਵਿੱਚ ਵੀ ਕਰ ਲਈਦੀ, ਕਿਉਂਕਿ ਇੱਥੇ ਤਾਂ ਮਾਹੌਲ ਘਰ ਦਾ ਇਹ ਹੁੰਦਾ ਵੀ ਅਸੀਂ ਇੰਗਲਿਸ਼ ਪੰਜਾਬੀ। ਸੋ ਮਨਜੀਤ, ਅੱਜ ਦਾ ਜਿਹੜਾ ਟੌਪਿਕ ਆ ਬਹੁਤ ਹੀ ਇੱਕ ਗੰਭੀਰ ਇਸ਼ੂ ਹੈਗਾ ਆ, ਜਿਹੜਾ ਕਿ ਮੈਂਟਲ ਹੈਲਥ ਦੀ ਗੱਲ ਆਪਾਂ ਕਰਨੀ ਆ, ਮਾਨਸਿਕ ਰੋਗ। ਔਰ ਆਪਾਂ ਨੂੰ ਪਤਾ ਜਦੋਂ ਦੀ ਕੋਵਿਡ ਦੀ ਕ੍ਰਾਈਸਿਸ ਹੋਈ ਆ ਪਿਛਲੇ 2 ਸਾਲ, ਜਦੋਂ ਕੋਵਿਡ ਹੋਇਆ ਸੀ, ਤੇ ਹੁਣ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਇੱਕ ਰਿਪੋਰਟ ਕੱਢੀ ਆ, ਕਹਿੰਦੀ ਗਲੋਬਲੀ 25% ਮੈਂਟਲ ਹੈਲਥ ਵੱਧ ਗਈ ਆ ਸਾਰੇ ਦੇਸ਼ਾਂ 'ਚ। ਤੇ ਇਹ ਬਹੁਤ ਵੱਡੀ ਇੱਕ ਚਿੰਤਾ ਦੀ ਗੱਲ ਹੈਗੀ, ਕਿਉਂਕਿ ਤੁਹਾਨੂੰ ਪਤਾ ਜਿਹੜਾ ਮਾਨਸਿਕ ਰੋਗ ਆ ਇਹ ਕਿਸੇ ਨੂੰ ਵੀ ਫੜ ਸਕਦਾ। ਜੀ ਜੀ, ਬਿਲਕੁਲ। ਤੇ ਇਹ ਵੀ ਸਾਨੂੰ ਪਤਾ, ਵੈਸੇ ਰਿਸਰਚ ਅਜੇ ਆ ਰਹੀ ਆ ਵੀ ਜਿਹੜੇ ਬੱਚੇ ਆ ਕਾਫੀ ਇਫੈਕਟ ਹੋ ਰਹੇ ਇਸ ਟਾਈਮ ਤੇ। ਪਿੱਛੇ ਸਾਨੂੰ ਇੱਕ ਡੇਟਾ ਆਇਆ ਸੀ ਵੀ ਸਕੂਲ ਅਟੈਂਡੈਂਸ ਵੀ ਕਾਫੀ ਡਰੋਪ ਹੋ ਗਈ ਆ। ਟੀਚਰਸ ਜਿਹੜੇ ਆ ਉਹ ਕੰਪਲੇਂਟ ਕਰਦੇ ਵੀ ਬੱਚਿਆਂ ਦਾ ਮਨ ਨਹੀਂ ਲੱਗਦਾ। ਹੋਰ ਵੀ ਫੈਕਟਰਸ ਹੋ ਸਕਦੇ ਆ, ਕਿਉਂਕਿ ਮੈਂਟਲ ਹੈਲਥ ਮੈਨੀ ਰੀਜ਼ਨਸ, ਜਿੱਦਾਂ ਸਿਰਫ ਕੋਵਿਡ ਨਹੀਂ, ਇੱਥੇ ਸੋਸ਼ਲ ਮੀਡੀਆ ਦੇ ਵੀ ਚੈਲੰਜ ਹੋਰ ਵੀ ਕਈ ਹੈਗੇ ਆ। ਸੋ ਆਪਾਂ ਅੱਜ ਵੈਸੇ ਤਾਂ ਇਹ ਜਨਰਲ ਇਸ਼ੂਜ਼ ਹੈਗਾ, ਤੇ ਪਰ ਅਸੀਂ ਫੋਕਸ ਕਰਨੀ ਵੀ ਜਿਹੜੇ ਬੱਚੇ ਹੈਗੇ ਆ ਬਾਲ ਪੰਜਾਬੀ ਆਪਣੇ ਕਮਿਊਨਿਟੀ ਦੇ ਵਿੱਚ, ਸਿੱਖ ਤਾਂ ਪੰਜਾਬੀ, ਵੈਸੇ ਤਾਂ ਪੰਜਾਬੀ ਉਹਦੇ ਵਿੱਚ ਮੁਸਲਮਾਨ ਵੀ ਆਏ, ਹਿੰਦੂ ਭਰਾ, ਔਰ ਇਸ਼ੂ ਸਾਰੇ ਕਾਮਨ ਹੀ ਹੈਗੇ ਆ। ਤੇ ਜਿਹੜੇ ਸਾਡੇ ਪੰਜਾਬੀਆਂ ਚ ਮਨਜੀਤ ਇੱਕ ਸਾਡੀ ਆਦਤ ਆ, ਉਹਦਾ ਅਸੀਂ ਬੜੀਆਂ ਦਲੇਰੀ ਦੇ ਨਾਲ ਗੱਲ ਕਰਦੇ ਆ, ਬੜੇ ਜੋਸ਼ ਦੇ ਨਾਲ, ਪਰ ਜਦੋਂ ਇਹ ਗੱਲਾਂ ਹੁੰਦੀਆਂ ਉਹ ਤੋਂ ਅਸੀਂ ਚੁੱਪ ਹੋ ਜਾਂਦੇ ਹਾਂ। ਹਾਂ, ਤੇ ਇਹਦੇ ਰੀਜ਼ਨਸ ਕਈ ਆ। ਇਹਦੇ ਤੋਂ ਜਿੱਦਾਂ ਸਟਿਗਮਾ ਹੁੰਦਾ ਆ ਵੀ ਲੋਕੀ ਕੀ ਕਹਿਣਗੇ, ਤੇ ਬਲੇਮ ਕਰ ਦਿੰਦੇ ਆ, ਕਿਸੇ ਦੇ ਹੋਰ ਤੇ ਬਲੇਮ ਕਰ ਦਿੰਦੇ ਆ। ਅੱਜ ਕੱਲ੍ਹ ਸੁਪਰਸਟੀਸ਼ਨ ਵੀ ਬਹੁਤ ਆ। ਸੋ ਇਸੇ ਕਰਕੇ ਰਿਸਰਚ ਕਰਨੀ ਵੀ ਬਹੁਤ ਔਖੀ ਆ, ਕਿਉਂਕਿ ਸਾਡੇ ਕੋਲ ਪ੍ਰੋਫੈਸ਼ਨਲਸ ਆਉਂਦੇ ਆ, ਕਹਿੰਦੇ ਵੀ ਅਸੀਂ ਚਾਹੁੰਦੇ ਵੀ ਆਪਾਂ ਸਿੱਖਾਂ ਪੰਜਾਬੀਆਂ ਦੇ ਵਿੱਚ, ਖਾਸ ਕਰਕੇ ਜਿਹੜੇ ਰਿਲੀਜੀਅਸ ਹੁੰਦੇ ਆ, ਜਿਹੜੇ ਜ਼ਿਆਦਾ ਧਰਮ ਦੇ ਵਿੱਚ ਪਰਪੱਖ ਆ, ਉਹ ਨਹੀਂ ਕਹਿੰਦੇ ਵੀ ਅਸੀਂ ਆਪਣੇ ਭੇਦ ਨਹੀਂ ਖੋਲਣੇ। ਸੋ ਐਕਚੁਅਲੀ ਦੇयर ਇਜ਼ ਵੈਰੀ ਲਿਟਲ ਰਿਸਰਚ on this specific topic of mental health amongst Punjabi children. And ਇੱਕ ਮੈਂ ਥੋੜੀ ਜਿਹੀ ਰਿਸਰਚ ਕੀਤੀ ਸੀ, ਇੱਕ ਰਿਵਿਊ ਪਬਲਿਸ਼ ਕੀਤੀ ਆ, ਸਿਸਟਮੈਟਿਕ ਰਿਵਿਊ ਇਹ ਹੁੰਦੀ ਹੈ ਮਨਜੀਤ ਜਦੋਂ ਦੂਜੀ ਰਿਸਰਚ ਆ ਉਹਨਾਂ ਦੇ ਵਿੱਚੋਂ ਤੱਤ ਕੱਢਣਾ, ਓਰੀਜਨਲੀ ਹੁੰਦੀ ਪਰ ਦੂਜੀ, ਤਾਂ ਉਹ ਸੀ 2021 ਦੇ ਵਿੱਚ ਬਾਈ ਰਿੱਧੀ ਪਾਰਜਾਪਤੀ ਤੇ ਹੈਲਨ ਲੀਬਲਿੰਗ। ਵੈਸੇ ਹੈਲਨ ਦੇ ਨਾਲ ਮੈਂ ਕੰਮ ਵੀ ਕਰਦਾ ਰਿਹਾ, ਬਹੁਤ ਕਲੀਨਿਕਲ ਸਾਈਕੋਲੋਜਿਸਟ।
ਤੇ ਉਹਨਾਂ ਨੇ ਕੀਤੀ ਸੀ ਵੀ accessing mental health services by South Asian service users in the UK, ਤੇ ਉਹਨਾਂ ਨੇ ਇਹ ਤੱਥ ਕੱਢਿਆ, ਕੰਕਲੂਜਨ ਕੱਢਿਆ ਵੀ ਬਹੁਤ ਜ਼ਿਆਦਾ ਮਿਸਟਰਸਟ ਆ, ਪ੍ਰੋਫੈਸ਼ਨਲਸ ਦਾ ਮਿਸਟਰਸਟ ਆ, ਕਮਿਊਨਿਟੀ ਦਾ ਵੀ ਇਹਨਾਂ ਨੇ ਖੜਿਆ ਸਾਡੇ ਕੀ ਕੁਛ ਕਰ ਦੇਣਾ, ਔਰ ਇਹ ਵੀ ਸਾਡੇ ਗੱਲਾਂ ਬਾਹਰ ਨਾ ਕਰ ਦੇਣਾ, ਤਾਂ ਇਹ ਵੀ ਉਹਨਾਂ ਨੂੰ ਮਿਸਟਰਸਟ ਆ ਵੀ ਜਿਹੜੇ ਆਪਣੇ ਪ੍ਰੋਫੈਸ਼ਨਲਸ ਹੋਵੇ, ਕਿਉਂਕਿ ਇੱਕਦਮ ਤਾਂ ਚਲੋ ਤੁਸੀਂ ਗੋਰਿਆਂ ਤੋਂ ਤਾਂ ਦੂਜਿਆਂ ਤੋਂ ਬਾਹਰਲਿਆਂ ਤੋਂ ਸੋਚਦੇ, ਪਰ ਆਪਣਿਆਂ ਤੋਂ ਵੀ ਇਹੀ ਆ, ਉਹ ਆਪਣਿਆਂ ਤੋਂ ਵੀ ਮਿਸਟਰਸਟ ਕਰਦੇ। ਤਾਂ ਉਹ ਕਹਿੰਦੇ ਵੀ ਸ਼ਾਇਦ ਜੇ ਅਸੀਂ ਆਪਣੇ ਪਰਦੇ ਖੋਲ ਦਿੱਤੇ, ਆਪਣੇ ਭੇਦ ਖੋਲਤੇ, ਸਾਡਾ ਜਿਹੜਾ ਰਿਲੀਜੀਅਸ ਆਈਡੈਂਟੀਟੀ, ਸਾਡੀ ਕਲਚਰਲ ਆਈਡੈਂਟੀਟੀ, ਉਹਨੂੰ ਥ੍ਰੈਟ ਆ, ਕਿਉਂਕਿ ਵੀ ਲੋਕੀ ਕਹਿਣਗੇ ਵੀ ਇੱਕ ਪਾਸੇ ਤਾਂ ਇਹ ਬੜੇ ਗੁਰਸਿੱਖ ਆ, ਪਰ ਦੂਜੇ ਪਾਸੇ ਇਹਨਾਂ ਦੇ ਘਰ ਦੇ ਵਿੱਚ ਕੀ ਕੁਛ ਹੁੰਦਾ। ਸੋ ਇਸ ਕਰਕੇ ਵੀ ਅਸੀਂ ਛੁਪਾ ਦਿੰਦੇ ਆ। ਸੋ ਜਿੱਦਾਂ ਮੈਂ ਗੱਲ ਕੀਤੀ ਆ ਵੀ ਅੱਜ ਕੱਲ੍ਹ ਜਿਹੜੇ ਸਿੱਖ ਬੱਚੇ ਆ, ਬਹੁਤ ਜ਼ਿਆਦਾ ਚੈਲੰਜਿਸ ਰੇਸਿਜ਼ਮ ਦੇ ਵੀ ਹੈਗੇ ਆ, ਖਾਸ ਕਰਕੇ ਜਿਹੜੇ ਪਹਿਰਾਵੇ ਦੇ ਵਿੱਚ ਜਦੋਂ ਕੇਸਾਂ ਧਾਰੀ ਬੱਚੇ ਆ, ਤੇ ਪਿੱਛੇ ਕੇਸ ਵੀ ਆਪਾਂ ਨੂੰ ਹੋਏ ਸੀ ਵੀ ਸੁਸਾਈਡ ਦੇ, ਤੇ ਸ਼ਾਇਦ ਬੱਚਿਆਂ ਦੀ ਨਹੀਂ ਹੈਗੀ, ਅਡਲਟਸ ਦੇ ਵਿੱਚ ਵੀ ਇਹ ਇਸ਼ੂ ਹੋ ਸਕਦਾ, ਪਰ ਅੱਜ ਅਸੀਂ ਫੋਕਸ ਕਰਨੀ ਆ ਯੰਗ ਚਿਲਡਰਨ ਐਂਡ ਯੰਗ ਪੀਪਲ। ਹਾਂਜੀ, ਕਿਉਂਕਿ ਤੇ ਹੋਰ ਬਹੁਤ ਫੈਕਟਰਸ ਹੋ ਸਕਦੇ ਆ। ਤਾਂ ਇਹਨੂੰ ਅੰਗਰੇਜ਼ੀ ਕਹਿੰਦੇ they might feel alienated, they might not feel sense of belonging। ਇਹ ਕਈ ਇਸ਼ੂਜ਼ ਹੈਗੇ ਆ। ਹੁਣ ਜਿੱਦਾਂ ਹੁਣ ਬੱਚੇ ਜਿਹੜੇ ਇੰਡੀਆ ਤੋਂ ਆਉਂਦੇ, ਜਿਹਨੂੰ ਇੰਗਲਿਸ਼ ਨਹੀਂ ਆਉਂਦੀ, ਉਹ ਫਿਰ ਕਾਫੀ ਬਲੀ ਹੋ ਜਾਂਦੇ ਆ। ਹਾਂਜੀ, ਆਪਣੇ ਬੱਚਿਆਂ ਤੋਂ ਬਲੀ ਹੋ ਜਾਂਦੇ ਆ। ਅੱਜ ਕੱਲ ਇਹ ਵੀ ਨਵੀਂ ਚੀਜ਼ ਆ ਵੀ ਸਾਡੇ ਪੰਜਾਬੀਆਂ ਦੇ ਵਿੱਚ ਵੀ ਇੱਕ ਦੂਜੇ ਨਾਲ ਅਸੀਂ ਮਿਸਟਰਸਟ ਹੈ ਨਹੀਂ। ਸੋ we'll be covering all these issues in today's show, and ਇਹਦੇ ਤੇ ਆਪਾਂ ਪਰਿਵਾਰਕ ਜ਼ਿੰਮੇਵਾਰੀਆਂ ਵੀ, ਪੈਰੈਂਟਸ ਨੂੰ ਐਡਵਾਈਸ। ਸੋ ਸਾਡਾ ਜਿਹੜਾ ਅੱਜ ਦਾ ਮਕਸਦ ਆ ਉਹ ਹੈਗਾ ਜਿੱਦਾਂ ਲੋਕਾਂ ਨੂੰ ਇਨਫੋਰਮ ਕਰਨਾ, ਤੁਹਾਡੀ ਅਵੇਅਰਨੈਸ ਰੇਜ਼ ਕਰਨੀ। ਸੋ we've got 3 guests, ਜਿੱਦਾਂ ਮੈਂ ਗੱਲ ਕੀਤੀ ਸੀ, we've got 3 professionals। ਸੋ ਸਾਡਾ ਸਮਾਂ ਥੋੜਾ ਜਿਹਾ ਲੇਟ ਸ਼ੁਰੂ ਕੀਤਾ, ਕੋਈ ਟਾਈਮ ਦੀ ਦਿੱਕਤ ਹੈ ਨਹੀਂ, we can go over। ਤੇ ਜੇ ਕਿਸੇ ਨੇ ਫੋਨ ਕਾਲ ਵੀ ਕਰਨੀ ਆ, ਅਸੀਂ 45 ਮਿੰਟਾਂ ਬਾਅਦ ਆਪਾਂ ਨੰਬਰ ਵੀ ਲਾ ਦੂੰਗੇ, ਤੁਸੀਂ ਕਾਲ ਵੀ ਕਰ ਸਕਦੇ ਜੇ ਤੁਸੀਂ ਕੋਈ ਕੰਫੀਡੈਂਸ਼ੀਅਲੀ ਵੀ ਜੇ ਕੋਈ ਸ਼ੇਅਰ ਕਰਨਾ। ਸੋ we've got 3 guests। ਸਭ ਤੋਂ ਪਹਿਲਾਂ ਤਾਂ ਸਾਡੀ ਭੈਣ ਜੋ ਕਿ ਰੈਗੂਲਰ ਹੈਗੇ ਆ ਸਾਡੇ, ਮੇਰਾ ਥੰਮ ਬਣ ਗਏ, ਸੁਖਚੰਦਨ ਕੌਰ। ਸੁਖਚੰਦਨ ਜੀ, ਤੁਹਾਨੂੰ ਅਸੀਂ ਜੀ ਆਖਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਸ਼ੁਕਰ ਸਾਨੂੰ ਬੁਲਾਉਣ ਦਾ ਜੀ, ਤੇ ਮੌਕਾ ਦੇਣ ਦਾ, ਆਪਣੇ ਸਰੋਤੇ ਨਾਲ ਗੱਲਾਂ ਬਾਤਾਂ ਸਾਂਝੇ ਕਰੇ, ਉਹਨਾਂ ਨਾਲ ਅਸੀਂ ਗੱਲਾਂ ਜੋ ਆਪਣੇ ਚਾਈਲਡ ਮੈਂਟਲ ਹੈਲਥ ਦੀ ਅੱਜ ਗੱਲ ਕਰ ਰਹੇ ਹਾਂ ਅਸੀਂ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਆਪਣੇ ਫੈਮਲੀਆਂ ਦੇ ਵਿੱਚ ਲੋਕੀ ਕਈ ਮਤਲਬ ਕਰਦੇ ਹੀ ਨਹੀਂ ਹੈਗੇ, ਪਹਿਲਾਂ ਵੀ ਐਕਨੋਲੇਜ ਹੀ ਨਹੀਂ ਕਰਦੇ ਕਿ ਇਹ ਪ੍ਰੋਬਲਮ ਹੈਗੀ ਆ। ਹਾਂਜੀ, ਬਿਲਕੁਲ, ਆਪਾਂ ਖੋਲੂਗੇ ਭੈਣ ਜੀ, ਠਹਿਰ ਕੇ ਕਰਦੇ। ਸੋ ਮੈਂ ਇਹਨਾਂ ਦੇ ਭੈਣ ਜੀ ਸੁਖਚੰਦਨ, ਸ਼ੀ ਇਜ਼ ਅ ਚਿਲਡਰਨਸ ਗਾਰਡੀਅਨ ਤੇ ਇੰਡੀਪੈਂਡੈਂਟ ਸੋਸ਼ਲ ਵਰਕਰ ਵੀ ਹੈਗੇ ਆ। ਨਾਲ ਹੀ ਸਾਡੀ ਭੈਣ ਪਾਰਵੀਨ ਕੌਰ। ਪਾਰਵੀਨ, ਤੇ ਅਸੀਂ ਤੁਹਾਨੂੰ ਵੀ ਜੀ ਆਖਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you for inviting me. Yeah, we're very well. We actually, ਸਾਨੂੰ ਤੁਸੀਂ ਆਏ ਆ, ਬੜਾ ਚਾਅ ਹੋਇਆ। ਪਾਰਵੀਨ ਇਜ਼ ਅ ਫੈਮਿਲੀ ਥੈਰੇਪਿਸਟ, ਤੇ ਹੋਰ ਕਾਫੀ ਆਰਗੇਨਾਈਜੇਸ਼ਨ ਸੰਸਥਾਵਾਂ ਦੇ ਵਿੱਚ ਇਹਨਾਂ ਨੇ ਕਾਫੀ ਗਰਾਊਂਡ ਬ੍ਰੇਕਿੰਗ ਵਰਕ ਕੀਤੀ ਹੈ ਇਸ ਫੀਲਡ ਦੇ ਵਿੱਚ, ਸਪੈਸ਼ਲਿਜ਼ਮ। ਤੇ ਨਾਲ ਹੀ ਸਾਡੇ ਤੀਜੇ ਜੋ ਗੈਸਟ ਹੈਗੇ, ਸਾਡੀ ਭੈਣ ਕਮ ਕੌਰ। ਕਮ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you for inviting me again, and obviously again talking about this very important subject. Absolutely, and actually ਜੀ ਸੇਵਾ ਹੈਗੀ, ਅਸੀਂ ਸਾਰੇ ਵਲੰਟੀਅਰਸ ਹਾਂ ਇੱਥੇ, ਕੋਈ ਇੱਥੇ ਤਨਖਾਹ ਨਹੀਂ ਚੱਕਦੇ, ਅਸੀਂ ਵਲੰਟੀਅਰ ਹਾਂ। ਸੋ ਕਮ, ਸ਼ੀ ਇਜ਼ ਅ ਸੋਸ਼ਲ ਵਰਕ ਕੰਸਲਟੈਂਟ, ਐਂਡ ਇਹਨਾਂ ਦਾ ਪੈਰੈਂਟਿੰਗ ਦੇ ਕਾਫੀ ਐਕਸਪਰਟੀਜ਼। ਸੋ ਕਿਉਂਕਿ ਪੈਰੈਂਟਸ ਨੂੰ ਐਡਵਾਈਸ ਦੇਣਾ ਇਹ ਬਹੁਤ ਜ਼ਰੂਰੀ ਹੈ ਵੀ ਆਪਾਂ ਗੱਲ ਕਰੀਏ। ਹਾਂਜੀ ਮਨਜੀਤ। ਪ੍ਰਵੀਨ, ਮੈਂ ਤੁਹਾਡੇ ਤੋਂ ਸ਼ੁਰੂ ਕਰਦੀ ਹਾਂ। ਸੋ ਹੈਪੀ ਨਿਊ ਈਅਰ ਟੂ ਯੂ। Thank you, and thank you for joining with us। ਤਾਂ ਜਦੋਂ ਜਿੱਦਾਂ ਹੁਣ ਜਿੱਦਾਂ ਆਪਾਂ ਸੁਣਦੇ ਆ, ਜਿਹੜਾ ਚਾਈਲਡ ਮੈਂਟਲ ਹੈਲਥ ਦੀ ਇਹ ਕਾਫੀ ਇਨਕਰੀਜ਼ ਹੋ ਰਿਹਾ ਆ, ਤਾਂ ਇਹ ਸਪੈਸ਼ਲੀ ਆਫਟਰ ਦਾ ਕੋਵਿਡ, ਜਦੋਂ ਲੋਕਡਾਊਨ ਹੋਇਆ ਸੀ, ਉਸ ਤੋਂ ਬਾਅਦ ਇਹ ਵਾਧਾ ਇਹਦੇ 'ਚ ਹੋਇਆ। ਤਾਂ ਆਪਾਂ ਨੂੰ ਇਹਦੇ ਬਾਰੇ we don't know the nature and the extent of the problem ਜਿੱਦਾਂ ਨੇ। ਤਾਂ ਸੋ ਜਿੱਦਾਂ ਆਪਣੇ ਸਪੈਸ਼ਲੀ ਜਿੱਦਾਂ ਸਿੱਖਾਂ ਦੀ, ਉਹਨਾਂ ਬਾਰੇ ਦੱਸੋ ਥੋੜਾ ਜਿਹਾ, as well। If we're thinking about mental health, especially after COVID, there's been a big increase. So child, adolescent mental health services ne double to upper increase देखा है बच्चियां ना anxiety ते depression ना, ਤਾਂ ਖਾਸ ਕਰਕੇ more severe anxiety and depression ਜਿਹੜਾ ਬੱਚਿਆਂ ਕੋ ਪਹਿਲਾਂ ਵੀ ਸੀਗਾ,
ਪਰ ਸਕੂਲ ਮਿਸ ਹੋਣਾ 2 ਸਾਲ ਨਾਲ ਐਕੈਡੈਮਿਕ ਪ੍ਰੈਸ਼ਰ ਆਈਸੋਲੇਸ਼ਨ ਦੇ ਨਾਲ ਬਾਕੀ ਬੱਚਿਆਂ ਦਾ ਨਾਲ ਨਹੀਂ ਮਿਕਸ ਹੋਣਾ that's really increased the problem and anxiety and depression and low mood for a lot of young people. ਜੇ ਆਪਾਂ statistics ਦੇਖਦੇ ਹਾਂ all age categories ਦੇ ਵਿੱਚ regardless of ethnicity ਜਿਹੜੇ children and young people are ages 15 to 24, highest rate of suicide is with young boys and men, 3 times more than young girls that age. So we are noticing a big increase. And the other thing is that it wasn't planned for post-COVID. There was an idea that it might increase, but nobody knew the volume or the gravity of the difficulty. ਤਾਂ ਹੁਣ ਜੇ ਤੁਸੀਂ ਸੋਚਦੇ ਆ access to help, ਇੱਕ ਤਾਂ ਸਾਨੂੰ ਪਤਾ ਹੈ ਜਿਹੜੇ ethnic minorities ਆਪਣੇ ਪੰਜਾਬੀ culture less likely to go to the doctors for help, especially around these topics, mental health. ਹਜੇ ਵੀ ਕਾਫੀ stigma ਆ, ਅੰਡਰਸਟੈਂਡਿੰਗ ਘੱਟ ਆ, ਤਾਂ ਘਰ ਦੇ ਵਿੱਚ ਗੱਲਾਂ ਬਾਤਾਂ ਨਹੀਂ ਹੁੰਦੀਆਂ ਵੇ ਮੂਡ ਦੇ ਬਾਰੇ, ਐਂਗਜ਼ਾਇਟੀ ਦੇ ਬਾਰੇ, ਅੰਡਰਸਟੈਂਡਿੰਗ ਘੱਟ ਆ। on top of that ਜੇ ਜਾਂਦੇ ਵੀ ਆ ਕਾਫੀ especially Asian community ਵਾਲੇ ਨੇ ਉਹਨਾਂ ਨੂੰ ਏਦਾਂ ਹੁੰਦਾ ਵੀ ਉਹਨਾਂ ਦੀ ਪ੍ਰੋਬਲਮਸ ਡਿਸਮਿਸ ਹੋ ਜਾਂਦੀ ਆ, ਅੰਡਰਸਟੈਂਡਿੰਗ ਨਹੀਂ ਹੈਗੀ, culturally responsive services, religious understanding ਉਹ ਉਹਨਾਂ ਨੂੰ ਲੱਗਦਾ ਘੱਟ ਆ। ਸੋ ਉਹ ਕਾਫੀ ਵਾਰੀ ਜਾਂਦੇ ਆ ਡਾਕਟਰ ਦੇ, ਫਿਰ ਕਹਿੰਦੇ ਡਾਕਟਰ ਨੇ ਕੁਛ ਕਿਹਾ ਨਹੀਂ, ਕਹਿੰਦੇ ਪਤਾ ਨਹੀਂ, ਵਾਪਸ ਭੇਜ ਦਿੰਦੇ ਆ। ਸੋ ਇੱਕ ਤਾਂ ਕਮਿਊਨੀਕੇਸ਼ਨ ਵੀ ਇਹ ਮੈਂਟਲ ਹੈਲਥ ਦੇ ਸਿੰਪਟਮਸ ਕਿੱਦਾਂ ਦੱਸਣੇ ਆ ਜਦੋਂ ਡਾਕਟਰ ਦੇ ਜਾਣਾ ਆ, ਕਲੀਅਰ ਅੰਡਰਸਟੈਂਡਿੰਗ ਹੈਗੀ ਆ। ਫਿਰ ਉਹਨਾਂ ਨੂੰ ਜੇ ਸਪੋਰਟ ਮੰਗਦੇ ਆ, ਕਾਫੀ ਜਿਹੜੀ ਚਾਈਲਡ ਐਂਡ ਐਡਲਟ ਮੈਂਟਲ ਹੈਲਥ ਸਰਵਿਸਿਜ਼ ਆ ਕਈਆਂ ਦੇ ਸਾਲ ਤੋਂ 2 ਸਾਲ ਵੇਟਿੰਗ ਲਿਸਟ ਆ। ਸੋ ਜੇ ਟ੍ਰੀਟਮੈਂਟ ਲਈ ਤੁਸੀਂ ਜਾਂਦੇ ਆ ਵੇਟਿੰਗ ਲਿਸਟ ਕਾਫੀ ਆ। ਸੋ ਇਸ ਲਈ ਪਹਿਲਾਂ ਘਰ 'ਚ ਅੰਡਰਸਟੈਂਡਿੰਗ ਜੇ ਆਪਾਂ ਕਰੀਏ ਵੀ ਸਿੰਪਟਮਸ ਕਿੱਦਾਂ ਆ, ਹਾਊ ਡੂ ਯੂ ਰੈਕਗਨਾਈਜ਼ ਇਟ, ਕਾਫੀ ਹੋਰ ਸਪੋਰਟਸ ਹੈਗੇ ਆ ਕੈਂਪਸ ਦੇ ਜਾਣ ਤੋਂ ਪਹਿਲਾਂ ਜਿੱਥੇ ਚਾਹੀਦਾ ਆ ਸਿਵੀਅਰ ਮੈਂਟਲ ਹੈਲਥ ਲਈ। ਪਰ अर्ਲੀ ਸਟੈਪਸ ਹੈਗੇ ਆ ਆਪਣੀ ਕਮਿਊਨਿਟੀ, ਹੋਰ ਡ੍ਰੌਪਿੰਗ ਸੈਂਟਰਸ, ਹੋਰ ਬਹੁਤ ਇੱਦਾਂ ਸਰਵਿਸਿਜ਼ ਹੈਗੀਆਂ ਜਿਹੜੀਆਂ ਆਪਣੀ ਕਮਿਊਨਿਟੀ ਬਾਰੇ ਨੂੰ ਪਤਾ ਨਹੀਂ। ਹਾਂਜੀ ਕੈਮ, ਮੈਂ ਤੁਹਾਡੇ ਵੱਲ ਆਉਣੀ ਆ। ਤਾਂ ਤੁਸੀਂ ਕਾਫੀ ਕੰਮ ਕੀਤਾ ਪਰਿਵਾਰ ਦੇ ਨਾਲ, ਜਿਹੜਾ ਸੋਸ਼ਲ ਵਰਕ ਤੁਸੀਂ ਵੀ ਕਾਫੀ ਕੰਮ ਕੀਤਾ, ਤੁਸੀਂ ਵੀ ਥੋੜਾ ਜਿਹਾ ਦੱਸੋ ਇਹਦੇ ਬਾਰੇ। The nature of the problem. ਜਦੋਂ ਅਸੀਂ ਕਾਫੀ ਪਰਿਵਾਰਾਂ ਦੇ ਵਿੱਚ ਕੰਮ ਕਰਦੇ ਆ, ਜਦੋਂ ਮਾਂ ਪਿਓ especially ਜਿਹੜੇ separation ਹੋ ਜਾਂਦੀ ਆ, ਉਦੋਂ ਵੀ ਕਾਫੀ difficulty ਨਿਆਣਿਆਂ ਨੂੰ ਮਿਲਦੀ ਹੈ, especially around the anxiety. A lot of parents don't necessarily pick up on these things. ਮੇਰਾ ਨਿਆਣਾ ਹੁਣ room ਦੇ ਵਿੱਚ ਬੈਠਾ ਆ, we use lots of common phrases. ਇਹ ਕਿਸੇ ਦੀ ਗੱਲ ਨਹੀਂ ਸੁਣਦਾ, ਇਹ ਕਿਸੇ ਨੂੰ ਸੁਣਦਾ ਨਹੀਂ, ਇਹ ਬੋਲਦਾ ਨਹੀਂ ਕਿਸੇ ਨੂੰ, and these are some of the symptoms that we would look at when it comes to looking at children and how we describe them in our community. Sometimes especially if your child is also experiencing some difficulties, using this kind of language isn't always helpful. Can we define mental illness? Can we define, because ਜਿੱਦਾਂ ਤੁਸੀਂ ਗੱਲ ਕੀਤੀ ਘਰ ਦੇ ਵਿੱਚ ਤਾਂ ਹੁਣ anxiety ਤਾਂ ਇੱਕ normal ਚੀਜ਼ ਆ, ਜਾਂ even stress, ਤੇ ਜਿਹੜੀ, so is that mental illness, anxiety and stress, because that seems to be normal, or how do you define mental illness? I think there's different. I mean, me and Parveen was talking about this earlier, and we was talking about how there's lots of different stages of anxiety. You know, you can have extreme anxiety. I mean, I've worked with children where anxiety can be seen as that they're really struggling to even socialise, or even so anxious that they don't want to be outside. They're struggling to go into schools. So anxiety can be at different levels. But what point does it become clinical? Because I'm trying to make a distinction between normal behaviour and maybe mental illness. What's the kind of dividing line? I don't know if. Did you want to come back to that, deal with that one, because she's a bit more experienced in that. I mean, what is the dividing line? Is there a kind of professional kind of point at which tipping point? The key is the definition. If it's longer enduring and impacting day-to-day life and day-to-day functioning, that's when you know that professional help's required and needed. So we can all experience anxiety, low mood fluctuations at times. That's like But if it's longer enduring,
it's impacting day-to-day life, day-to-day functioning. 6 months plus, that's when you're looking at requiring professional help. ਸੋ ਇਹਨੂੰ ਪੰਜਾਬੀ ਚ ਆਪਾਂ ਥੋੜੀ ਕਦੇ ਕਰਕੇ ਬਹੁਤ ਅੱਛਾ, ਇੰਪੋਰਟੈਂਟ ਆ। ਜਿਹੜੀ ਤੁਹਾਡੀ ਸਿੰਪਟਮਸ ਆ, ਜੇ ਉਹਨਾਂ ਨੂੰ ਹੋ ਗਿਆ 6-7 ਮਹੀਨੇ, ਤੁਹਾਡੇ ਡੇ ਟੂ ਡੇ ਜਿੱਦਾਂ ਤੁਸੀਂ ਉੱਠਣਾ, ਬੈਠਣਾ, ਸਕੂਲੇ ਜਾਣਾ, ਕਾਲਜ ਜਾਣਾ ਬੱਚਿਆਂ ਨੇ, ਇਹ ਚੀਜ਼ਾਂ ਤੁਹਾਡੇ ਤੋਂ ਨਹੀਂ ਹੁੰਦੀਆਂ, ਤੁਹਾਡਾ ਮੂਡ, ਤੁਹਾਡੀ ਸਿਹਤ ਇੰਪੈਕਟ ਕਰਦੇ ਆ, ਤੁਸੀਂ ਉੱਠ ਕੇ ਸਕੂਲੇ ਨਹੀਂ ਟਾਈਮ ਤੱਕ ਜਾ ਸਕਦੇ, ਤੁਸੀਂ ਖਾਂਦੇ ਨਹੀਂ, ਤੁਸੀਂ ਸੌਂਦੇ ਨਹੀਂ, ਸਾਡੀ ਇਹ ਸਾਰੀ ਡੇ ਟੂ ਡੇ ਐਕਟੀਵਿਟੀਜ਼ ਦਾ ਇੰਪੈਕਟ ਪੈ ਗਿਆ ਆ। ਤਾਂ ਇਹਨਾਂ ਨੂੰ 6 ਮਹੀਨੇ ਤੋਂ ਸਾਲ ਤੱਕ ਹੋ ਗਿਆ ਆ, ਫਿਰ ਤੁਹਾਨੂੰ ਪ੍ਰੋਫੈਸ਼ਨਲ ਹੈਲਪ ਦੀ ਲੋੜ ਆ। ਸੋ ਚੰਦਨ, ਮੈਂ ਤੁਹਾਡੇ ਵੱਲ ਆਉਣੀ ਆ, ਤੁਸੀਂ ਵੀ ਕਾਫੀ ਕੰਮ ਕੀਤਾ ਬੱਚਿਆਂ ਦੇ ਨਾਲ ਐਜ਼ ਅ ਸੋਸ਼ਲ ਵਰਕਰ, ਤੁਸੀਂ ਵੀ ਆਪਣੇ ਵੱਲੋਂ ਦੱਸੋ ਤੁਹਾਡੇ ਕੀ ਵਿਚਾਰ ਇਹਦੇ ਬਾਰੇ। ਹਾਂਜੀ, ਫਸਟ ਆਫ ਆਲ ਪਹਿਲਾਂ ਦੇਖੋ ਆਪਣੇ ਜਿਹੜੇ ਇਹ ਸੋਚਣ ਦੀ ਗੱਲ ਹੈ ਕਿ ਜਿਹੜੀ ਮੈਂਟਲ ਹੈਲਥ ਹੈ ਨਾ, ਹੁਣ ਜੇ ਤਾਂ ਕਿਸੇ ਨੂੰ ਕੋਈ ਕਿਸੇ ਦਾ ਟੁੱਟ ਜੇ ਜਾਂ ਕਿਸੇ ਦੇ ਕੋਈ ਕਿਸੇ ਨੂੰ ਬੁਖਾਰ ਚੜ ਗਿਆ, ਤੁਹਾਨੂੰ ਪਤਾ ਲੱਗਦਾ ਵੀ ਬੱਚਾ ਠੀਕ ਨਹੀਂ। ਜਿਹੜੀ ਹੈਲਥ ਦੇ ਵਿੱਚ ਇਹ ਹੈਗੀ ਤੁਸੀਂ ਇਹਦੇ ਵਿੱਚ ਜੋ ਬੱਚੇ ਜਿਹੜੇ ਉਹ ਮਹਿਸੂਸ ਕਿੱਦਾਂ ਕਰਦੇ ਆ, ਸੋਚਦੇ ਕੀ ਆ, ਜਾਂ ਉਹ ਐਕਟਿੰਗ ਕਿੱਦਾਂ ਕਰਦੇ ਆ, ਉਹਨੇ ਤੋਂ ਦੇਖਣਾ ਪੈਂਦਾ ਵੀ ਇਹ ਬੱਚਿਆਂ ਵੀ ਉਹ ਜਿਹੜੀ ਨੋਰਮਲੀ, ਜਿੱਦਾਂ ਹੁਣ ਪ੍ਰਵੀਨ ਹੋਰਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਡੇ ਟੂ ਡੇ ਐਕਟੀਵਿਟੀਜ਼ ਹੁੰਦੀਆਂ ਨਾ, ਉਹ ਉਹਨਾਂ ਤੇ ਬਹੁਤ ਗਹਿਰਾ ਅਸਰ ਪੈਂਦਾ ਹੈ, ਕਿਉਂਕਿ ਇਹਦੇ ਵਿੱਚ ਆਪਣੇ ਜਿਹੜੀ ਮਾਨਸਿਕ ਜਿਹੜੀ ਇਮੋਸ਼ਨਲ ਹੋ ਜਾਂਦੀ ਹੈ, ਸਾਈਕੋਲੋਜੀਕਲ ਵੈਲਬੀਇੰਗ ਹੋ ਜਾਂਦੀ ਹੈ, ਸੋਸ਼ਲੀ ਵੀ ਤੁਸੀਂ ਦੂਸਰੇ ਨਾਲ ਗੱਲਾਂ ਬਾਤਾਂ ਕਿੱਦਾਂ ਕਰਦੇ ਆ। ਤੇ ਕਈ ਜਿਹੜੇ ਜਿਨ੍ਹਾਂ ਨੂੰ ਤਾਂ ਐਗਜ਼ਾਇਟੀ ਹੁੰਦੀ ਹੈ, ਐਗਜ਼ਾਇਟੀ ਹੋ ਜਾਂਦੀ ਹੈ ਕਿ ਵੀ ਜਿਹੜੇ ਤੁਹਾਨੂੰ ਬਸ ਫਿਕਰ ਲੱਗਿਆ ਰਹਿੰਦਾ, ਉਹ ਤੁਹਾਡਾ ਮਨ ਟਿਕਦਾ ਹੀ ਨਹੀਂ ਹੈਗਾ, ਜਿਹਨਾਂ ਨੂੰ ਕਹਿੰਦੇ ਕਈ ਵਾਰੀ ਆਪਣੇ ਪੰਜਾਬੀ ਚ ਕਹਿੰਦੇ ਵੀ ਹੌਲ ਪੈਣ ਲੱਗ ਪੈਂਦੇ ਆ ਲੋਕਾਂ ਨੂੰ, ਹਨਾ, ਉਹ ਘਬਰਾਹਟ ਹੁੰਦੀ ਆ। ਹਾਂਜੀ, ਉਹਨੂੰ ਐਗਜ਼ਾਇਟੀ ਕਹਿੰਦੇ ਵੀ ਦਿਲ ਬਹੁਤ ਘਬਰਾਉਂਦਾ ਰਹਿੰਦਾ ਹੈ, ਤੁਹਾਨੂੰ ਕਿਸੇ ਸ਼ਾਂਤੀ ਮਿਲਦੀ ਨਹੀਂ ਹੈਗੀ। ਇਹ ਨਹੀਂ ਹੈਗਾ ਵੀ ਹਾਂ ਹੁੰਦਾ ਨਹੀਂ ਵੀ ਆਪਣੇ ਮਨ ਦੇ ਵਿੱਚ ਵੀ ਹਾਂ ਹੁਣ ਕੁਛ ਸਹੀ ਹੈ, ਤੁਹਾਨੂੰ ਏਦਾਂ ਲੱਗਦਾ ਹੁੰਦਾ ਵੀ ਕੁਛ ਗਲਤ ਹੋਣ ਵਾਲਾ ਹੈ, ਵੀ ਉਹ ਤੁਹਾਡਾ ਮਨ ਨਹੀਂ ਟਿਕਦਾ ਹੈਗਾ ਬਿਲਕੁਲ। ਹਾਂਜੀ, ਬਿਲਕੁਲ। ਮੈਂ ਪਾਰਵੀਨ ਤੁਹਾਡੇ ਤੋਂ ਮੁੜ ਕੇ ਆਉਣਾ, ਆਪਾਂ ਤੁਹਾਨੂੰ ਜ਼ਿਆਦਾ ਯੂਜ਼ ਕਰਨਾ ਅੱਜ ਕਰਕੇ, ਯੂ ਆਰ ਐਨ ਐਕਸਪਰਟ ਇਨ ਦਿਸ ਫੀਲਡ, but the others can jump in as well. Don't wait for us to ask any question. ਇੱਥੇ ਕੋਈ ਇੰਟਰੋਗੇਸ਼ਨ ਨਹੀਂ ਹੈਗਾ। ਪਾਰਵੀਨ, ਔਖਾ ਸਵਾਲ ਆ, ਪਰ ਜਿਹੜੇ ਹੁਣ ਜਿੱਦਾਂ ਸਾਡੇ ਵਿਊਜ਼ ਕਾਫੀ ਅੰਮ੍ਰਿਤਧਾਰੀ ਗੁਰਸਿੱਖ ਫੈਮਲੀਆਂ, ਤੇ ਬਹੁਤਾ ਬਾਹਰੋਂ ਦਿਖਾਇਆ ਜਾਂਦਾ ਵੀ ਇਹ ਜਿਹੜੇ ਫੈਮਲੀਜ਼ ਆ, they're all kind of happy families, they're all very spiritual, very religious. ਹੋਰ ਵੀ ਹੈ ਵੀ ਆ, I'm not saying that there aren't, but ਕਈ ਵਾਰੀ ਫਿਰ ਉਹ ਜਿਹੜੇ mental health issues they get even more masked, ਨਾ, ਕਿਉਂਕਿ ਕਈ ਵਾਰੀ ਉਹ denial ਵੀ ਜਾਂਦੀ ਆ। So what do you think of the particular issue that Sikh children might face? ਜਿੱਦਾਂ ਹੁਣ ਜਿਹਨਾਂ ਦੇ ਜੁੜੇ ਆ ਜਾਂ ਜਿਹਨਾਂ ਦੇ ਬਾਲ, ਉਹਨਾਂ ਦੇ ਕੀ ਇਸ਼ੂ ਸੂਰਤ ਜਿਹੜੇ ਆ। ਹਾਂਜੀ, ਅਤੇ ਦੋ ਚੀਜ਼ਾਂ ਆ, ਇੱਕ ਤਾਂ ਹੈਗੀ ਆ ਜਿੱਦਾਂ ਪ੍ਰੈਸ਼ਰ ਹੁੰਦਾ, ਜੇ ਆਪਣੀ ਅੰਮ੍ਰਿਤਧਾਰੀ ਜਿਹੜੇ ਬੱਚੇ ਆ, ਜਿੱਦਾਂ ਕਮਿਊਨਿਟੀ ਦੇ ਵਿੱਚ ਹੁੰਦਾ, ਜੇ ਸਕੂਲੇ ਜਾਂਦੇ, ਕਾਲਜ ਬੁਲੀਇੰਗ ਹੈ ਨਾ, ਪੇਰੈਂਟਸ ਤੇ ਜਿਹਨਾਂ ਬੱਚਿਆਂ ਨੇ ਕੇਸ ਰੱਖਿਆ ਜਾਂ ਐਡਰੈਸ ਅ ਲੋਟ ਆਫ ਬੁਲੀਇੰਗ, ਤਾਂ ਉਹਨਾਂ ਵੀ ਇਮੋਸ਼ਨਲੀ ਡੇ ਟੂ ਡੇ ਉਹਨਾਂ ਦਾ ਬਹੁਤ ਸਦਮਾ ਪਹੁੰਚਦਾ ਆ, ਉਹ ਸੋਚੀ ਜਾਂਦੇ ਆ, ਘਬਰਾਹਟ ਹੋਣ ਲੱਗ ਪੈਂਦੀ, ਐਂਗਜ਼ਾਇਟੀ ਮੋਡ। ਇੱਕ ਹੈਗਾ ਆ ਆਪਾਂ ਜਿਹੜੀ ਸਾਡੀ ਆਪਣੀ ਕਮਿਊਨਿਟੀ ਆ, ਤਾਂ ਸਾਨੂੰ ਮਿਲਦਾ ਵੀ ਬਹੁਤ ਸਟਰੈਂਥ ਆ ਆਪਣੇ ਫੇਥ ਤੋਂ, ਪਾਠ ਤੋਂ, ਸ਼ਬਦਾਂ ਤੋਂ ਬਹੁਤ ਮਿਲਦਾ ਆ, ਪਰ ਉਹਦੇ ਵਿੱਚ ਹੈ ਨਾ, ਉਹ ਸਾਡਾ ਸਟਰੈਂਥ ਵੀ ਆ, ਸਾਡਾ ਹੌਸਲਾ ਵੀ ਆ, ਪਰ ਰਿਸਟ੍ਰੇਂਟ ਇੱਦਾਂ ਬਣ ਜਾਂਦਾ ਆ ਵੀ ਜੇ ਜਿੱਦਾਂ ਅਸੀਂ ਕਿਹਾ ਸੀ ਵੀ ਲੌਂਗ ਇੰਡਿਊਰਿੰਗ ਆ, 6 ਮਹੀਨੇ ਸਾਲ ਮਹੀਨੇ ਹੋ ਗਏ, ਮੂਡ ਜ਼ਿਆਦਾ ਖਰਾਬ ਆ, ਡੇ ਟੂ ਡੇ ਐਕਟੀਵਿਟੀ ਬੱਚਿਆਂ ਤੋਂ ਨਹੀਂ ਹੁੰਦੀ, ਉਸ ਟਾਈਮ ਬੱਚਿਆਂ ਨੂੰ ਇੱਦਾਂ ਵੀ ਫੀਲ ਹੋ ਸਕਦਾ ਵੀ ਸਾਰਾ ਕੁਛ ਅਸੀਂ ਕਹਿੰਦੇ ਆ ਫੇਥ ਨਾਲ ਵੀ ਠੀਕ ਹੋ ਜਾਂਦਾ ਆ, ਤਾਂ ਹੈਲਪ ਅਰਲੀ ਨਹੀਂ ਅਸੀਂ ਲੈਂਦੇ, ਪ੍ਰੋਫੈਸ਼ਨਲ ਹੈਲਪ ਲਈ ਅਰਲੀ ਨਹੀਂ ਜਾਂਦੇ, ਅਸੀਂ ਕਹੋਗੇ ਇੱਦਾਂ ਕਰ ਲਓ ਆਪੀ ਸਾਰਾ ਕੁਛ ਠੀਕ ਹੋ ਜਾਣਾ ਆ, ਤਾਂ ਹੋ ਜਾਂਦਾ ਵੀ ਆ, ਪਰ ਕਈ ਵਾਰੀ ਪ੍ਰੋਫੈਸ਼ਨਲ ਹੈਲਪ ਦੀ ਵੀ ਲੋੜ ਆ ਨਾਲ। So that's the other thing. ਪ੍ਰਵੀਨ, ਇੱਕ ਕਾਰਨ ਕੀ ਆ, ਕਿਉਂ ਨਹੀਂ ਆਪਾਂ ਰੀਚ ਆਊਟ ਕਰਦੇ ਪ੍ਰੋਫੈਸ਼ਨਲਸ ਨੂੰ, ਤੁਹਾਡੇ ਵਰਗਿਆਂ ਨੂੰ, ਜਿੱਥੇ ਉਹ ਮਦਦ ਦੇ ਸਕਦੇ ਬੱਚਿਆਂ ਨੂੰ, ਮਾਂ ਪਿਓ ਕਿਉਂ ਨਹੀਂ ਲਿਆਉਂਦੇ ਏਦਾਂ? ਇੱਕ ਤਾਂ ਨੌਲੇਜ ਵੀ ਨਹੀਂ ਹੈਗੀ ਹਜੇ ਵੀ ਕਿੱਦਾਂ ਹੈਲਪ ਕੀ ਹੈਗੀ ਆ, ਟ੍ਰੀਟਮੈਂਟ ਕਿੱਦਾਂ ਆ, ਇੱਕ ਉਹ ਵੀ ਗੱਲ ਆ, ਹਜੇ ਵੀ ਬਹੁਤ ਕੰਮ ਕਰਨ ਵਾਲਾ ਆ ਸਾਡੀ ਕਮਿਊਨਿਟੀ ਦੇ ਵਿੱਚ ਅੰਡਰਸਟੈਂਡਿੰਗ ਲਈ ਵੀ, ਜਦੋਂ ਡਿਪਰੈਸ਼ਨ, ਐਂਗਜ਼ਾਇਟੀ ਇੱਦਾਂ ਦੀਆਂ ਗੱਲਾਂ ਹੁੰਦੀਆਂ ਵੇ, ਹੈਲਪ ਕਿੱਦਾਂ ਦੀ ਆ ਤੇ ਟ੍ਰੀਟਮੈਂਟ। ਇੱਕ ਇਹ ਹੈਗੀ ਆ ਜਿੱਦਾਂ ਤੁਸੀਂ ਪਹਿਲਾਂ ਕਿਹਾ ਸੀ, ਟਰਸਟ, ਵਿਸ਼ਵਾਸ ਨਹੀਂ, ਇਹ ਵਿਸ਼ਵਾਸ
ਤਾਂ ਇੱਕ ਵੀ ਇੱਕ ਵਿਸ਼ਵਾਸ ਨਹੀਂ, ਤਾਂ ਇੱਕ ਇੱਦਾਂ ਆ ਵੀ ਜੇ ਅਸੀਂ ਡਾਕਟਰ ਚਲਦੇ ਸਾਨੂੰ ਗੋਲੀ ਦੇ ਦੋਗੇ ਸਾਰਾ ਕੁਝ ਠੀਕ ਹੋ ਜਾਊਗਾ। ਨਾਲੇ ਸਾਨੂੰ ਏਦਾਂ ਪਤਾ ਆ ਵੀ ਬਹੁਤ ਮੈਂਟਲ ਹੈਲਥ ਕੰਡੀਸ਼ਨ ਏਦਾਂ ਦੇ ਹੈਗੇ ਆ ਜਿਹੜਾ ਗੋਲੀ ਨਾਲ ਨਹੀਂ ਠੀਕ ਹੁੰਦੇ। ਸਾਈਕੋਥੈਰੇਪੀ ਨਾਲ, ਟ੍ਰੀਟਮੈਂਟ ਨਾਲ, ਗੱਲਾਂ ਬਾਤਾਂ ਕਰਨਾ, ਜਿਹੜੇ ਇਨਵਾਇਰਨਮੈਂਟਲ ਫੈਕਟਰ ਆ ਬਾਹਰਲੇ, ਜੇ ਪ੍ਰੈਸ਼ਰ ਆ, ਸਟ੍ਰੈਸ ਆ, ਘਰੇਲੂ ਝਗੜਾ ਆ, ਹੋਰ ਕਈ ਕੁਛ ਬਰੀਵਮੈਂਟ ਆ, ਲਾਸ ਹੋ ਗਿਆ ਕੋਈ, ਇਹਨਾਂ ਗੱਲਾਂ ਤੋਂ ਸਦਮਾ ਪਹੁੰਚਿਆ ਆ, ਇਹ ਸਾਰੀਆਂ ਚੀਜ਼ਾਂ ਤੋਂ ਮੈਂਟਲ ਹੈਲਥ ਨੂੰ ਇੰਪੈਕਟ ਹੁੰਦਾ ਆ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਐਡਰੈਸ ਕਰਕੇ, ਗੱਲਾਂ ਬਾਤਾਂ ਕਰਕੇ ਫਿਰ ਰਿਕਵਰੀ ਸ਼ੁਰੂ ਹੁੰਦੀ ਆ। ਸਾਰਾ ਕੁਛ ਗੋਲੀਆਂ ਨਾਲ ਨਹੀਂ ਠੀਕ ਹੁੰਦਾ। ਮੈਂ I'm going to come to you on this one. ਕਾਫੀ ਬਰੀਕੀ ਦਾ ਇਟਸ ਅ ਡਿਫਿਕਲਟ ਟੌਪਿਕ, ਐਂਡ ਕਿਉਂਕਿ ਅਸੀਂ ਆਪ ਸੋਸ਼ਲ ਵਰਕ ਦੇ ਵਿੱਚ ਜਦੋਂ ਨਾ ਰਿਲੀਜੀਅਸ ਫੈਮਿਲੀਜ਼ ਦੇ ਵਿੱਚ ਜਾਂਦੇ, when we go into the religious families, there's a different kind of challenge, different dynamics taking place. ਤਾਂ ਇੱਕ ਮੈਂ ਇਸ਼ੂ ਦੇਖਿਆ ਵੀ, ਕਿਉਂਕਿ ਕਈ ਵਾਰੀ ਜਿੱਦਾਂ ਫੈਮਿਲੀ ਦੇ ਵਿੱਚ ਮਾਂ-ਬਾਪ ਉਹ ਰਿਲੀਜੀਅਸ ਹੋ ਜਾਂਦੇ ਆ। ਪਹਿਲਾਂ ਸ਼ਾਇਦ ਉਹ ਬਾਪ ਖਾਂਦਾ ਪੀਂਦਾ ਵੀ ਸੀਗਾ, ਸ਼ਰਾਬ ਵੀ ਪੀਂਦਾ ਸੀ, ਪਰ ਕੋਈ ਮਹਾਪੁਰਸ਼ ਆ ਜਾਂਦੇ ਜਾਂ ਗੁਰਦੁਆਰੇ ਚੋਂ ਇਨਫਲੂਐਂਸ ਹੋ ਜਾਂਦੀ, ਉਹ ਧਰਮੀ ਹੋ ਜਾਂਦੇ ਆ, ਠੀਕ ਆ, ਉਹ ਕਾਫੀ ਸਟ੍ਰਿਕਟ ਹੋ ਜਾਂਦੇ ਆ, ਪਰ ਉਹ ਫਿਰ ਆਪਣੇ ਬੱਚਿਆਂ ਨੂੰ ਵੀ ਉਹਨਾਂ ਦੇ ਪ੍ਰੈਸ਼ਰ ਪਾਉਂਦੇ। ਉਹ ਬੱਚੇ ਕਹਿੰਦੇ ਅਸੀਂ ਤਾਂ ਆਪਣਾ ਜੀਵਨ ਜੀਣਾ। So you get these tensions within religious families. Is that something that you've come across within your work as well? Both. Yeah. I think especially with some of my Asian families that I've worked with, ਜਿਹੜਾ pressure ਪੈ ਜਾਂਦਾ, especially ਜਦੋਂ separation ਹੁੰਦਾ ਆ, or just generally ਜਦੋਂ families decide ਕਰਦੇ ਆ ਅਸੀਂ ਜ਼ਿਆਦਾ religious ਹੋ ਜਾਣਾ, ਉਹ ਧਰਮ ਵਾਲੇ, ਆਪਾਂ ਸੋਚਦੇ ਆ ਆਪਣੇ ਨਿਆਣਿਆਂ ਨੂੰ ਵੀ ਉਸ ਤਰ੍ਹਾਂ ਚੱਲਣਾ ਚਾਹੀਦਾ ਆ, which in some context is okay, but ਨਿਆਣਿਆਂ ਦੀ ਸੋਚ ਥੋੜੀ ਜਿਹੀ different ਆ ਕਰਕੇ ਉਹਨਾਂ ਦਾ ਮਾਹੌਲ ਵੀ ਕਾਫੀ ਡਿਫਰੈਂਟ ਆ। ਸਕੂਲ ਦੇ ਵਿੱਚ ਜਾਣਾ ਆ, ਹੋਰ ਨਿਆਣਿਆਂ ਦੇ ਨਾਲ ਪੇਅਰ ਪ੍ਰੈਸ਼ਰ ਵੀ ਏਦਾਂ ਪੈ ਜਾਂਦਾ ਆ। ਆਪਣਾ ਇਹ ਵੀ ਆ ਵੀ ਜਿੱਦਾਂ ਆਪਣੀ ਫੈਮਿਲੀ ਵਾਲੀ ਆਪਣੀ ਸੋਚ ਵੀ ਕਾਫੀ ਡਿਫਰੈਂਟ ਆ ਇਸ ਚੀਜ਼ਾਂ ਬਾਰੇ। ਇਹ ਚੀਜ਼ਾਂ ਆਪਣੇ ਨਿਆਣੇ ਤੇ ਥੋੜੀ ਜਿਹੀ ਅਸਰ ਵੀ ਪੈ ਜਾਂਦਾ ਆ ਵੀ ਮੈਨੂੰ ਪ੍ਰੈਸ਼ਰ ਡਿਫਰੈਂਟ ਆ ਘਰ ਦੇ ਵਿੱਚ, ਮੈਨੂੰ ਪ੍ਰੈਸ਼ਰ ਡਿਫਰੈਂਟ ਆ, ਮੈਂ ਕਿੱਦਾਂ ਆਪਦੇ ਕਨੈਕਸ਼ਨ ਬਣਾਉਣਾ ਆ, ਆਪਦੀ ਫਰੈਂਡਸ਼ਿਪ ਦੇ ਗਰੁੱਪਸ ਦੇ ਵਿੱਚ, ਐਸਪੈਸ਼ਲੀ ਵਿਦ ਮੇਰੇ ਘਰ ਦੇ ਵਿੱਚ ਮੈਂ ਕਿੱਦਾਂ ਰਹਿਣਾ ਆ। ਨਿਆਣੇ ਦੀ ਥੋੜੀ ਜਿਹੀ ਸੀਕਰਟ ਵੀ ਰੱਖਣ ਲੱਗ ਪੈਂਦੇ ਆ, ਇਹ ਵੀ ਕਾਫੀ ਪ੍ਰੈਸ਼ਰ ਪੈ ਜਾਂਦਾ ਨਿਆਣਿਆਂ ਤੇ। ਇਹ ਚੀਜ਼ਾਂ ਵੀ ਕਾਫੀ ਅਸਰ ਪੈ ਜਾਂਦਾ ਆਪਣੇ ਇੱਕ ਮਾਂ ਪਿਓ ਕੋ ਰੱਖਣਾ, ਏਦਾਂ ਦੀਆਂ ਗੱਲਾਂ, ਕਾਫੀ ਪ੍ਰੈਸ਼ਰ। ਇਹ ਚੀਜ਼ਾਂ early signs ਆ ਫੈਮਿਲੀ ਦੇ ਮਾਹੌਲ ਦੇ ਵਿੱਚ ਆਪਾਂ ਨੂੰ ਦੇਖਣਾ ਪੈਣਾ ਆ। ਆਪਾਂ ਕਿੱਦਾਂ ਗੱਲਾਂ ਕਰਦੇ ਆਪਦੇ ਨਿਆਣੇ ਦੇ ਬਾਰੇ, ਇਸ ਮੈਂਟਲ ਹੈਲਥ ਬਾਰੇ, ਕੀ ਆਪਾਂ ਸੋਚਦੇ ਆ ਆਪਦੇ ਨਿਆਣੇ ਦੇ, ਕੀ ਹੁੰਦਾ ਹੈ ਆਪਦੇ ਨਿਆਣੇ ਦੇ ਨਾਲ। ਚੰਦਨ, ਮੈਂ ਤੁਹਾਡੇ ਤੋਂ ਲਿਆਉਣਾ, ਕਿਉਂਕਿ ਮੈਨੂੰ ਚੇਤਾ ਜਦੋਂ ਸੋਸ਼ਲ ਵਰਕ ਦੇ ਵਿੱਚ 80s 90s ਦੇ ਵਿੱਚ ਇੱਕ ਹੁੰਦਾ ਸੀਗਾ ਕਨਸੈਪਟ ਬਿਟਵੀਨ ਟੂ ਕਲਚਰਸ। ਕਹਿੰਦੇ ਵੀ ਜਿਹੜੇ ਬੱਚੇ ਸੀਗੇ ਕਈ ਵਾਰੀ ਉਹ ਘਰ ਦੇ ਵਿੱਚ ਮਾਹੌਲ ਹੋਰ ਹੁੰਦਾ ਸੀਗਾ ਤੇ ਬਾਹਰ ਮਾਹੌਲ ਹੁੰਦਾ ਸੀਗਾ, ਤਾਂ ਫਿਰ ਇਹਦੇ ਨਾਲ ਉਹਨਾਂ ਨੂੰ ਏਲੀਨੇਸ਼ਨ ਹੋ ਜਾਂਦੀ ਸੀ, ਉਹਨਾਂ ਨੂੰ ਆਈਡੈਂਟੀਟੀ ਕੰਫਿਊਜ਼ਨ ਵੀ ਹੋ ਜਾਂਦੀ ਸੀਗੀ। ਇਹ ਇਸ਼ੂ ਹੈ ਅਜੇ ਵੀ ਜਾਂ ਇਹ ਇਸ਼ੂ ਹੁਣ ਨਹੀਂ ਹੈ? ਤੁਸੀਂ ਇਹਦੇ ਬਾਰੇ ਥੋੜਾ ਦੱਸੋ। ਇਸ਼ੂ ਤਾਂ ਜੀ ਹੈ, ਇਹ ਜ਼ਰੂਰ ਹੈ। ਇਹਦੇ ਵਿੱਚ ਜਿਹੜੇ ਬੱਚੇ ਮਾਂ-ਬਾਪ ਤੇ ਬੱਚਿਆਂ ਦੇ ਆਪਸ ਦੇ ਵਿੱਚ ਜਿਹੜੀ ਕਮਿਊਨੀਕੇਸ਼ਨ, ਜਿਹੜੀ ਆਪਣੀ ਗੱਲਬਾਤ, ਆਪਣੀ ਸਮਝ ਜਿਹੜੀ ਹੈਗੀ ਨਹੀਂ ਹੈਗੀ, ਉੱਥੇ ਫਿਰ ਉਹ ਕੁਛ ਉੱਥੇ ਉਹ ਇਸ਼ੂ ਆਈ ਜਾਂਦੇ ਆ। ਕਿਉਂਕਿ ਇਹਦੇ ਵਾਸਤੇ ਇਹ ਹੋਣਾ ਚਾਹੀਦਾ ਕਿ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਬੱਚਿਆਂ ਦੀ ਗੱਲ ਸੁਣੋ, ਉਹਨਾਂ ਦੀ ਜ਼ਿੰਦਗੀ ਬਾਹਰ ਕੀ ਆ, ਉੱਥੇ ਬਾਹਰ ਕੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੋ ਰਿਹਾ, ਤਾਂ ਜੋ ਉਹਨਾਂ ਨੂੰ, ਜਿਹੜੇ ਮਾਂ-ਬਾਪ ਉਹਨਾਂ ਨੂੰ ਵੀ ਅੰਡਰਸਟੈਂਡਿੰਗ ਹੋਵੇ ਬੱਚਿਆਂ ਦੀ ਜ਼ਿੰਦਗੀ 'ਚ ਬਾਹਰ ਕੀ ਹੋ ਰਿਹਾ, ਤਾਂ ਜੋ ਉਹ ਆਪਣੇ ਬੱਚਿਆਂ ਨੂੰ ਸਪੋਰਟ ਕਰ ਸਕਣ ਵੀ ਜਦੋਂ ਉਹ ਚੈਲੰਜ ਫੇਸ ਕਰਦੇ ਆ ਬਾਹਰ, ਵੀ ਉਹ ਕਿਸ ਤਰ੍ਹਾਂ ਉਹਦੇ ਨਾਲ ਡੀਲ ਕਰ ਸਕਦੇ ਆ। ਤੇ ਜਿਹੜੇ ਬੱਚੇ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਇਹ ਵੀ ਆਪਣੇ ਜਿਹੜੇ ਉਹਨਾਂ ਦੇ ਗੁਣ ਨੇ, ਸੰਸਕਾਰ ਨੇ, ਆਪਣੇ ਵੈਲਿਊਜ਼ ਨੇ, ਆਪਣਾ ਜਿਹੜਾ ਕਲਚਰ ਹੈਗਾ, ਜਿਹੜਾ ਆਪਣਾ ਜ਼ਰੂਰੀ ਹੈ, ਆਪਾਂ ਉਹ ਵੀ ਜ਼ਰੂਰੀ ਹੈ ਕਿ ਆਪਾਂ ਬੱਚਿਆਂ ਨੂੰ ਸਿਰਫ ਇਹ ਨਾ ਕਿ ਤੂੰ ਆਹ ਇੱਦਾਂ ਕਰਨਾ ਹੈ, ਉਹਨੂੰ ਬੱਚਿਆਂ ਨੂੰ ਸਮਝਾਓ ਕਿਉਂ ਕਰਨਾ ਹੈ, ਇਹਦਾ ਮਤਲਬ ਕੀ ਹੈ, ਇਹਦੇ ਨਾਲ ਫਾਇਦਾ ਕੀ ਹੁੰਦਾ ਹੈ। ਉਹ ਜਿਹੜੀਆਂ ਗੱਲਾਂ ਹੈਗੀਆਂ ਇਹ ਬੱਚਿਆਂ ਦੇ ਨਾਲ ਜਿਹੜੀ ਨਾ ਕਮਿਊਨੀਕੇਸ਼ਨ ਜਿਹਦੇ ਤੋਂ ਬੱਚੇ ਨਾਲ ਤਾਂ ਨਾਲ ਚੱਲਣਾ ਪੈਂਦਾ। ਉਹ ਗੱਲਾਂ ਗਈਆਂ ਵੀ ਜਿਹੜਾ ਵੀ ਮਾਂ-ਬਾਪ ਨੇ ਕਹਿ ਦਿੱਤਾ ਤੇ ਕਰ ਲਿਆ, ਆਪਣੇ ਜਿੱਥੇ ਉਹ ਐਕਸਪੈਕਟੇਸ਼ਨ ਜਿਹੜੀ ਮਾਂ-ਬਾਪ ਦੇ ਹੋ ਜਾਂਦੀਆਂ ਵੀ ਕਿ ਜੇ ਅਸੀਂ ਕਹਿ ਦਿੱਤਾ ਕਰ ਲਿਆ, ਬੱਚਿਆਂ ਦੀ ਸੁਣਨੀ ਨਹੀਂ, ਉੱਥੇ ਫਿਰ ਪ੍ਰੋਬਲਮਸ ਜ਼ਰੂਰ ਹੁੰਦੀਆਂ ਨੇ।
ਕਿਉਂਕਿ ਬੱਚੇ ਫਿਰ ਨਾ ਤਾਂ ਮਾਂ-ਬਾਪ ਨਾਲ ਗੱਲ ਕਰ ਸਕਦੇ ਆ, ਬਾਹਰ ਜਾਂਦੇ ਆ ਤੇ ਉੱਥੋਂ ਦਾ ਮਾਹੌਲ ਡਿਫਰੈਂਟ ਹੈਗਾ, ਉਹਨਾਂ ਨਾਲ ਨਹੀਂ ਉਹ ਬਾਹਰ ਨਹੀਂ ਗੱਲ ਕਰ ਸਕਦੇ। ਉੱਥੋਂ ਫਿਰ ਜਿਹੜਾ ਇਹ ਕਲਚਰ ਕਲੈਸ਼ ਸ਼ੁਰੂ ਹੁੰਦਾ ਆਪਣੇ ਕੁਛ ਬੱਚੇ ਜਿਹੜੇ, ਕਿਉਂਕਿ ਆਪਣੇ ਜਿਹੜੇ ਆਪਾਂ ਨੂੰ ਘਰੋਂ ਹੀ ਬੱਚਿਆਂ ਨੂੰ ਦੇਣੀ ਪੈਂਦੀ ਹੈ ਕਿ ਨੌਲੇਜ ਵੀ ਸਾਡੇ ਬਾਰੇ ਪੋਜ਼ਿਟਿਵ ਕੀ ਆ। ਜੇ ਤੁਸੀਂ ਪੰਜਾਬੀਆਂ, ਤੁਸੀਂ ਸਿੱਖ ਹੋ, ਜੇ ਤੁਸੀਂ ਅੰਮ੍ਰਿਤਧਾਰੀ ਹੋ, ਉਸ ਬਾਰੇ ਤੁਹਾਨੂੰ ਕੀ, ਤੁਹਾਡੀਆਂ ਸਟਰੈਂਥਸ ਕੀ ਲੈ ਕੇ ਆਉਂਦੀਆਂ, ਉਹ ਬੱਚਿਆਂ ਨਾਲ ਤੁਹਾਨੂੰ ਗੱਲ ਕਰਕੇ ਸਮਝਾਉਣਾ ਚਾਹੀਦਾ, ਤਾਂ ਜੋ ਬੱਚੇ ਜੇ ਕੋਈ ਬਾਹਰ ਕੋਈ ਗੱਲਾਂ ਕਰਦਾ ਵੀ ਉਹਨਾਂ ਨੂੰ ਬੁਲੀ ਕਰਦਾ, ਕੋਈ ਛੇੜਦਾ, ਉਹ ਉਹਨਾਂ ਵਾਸਤੇ ਉਹ ਜਿਹੜੇ ਟੂਲਸ ਰੈਡੀ ਹੋਣ ਵੀ ਅਸੀਂ ਆਹ ਯੂਜ਼ ਕਰਨੇ ਆ। ਤੇ ਇਸ ਕਰਕੇ ਪ੍ਰੋਬਲਮ ਅਜੇ ਹੈ, ਪਰ ਇਹ ਕੰਟੀਨਿਊ ਵੀ ਰਹੇਗੀ, ਕਿਉਂਕਿ ਦੇਖੋ ਦੋ ਤਰ੍ਹਾਂ ਦੇ ਮਾਹੌਲ ਨੇ ਇੱਥੇ ਤਾਂ ਨਾ। ਜਿਹੜੀ ਹੁਣ ਪੇਰੈਂਟਿੰਗ, ਸਾਨੂੰ ਇਹ ਤਾਂ ਪਤਾ ਵੀ ਬੱਚੇ ਪਾਲਣੇ ਸਭ ਤੋਂ ਜ਼ਿਆਦਾ ਔਖੀ ਚੀਜ਼ ਆ ਜ਼ਿੰਦਗੀ ਦੇ ਵਿੱਚ, ਤੇ ਉਹਦੇ ਵਿੱਚ ਪਾਲਣ ਵਾਸਤੇ ਸਾਨੂੰ ਬੱਚਿਆਂ ਦੇ ਨਾਲ ਪੈਰ ਕਹਿੰਦੇ ਨਾ ਮੋਢੇ ਨਾਲ ਮੋਢਾ ਜੋੜ ਕੇ ਬੱਚੇ ਨਾਲ ਚੱਲਣਾ ਚਾਹੀਦਾ ਹੈ, ਵੀ ਉਹਨਾਂ ਦੇ ਨਾਲ ਆਪਾਂ ਨੂੰ ਜੋ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੋ ਰਿਹਾ ਉਹ ਸਮਝੋ, ਜੋ ਤੁਸੀਂ ਉਹਨਾਂ ਨੂੰ ਕਰਨਾ ਚਾਹਦੇ, ਦੱਸਣਾ ਚਾਹੁੰਦੇ ਹੋ, ਉਹਨਾਂ ਦੀ ਜਿਹੜੀ ਸਿੱਖਿਆ ਤੁਸੀਂ ਦਿੰਦੇ ਹੋ, ਉਹ ਤੁਸੀਂ ਬੱਚੇ ਨੂੰ ਨਾਲ ਦੀ ਨਾਲ ਸਮਝਾਉਂਦੇ ਰਹੋ। Does anybody else want to come in on this religion thing? Yeah, For me, I think Sadi culture, one of the things in the Punjabi community and our culture, hana jira common a ਜਿੱਦਾਂ ਤੁਸੀਂ ਪਹਿਲਾਂ ਕਹਿੰਦੇ ਸੀ ਬੱਚੇ ਡਬਲ ਲਾਈਫ ਰਹਿਣ ਲੱਗ ਪੈਂਦੇ ਆ, ਜੇ ਘਰ 'ਚ ਤੁਸੀਂ ਗੱਲ ਨਹੀਂ ਕਰ ਸਕਦੇ, ਪ੍ਰੈਸ਼ਰ ਆ, ਸਟ੍ਰਿਕਟਨੈਸ ਆ, ਸਖਤਨੈਸ ਆ ਵੀ ਏਦਾਂ ਕਰਨੀ ਆ, ਏਦਾਂ ਨਹੀਂ ਕਰਨਾ, ਫਿਰ ਅਸੀਂ ਕਮਿਊਨੀਕੇਸ਼ਨ ਨੂੰ ਬੰਦ ਕਰ ਦਿੰਦੇ ਆ। ਬੱਚੇ ਫਿਰ ਕਹਿੰਦੇ ਅਸੀਂ ਘਰ ਗੱਲ ਨਹੀਂ ਕਰ ਸਕਦੇ, ਸੁਣਨਾ ਨਹੀਂ ਪਤਾ ਆ ਘਰ ਕਿੱਦਾਂ ਕਹਿੰਦੇ ਆ, ਫਿਰ ਉਹ ਬਾਹਰ ਜਾਣ ਲੱਗ ਪੈਂਦੇ ਆ, ਡਬਲ ਲਾਈਫ ਰਹਿਣ ਲੱਗ ਪੈਂਦੇ ਆ। ਫਿਰ ਉੱਥੇ ਵੀ ਫਿਰ ਜਦੋਂ ਘਰ ਉੱਥੇ ਵੀ ਫੁੱਲੀ ਉਹਨਾਂ ਨੂੰ ਇੱਦਾਂ ਨਹੀਂ ਵੀ ਅਸੀਂ ਐਕਸੈਪਟ ਆ, ਅਸੀਂ ਉੱਥੇ ਬਿਲੋਂਗ ਕਰਦੇ ਹਾਂ, ਫਿਰ ਉਹਦਾ ਗੱਭੇ ਸਕੁਈਜ਼ ਹੋ ਜਾਂਦਾ ਆ। ਫਿਰ ਉੱਥੇ ਇਹ ਪ੍ਰੋਬਲਮ ਹੁੰਦੀ ਹੈ, ਜੇ ਅਸੀਂ ਦੇਖਦੇ ਹਾਂ ਸੁਇਸਾਈਡ ਰੇਟ 'ਤੇ ਉੱਤੇ ਲਿਖਿਆ ਸੀ ਸਾਰਿਆਂ ਤੋਂ ਵੱਡਾ ਰੀਜ਼ਨ ਕੋਜ਼ ਜੋ ਸੁਇਸਾਈਡ ਆ ਬੱਚਿਆਂ ਦਾ ਏਜ 5 to 24 ਲੋਨਲੀਨੈਸ ਕਰਕੇ, ਵੀ ਕਿਸੇ ਕੋਲ ਗੱਲਬਾਤ ਨਹੀਂ ਸੀ ਕਰ ਸਕਦੇ, ਸਾਨੂੰ ਸਮਝਣ ਵਾਲਾ ਕੋਈ ਹੈ ਨਹੀਂ ਸੀਗਾ। ਤਾਂ ਜੇ ਅਸੀਂ ਇਹ ਸਟੈਟਿਸਟਿਕਸ ਦੇਖਦੇ ਹਾਂ, ਸਾਡੀ ਕਮਿਊਨਿਟੀ 'ਚ ਇੱਕ ਵੱਖਰਾ ਆਵੇ ਬੱਚਿਆਂ ਨੂੰ ਹੁੰਦਾ ਵੀ ਸਾਨੂੰ ਡਿਸਓਨ ਕਰ ਦੇਣਾ, ਸਾਨੂੰ ਟੱਬਰ ਨੇ ਛੱਡ ਦੇਣਾ, ਸਾਨੂੰ ਕਮਿਊਨਿਟੀ ਨੇ ਛੱਡ ਦੇਣਾ, ਅਸੀਂ ਫਿਰ ਇਕੱਲੇ ਹੋ ਜਾਣਾ, ਸਾਡੇ ਕੋਲ ਕਿਸੇ ਪਾਸੇ ਜਾਣ ਨੂੰ ਹੋਣਾ ਨਹੀਂ। ਦੈਟਸ ਅ ਰੀਲੀ ਬਿਗ ਥਿੰਗ ਇਨ ਆਰ ਕਮਿਊਨਿਟੀ। ਪ੍ਰਵੀਨ, ਜਿਹੜੇ ਕੀ ਸਾਇੰਸ ਆ, ਜਿੱਦਾਂ ਸਿੰਪਟਮਸ ਦੇ, ਜਿੱਦਾਂ ਪੈਰੈਂਟਸ ਨੂੰ ਕਹਿ ਲਓ ਤਾਂ ਕਹਿ ਗਿਵਰਸ ਜਿਹੜੇ ਹੁੰਦੇ ਆ, ਤਾਂ ਉਹ ਜਿੱਦਾਂ ਅਵੇਅਰਨੈਸ ਉਹਨਾਂ ਨੂੰ ਕਿੱਦਾਂ ਕਰ ਸਕਦੇ ਆ, ਆਇਡੈਂਟੀਫਾਈ ਕਿੱਦਾਂ ਕਰ ਸਕਦੇ ਮੈਂਟਲ ਹੈਲਥ ਜਿਹੜੇ ਇਸ਼ੂਜ਼ ਆ ਬੱਚਿਆਂ ਵਿੱਚ? ਸਿੰਪਟਮਸ ਜੇ ਅਸੀਂ ਲੋ ਮੂਡ ਦੇਖੀਏ, ਡਿਪਰੈਸ਼ਨ ਹੈ ਨਾ, ਉਹਦੇ ਵੱਖਰੇ ਸਿੰਪਟਮਸ ਆ, ਐਂਗਜ਼ਾਇਟੀ ਦੇ ਵੱਖਰੇ। ਜੇ ਅਸੀਂ ਡਿਪਰੈਸ਼ਨ ਦਾ ਦੇਖੀਏ, ਤੁਸੀਂ ਤੁਹਾਡੀ ਨੀਂਦ, ਤੁਸੀਂ ਸੌਣਾ ਹੀ ਨਹੀਂ, ਬੱਚੇ ਨੇ ਸੌਣਾ ਨੂੰ, ਸਲੀਪ ਬਹੁਤ ਇਫੈਕਟ ਹੁੰਦਾ ਆ, ਜਾਂ ਤੁਸੀਂ ਸੁੱਤੇ ਹੀ ਰਹਿਣਾ, ਹਰ ਵੇਲੇ ਟਾਇਰਡ ਰਹਿਣਾ, ਸੁੱਤੇ ਰਹਿਣਾ, ਕਿਸੇ ਨਾਲ ਬੋਲਣਾ ਨਹੀਂ, ਘਰੋਂ ਬਾਹਰ ਨਹੀਂ ਜਾਣਾ, ਹਾਈਜੀਨ ਨੂੰ ਵੀ ਇੰਪੈਕਟ ਹੋ ਜਾਣਾ, ਨਹਾਉਣਾ ਨਹੀਂ, ਆਪਣੀ ਡਰੈਸ ਦਾ ਲੁੱਕ ਆਫਟਰ ਨਹੀਂ ਕਰਨਾ, ਹਰ ਵੇਲੇ ਮੂਡ ਥੱਲੇ ਰਹਿਣਾ, ਸੈਡ ਰਹਿਣਾ, ਕਿਸੇ ਚੀਜ਼ ਤੋਂ ਤੁਹਾਨੂੰ ਇੰਜੋਇਮੈਂਟ ਨਹੀਂ ਹੋਣੀ। ਸੋ ਇਹ ਸਾਰੀ ਸਿੰਪਟਮਸ ਹੈਗੇ ਆ ਡਿਪਰੈਸ਼ਨ ਦੇ। ਇੱਕ ਪਾਸੇ ਆ ਜੇ ਛੋਟਾ ਬੱਚਾ ਆ, ਜੇ ਉਹਦੇ ਕੋਲ ਡਿਪਰੈਸ਼ਨ, ਜ਼ਿਆਦਾ ਜ਼ਿੱਦ ਕਰਨ ਲੱਗ ਪੈਣੀਆਂ, ਛੇਤੀ ਖਿਜਣ ਲੱਗ ਪੈਣਾ, ਕੋਈ ਲਾਗੇ ਨਾ ਆਵੇ, ਕੋਈ ਮੇਰੇ ਨਾਲ ਗੱਲ ਨਾ ਕਰੇ। ਸੋ ਇਹ ਜੇ ਤੁਸੀਂ ਦੇਖਦੇ ਆ 3 4 6 5 6 ਮਹੀਨੇ ਏਦਾਂ ਹੋ ਗਿਆ, ਫਿਰ ਤੁਹਾਨੂੰ ਪਤਾ ਹੈ ਵੀ ਸੀਰੀਅਸ ਹੈ, ਗੱਲਬਾਤ ਕਰੋ, ਸਮਝਣ, ਗੱਲਾਂ ਬਾਤਾਂ ਕਰੋ। ਇਹ ਸਿੰਪਟਮਸ ਆ ਦੇਖਣ ਨੂੰ ਡਿਪਰੈਸ਼ਨ ਦੇ, ਲੋ ਮੂਡ ਲਈ। ਜੇ ਆਪਾਂ ਸੋਚਦੇ ਹਾਂ ਐਂਗਜ਼ਾਇਟੀ ਦੇ ਸਾਇਨਸ, ਉਹਦੇ ਦੇਖੀਏ, ਘਬਰਾਹਟ, ਬੱਚਿਆਂ ਨੇ ਕਾਫੀ ਕਹਿਣਾ ਮੇਰਾ ਸਿਰ ਦੁਖਦਾ, ਮੇਰਾ ਪੇਟ ਦੁਖਦਾ, ਮੈਂ ਠੀਕ ਨਹੀਂ, ਮੈਨੂੰ ਉਲਟੀ ਆਉਂਦੀ ਆ, ਨੀਂਦ ਵੀ ਖਰਾਬ ਹੋ ਜਾਂਦੀ ਆ, ਖਾਣਾ ਖਾਣਾ ਹੀ ਨਹੀਂ, ਜਾਂ ਖਾਣ ਦਾ ਕੋਈ ਟਾਈਮ ਨਹੀਂ ਸੈੱਟ ਹੋ ਜਾਣਾ, ਸਪੋਰੈਡਿਕ ਹੋਣਾ ਆ। ਸੋ ਇਹ ਚੀਜ਼ਾਂ ਨੂੰ ਬਹੁਤ ਫਰਕ ਪੈਂਦਾ ਆ, ਹਰ ਵੇਲੇ ਘਬਰਾਹਟ ਰਹਿਣੀ, ਘਰੋਂ ਨਹੀਂ ਜਾਣਾ, all of those things। ਕੰਮ ਜਿੱਦਾਂ ਹੁਣ ਇਹ ਜਿੱਦਾਂ ਪ੍ਰਵੀਨ ਕਹਿੰਦੀ ਆ, ਹੁਣ ਆਪਾਂ ਜੇ ਦੇਖੀਏ ਜਿੱਦਾਂ ਮਾਂ-ਬਾਪ ਆ, ਜਿੱਦਾਂ ਹੁਣ ਬਾਹਰੋਂ ਆਏ ਹੋਗੇ, ਜਿੱਦਾਂ ਹੋਰ ਕੰਟਰੀ ਤੋਂ ਇੱਥੇ ਆਏ ਆ, ਤਾਂ ਉਹਨਾਂ ਨੂੰ ਵੀ ਅੰਡਰਸਟੈਂਡਿੰਗ ਦਾ, ਇੱਥੇ ਦਾ ਮਾਹੌਲ ਦਾ ਪਤਾ ਵੀ ਨਹੀਂ ਹੁੰਦਾ, ਜਿਹੜੇ ਬੱਚਿਆਂ ਨਾਲ ਇੰਗੇਜ ਹੋ ਸਕਦੇ। ਤੁਸੀਂ ਕੀ ਕਹਿੰਦੇ ਇਹਦੇ ਬਾਰੇ? ਲੈਕ ਆਫ ਕਮਿਊਨੀਕੇਸ਼ਨ ਹੋ ਜਾਂਦੀ ਕਾਫੀ।
really difficult. I mean, I've worked with a lot of asylum seekers and refugees, not just within Asian communities. I've worked with a lot of communities just like ਜਿੱਦਾਂ ਆਪਣੇ from ਪੰਜਾਬ ਤੋਂ ਵੀ ਆਏ, ਜਿੱਦਾਂ ਇੰਡੀਆ ਤੋਂ। ਕਾਫੀ ਆਏ ਆ ਹਾਂ ਹੁਣ ਸੈਂਸਸ ਦੇ ਵਿੱਚ ਕਾਫੀ ਕਾਫੀ ਆਇਆ। ਆਏ ਨੇ। ਹਾਂਜੀ I think ਜਿਹੜੇ ਆਪਣੇ ਹੁਣ especially ਜਿਹੜੇ ਨਵੇਂ ਪੰਜਾਬ, ਜਿਹੜੇ ਪਿਛਲੇ ਪੰਜਾਬ ਤੋਂ ਆਏ, very different ਉਹਨਾਂ ਦੀ ਮੈਂਟੈਲਿਟੀ ਆ, ਉਹਨਾਂ ਦਾ ethical stance ਵੀ ਕਾਫੀ different। ਹੁਣ ਜਿਹੜੇ ਆਪਣੇ ਨਵੇਂ ਪੰਜਾਬੀ ਆਉਂਦੇ ਆ, ਉਹਨਾਂ ਦੀ ਸੋਚ ਕਾਫੀ different ਆ। they are a bit more outward thinking, but ਉਹਨਾਂ ਨੂੰ ਸਿਸਟਮ ਦਾ ਨਹੀਂ ਵਾੜਾ ਪਤਾ ਵੀ ਕਿੱਦਾਂ ਅਸੀਂ ਐਕਸੈਸ ਕਰ ਸਕਦੇ ਆ ਸਪੋਰਟ ਲਈ। ਇਹ ਪ੍ਰੋਬਲਮ ਆ ਜ਼ਿਆਦੀ ਵੀ ਆਪਾਂ ਕਾਮਨ ਫਰੇਜ਼ਸ ਵਰਤ ਲੈਂਦੇ ਆ ਆਪਣੇ ਨਿਆਣੇ ਬਾਰੇ ਵੀ ਉਹ ਇਹ ਡਿਪਰੈਸਡ ਆ, ਉਹ ਇਹ ਬੋਲਦਾ ਨਹੀਂ, ਉਹ ਇਹ ਗੱਲ ਨਹੀਂ ਕਰਦਾ, ਉਹ ਇਹ ਠੀਕ ਨਹੀਂ ਬਹਿੰਦਾ, ਏਦਾਂ ਦੀਆਂ ਚੀਜ਼ਾਂ ਆਪਾਂ ਦੇਖ ਲੈਂਦੇ ਆ। ਪਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿੱਥੇ ਆਪਾਂ ਜਾਈਏ, ਕਿੱਦਾਂ ਆਪਾਂ ਇਹਨਾਂ ਨੂੰ ਸਪੋਰਟ ਕਰੀਏ। ਚ ਸਕੂਲ ਦੇ ਵਿੱਚ ਕਾਫੀ ਕਾਉਂਸਲਿੰਗ ਹੁਣ ਸਕੂਲ ਦੇ ਵਿੱਚ ਮਿਲਦੀ ਆ। ਕੰਮ ਤੁਸੀਂ ਬੋਲੀ ਦੀ ਗੱਲ ਕੀਤੀ ਆ, ਕਿਉਂਕਿ ਚਲੋ ਹੁਣ ਅਸੀਂ ਛੋਟੇ ਤੇ ਸਾਡੇ ਨਾਲ ਵੀ ਵਾਪਰੀ ਆ, ਅਸੀਂ ਤਾਂ ਨਹੀਂ ਆਪਣੇ ਬੱਚੇ ਨਾਲ ਕਰਦੇ, ਪਰ ਇਹ ਕਮਲਾ ਆ, ਇਹ ਪਾਗਲ ਆ, ਇਹ ਸਦਾਈ ਆ, ਇਹ ਬੁੱਧੂ ਆ, ਇਦਾਂ ਦੀ ਵਾਇਲੈਂਟ ਲੈਂਗੁਏਜ ਜਿਹੜੀ ਬਹੁਤ ਵਰਤਦੇ। ਸਾਡੀ ਬੋਲੀ ਹੈ ਨਾ, ਉਹ ਤੇ ਬਹੁਤ ਵੱਡੀ ਪ੍ਰੋਬਲਮ ਹੈ। ਇਹ ਕਰਕੇ ਆਪਾਂ ਨੂੰ ਲਫ਼ਜ਼ ਹੀ ਹੈ ਨਹੀਂ ਤਾਂ ਮੈਂਟਲ ਹੈਲਥ ਦਾ ਸਟਲਟੀ ਹੈ ਨਹੀਂ, ਨਹੀਂ ਲਫ਼ਜ਼ ਹੀ ਨਹੀਂ ਹੈਗਾ ਮੈਂਟਲ ਹੈਲਥ ਦਾ। ਆਪਾਂ ਇਦਾਂ ਦੇ ਲਫ਼ਜ਼ ਵਰਤਦੇ ਆ, ਇਹ ਪਾਗਲ ਆ, ਇਹਨੂੰ ਕੁਛ ਪਤਾ ਨਹੀਂ, ਇਹ ਤੋਂ ਪਰੇ ਰਹੋ, ਇਹਨੂੰ ਬਿਮਾਰੀ ਆ, ਇਹਨੂੰ ਬੁਲਾਓ ਨਾ, ਇਹਨੂੰ ਬੋਲਣਾ ਨਹੀਂ ਆਉਂਦਾ, ਇਹ ਮੋਟੀ ਆ, ਇਹ ਪਤਲੀ ਆ। we use all of those kind of phrases in just a general language, and ਜਿਹੜਾ ਨਿਆਣਿਆਂ ਨੂੰ ਤੁਸੀਂ ਸੋਚਦੇ ਵੇ ਸਾਨੂੰ ਇਹ ਬੋਲੀ ਸਾਨੂੰ ਚੇਂਜ ਕਰਨੀ ਪੈਣੀ ਆ ਆਪਣੀ ਪੰਜਾਬੀਆਂ ਨੂੰ। we have to now because we're living in a slightly different generation now where our young people are less tolerant। ਪੰਜਾਬੀ ਚ ਗੱਲ ਕਰੋ ਥੋੜੀ। ਆਪਣੇ ਬੱਚਿਆਂ ਨੂੰ ਇਸ ਲੈਂਗੁਏਜ ਬਾਰੇ ਲੈਸ ਟੋਲਰੈਂਟ ਆ, ਹੁਣ ਆਪਣੇ ਬੱਚਿਆਂ ਨੂੰ ਕਾਫੀ ਸੋਚ ਆ ਇਸ ਲੈਂਗੁਏਜ ਬਾਰੇ। ਸੋ ਐਸਪੈਸ਼ਲੀ ਜਿਹੜਾ ਬੱਚਾ ਏਦਾਂ ਫੀਲ ਕਰਦਾ ਆ, ਜੇ ਥੋੜਾ ਜਿਹਾ ਉਹਨਾਂ ਦੀ ਖਾਣ ਦੀ ਪ੍ਰੋਬਲਮ ਆ, ਉਹਨਾਂ ਨੂੰ ਐਸਪੈਸ਼ਲੀ ਆਪਣੀਆਂ ਲੜਕੀਆਂ ਨੂੰ ਹੁਣ ਕਾਫੀ ਆ ਵੀ ਮੈਨੂੰ ਏਦਾਂ I've got to look like this, ਮੈਨੂੰ ਏਦਾਂ ਦੇਖਣਾ ਪੈਣਾ ਆ, ਕਾਫੀ ਏਦਾਂ ਦੀਆਂ ਪ੍ਰੋਬਲਮਾਂ ਪੈ ਜਾਂਦੀਆਂ ਆ। ਸੁਖਚਿੰਦਰ ਮੈਂ ਤੁਹਾਡੇ ਵੱਲ ਆਉਣਾ ਆ, ਜਿੱਦਾਂ ਕੈਮ ਨੇ ਵੀ ਇਹ ਗੱਲ ਚੁੱਕੀ ਹੈ, ਇਹੀ ਗੱਲ ਤੇ ਮੈਂ ਆਉਣਾ ਤੁਹਾਡੇ ਵੱਲ ਨੂੰ। ਜਿੱਦਾਂ ਉਮਰ ਜਿੱਦਾਂ ਕਹਿ ਲਓ 7 ਸਾਲ ਦੀ ਮੁੰਡੇ ਕੁੜੀਆਂ, ਜਿੱਦਾਂ ਕੁੜੀਆਂ ਸੋਚਦੀਆਂ ਭਾਵੇਂ ਪਤਲੀਆਂ ਹੋਣ, ਉਹ 7 ਸਾਲ ਦੀ ਬੱਚੀ ਉਹ ਕਹੂਗੀ ਮੈਂ ਮੋਟੀ ਆ, ਤਾਂ ਜਿਹੜਾ ਮੁੰਡਾ ਆ ਉਹ ਕਹੂਗਾ ਮੈਂ ਫਿਟਨੈਸ ਕਰਨਾ ਹੈ, ਮੈਂ ਆਪਣੇ ਮਸਲਸ ਜਿੱਦਾਂ ਦਿਖਾ ਲੈਣੇ, ਏਦਾਂ ਕਰਨਾ, ਇਹ ਕਰਨਾ, ਵਾਈਟਸ ਕਰਨੇ, ਜਾਂ ਛੋਟੇ ਜਿਹੇ ਜਿੱਦਾਂ ਵਾਈਟਸ ਨਹੀਂ, ਜਾਨੀ ਜਿੱਦਾਂ ਨਹੀਂ ਪ੍ਰੈਸ ਅਪਸ ਕਹਿ ਲਓ ਜਾਂ ਸਿਟ ਅਪਸ ਕਹਿ ਲਓ, ਜਿੱਦਾਂ ਬੇਸਿਕ। ਸੋ ਤੁਸੀਂ ਕੀ ਕਹਿੰਦੇ ਇਹਦੇ ਬਾਰੇ? ਇਹ ਕਾਫੀ ਸੋਸ਼ਲ ਮੀਡੀਆ ਦਾ ਪ੍ਰੈਸ਼ਰ ਹੈ ਕਿ ਸਾਡੇ ਮਾਪੇ ਦਾ ਹੈ ਫਾਲਟ ਵੀ, ਕਰਕੇ ਮਾਪੇ ਵੀ ਸਾਡੇ ਇਹ ਕਹਿ ਦਿੰਦੇ ਅਸੀਂ ਪਤਲੇ ਹੋਣੇ, ਜਿੱਦਾਂ ਬੁੜੀਆਂ ਕਹੋਗੇ ਅਸੀਂ ਪਤਲੇ ਹੋਣਾ ਜਾਂ ਕੀ ਆ, what is it, ਹਨਾ? ਅਸੀਂ ਤਾਂ ਮਾਂ ਬਾਪ ਦੀ ਬੋਲਦੇ ਨੇ ਇਹ ਕਾਲਾ ਆ, ਇਹ ਇਦਾਂ, ਇਹਦੀ ਸ਼ਕਲ ਇਦਾਂ, ਇਹ ਮੋਟੀ ਹੈ। ਕਈ ਵਾਰੀ ਆਪਾਂ ਉਦਾਂ ਕਹਿੰਦੇ ਇਹ ਮੋਟੀ ਹੈ, ਨਿੱਕੀ ਹੈ, ਉਹ ਫਿਰ ਉਹ ਬੱਚੇ ਵੀ ਇੰਟਰਨਲਾਈਜ਼ ਕਰ ਲੈਂਦੇ ਹਨ। ਅਜੇ ਵੀ ਚੱਲਦੀ ਆ। ਸੁਖਚੰਦਰ ਤੁਸੀਂ ਦੱਸੋ, ਇਹ ਅਜੇ ਮਾਹੌਲ ਹੈਗਾ ਸਾਡੀਆਂ ਫੈਮਲੀਆਂ 'ਚ ਵੀ ਵਾਇਲੈਂਟ ਲੈਂਗੁਏਜ ਹੀ ਆਪਾਂ ਵਰਤੇ ਰਹਿੰਦੇ ਆ, ਪਿੰਡਾਂ ਦੀ ਲੈਂਗੁਏਜ ਵਰਤੇ ਰਹਿੰਦੇ ਆ, ਜਿਹੜੀ ਭਾਵੇਂ ਪਿੰਡਾਂ ਦੀ ਹੋਵੇ ਸ਼ਹਿਰਾਂ ਦੀ ਹੋਵੇ, ਲੈਂਗੁਏਜ ਜਿਹੜੀ ਹੈਗੀ ਹੈ, ਜਿਹੜੀ ਆਪਣੀ ਬੋਲੀ ਆ ਨਾ, ਉਹ ਬੱਚਿਆਂ ਨੂੰ ਜਿੱਦਾਂ ਅਸੀਂ ਉਹਨਾਂ ਨਾਲ ਅਸੀਂ ਗੱਲ ਕਰਨੀ ਆ, ਜੋ ਅਸੀਂ ਆਪਣੀ ਲੈਂਗੁਏਜ ਵਰਤਣੀ ਆ, ਉਹ ਅਸੀਂ ਜੇ ਜਿੱਦਾਂ ਤੁਸੀਂ ਕਿਹਾ ਕਿ ਕਿਸੇ ਨੂੰ ਕਹਿਣਾ ਇਹ ਕਮਲਾ ਪਾਗਲ ਹੋ ਗਿਆ ਜੀ, ਇਹ ਤਾਂ ਕਮਲੇ ਵਾਂਗੂ ਗੱਲਾਂ ਮਾਰਦਾ ਵੀ, ਉਹ ਜਿਹੜੀ ਲੈਂਗੁਏਜ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇਹ ਗੱਲ ਮੈਂ ਆਪਣੇ ਸਰੋਤਿਆਂ ਨੂੰ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਤੁਸੀਂ ਨਾ ਮਾਂ ਬਾਪ ਬੱਚੇ ਲਈ ਬਹੁਤ ਜ਼ਿਆਦਾ ਜ਼ਰੂਰੀ ਇਨਸਾਨ ਵੀ, ਬਹੁਤ ਮੋਸਟ ਇੰਪੋਰਟੈਂਟ ਪੀਪਲ ਹੁੰਦੇ ਆ ਉਹਦੀ ਜ਼ਿੰਦਗੀ ਦੇ ਵਿੱਚ। ਜੋ ਤੁਹਾਡੇ ਮੂੰਹ ਚੋਂ ਨਿਕਲਦਾ ਉਹ ਬੱਚੇ ਤੇ ਬਹੁਤ ਗਹਿਰਾ ਅਸਰ ਕਰਦਾ ਹੈ। ਜੇ ਤੁਸੀਂ ਆਪਣੇ ਬੱਚੇ ਬਾਰੇ ਕੁਝ ਨੈਗੇਟਿਵਲੀ ਗੱਲ ਕਰੋਗੇ, ਕੁਝ ਏਦਾਂ ਦੀ ਗੱਲ ਕਰੋਗੇ ਕਿ ਉਹ ਬੱਚੇ ਨੂੰ ਆਪਣੇ ਆਪ ਨੂੰ ਆਪਣਾ ਘਟੀਆ ਸਮਝਣ, ਆਪਣੇ ਆਪ ਨੂੰ ਘੱਟ ਸਮਝਣ, ਉਹਨਾਂ ਨੂੰ ਲੱਗਦਾ ਕਿ ਉਹਨਾਂ ਨਾਲ ਕੁਝ ਰੋਂਗ ਹੈ, ਉਹ ਤੇ ਬੱਚੇ ਤੇ ਉਹ ਬਹੁਤ ਗੂੜਾ ਅਸਰ ਪੈਂਦਾ ਹੈ ਜਦੋਂ ਮਾਂ ਬਾਪ ਜਿਹੜੇ ਹੈ ਆਪਣੀ ਫੈਮਿਲੀ ਵਾਲੇ ਆ ਉਹਨੂੰ ਬੱਚੇ ਨੂੰ ਇਸ ਤਰ੍ਹਾਂ ਬੁਲਾਉਂਦੇ ਆ। ਤੇ ਜਿਹੜਾ ਤੁਸੀਂ ਕਿਹਾ ਕਿ ਸੋਸ਼ਲ ਮੀਡੀਆ ਦਾ ਤਾਂ ਅੱਜ ਕੱਲ੍ਹ ਬਹੁਤ ਹੈਗਾ ਅਸਰ, ਟੈਲੀਵਿਜ਼ਨ ਦਾ, ਸਾਰੇ ਪਾਸੇ ਜਿੱਧਰ ਮਰਜ਼ੀ ਜਾਓ ਤੁਸੀਂ ਪ੍ਰੈਸ਼ਰ ਸਾਰੇ ਪਾਸੇ ਹੀ ਹੈਗਾ।
ਬਿਲਕੁਲ ਪਰ ਜੀ। ਜੇ ਸੋਚਿਆ ਜਾਵੇ ਆਪਣਾ ਵੀ ਮੈਂ ਕਹਿੰਦੀ ਕਸੂਰ ਆ ਕਈਆਂ ਦਾ, ਜਿੱਦਾਂ ਆਪਾਂ ਨਾ ਜਦੋਂ ਬੀਬੀਆਂ ਇੱਥੇ ਡਾਈਟਾਂ ਕਰਦੀਆਂ ਵੀ ਪਤਲੀਆਂ ਰਹਿਣ ਨੂੰ ਵੀ ਏਦਾਂ, ਉਹ ਬੱਚਿਆਂ ਤੇ ਵੀ ਅਸਰ ਪੈ ਜਾਂਦਾ ਉਹ Yeah. ਉਹ ਜਿੱਦਾਂ ਨਹੀਂ ਉਹ ਦੇਖਦੇ ਆ ਤੇ ਮਾਂ-ਬਾਪ ਨੂੰ ਦੇਖਦੇ ਆ ਉਹ Eating disorders ਅੱਜ ਹਾਂ ਕੱਲ eating ਬਿਲਕੁਲ disorder ਜੀ ਇਹ ਵੀ ਇੱਕ mental illness ਹੈ eating disorder Yeah, ਹਾਂਜੀ I was going to go on to that next. yeah come in ਨਾ yeah comment come in Although you just started to touch on it, ਹਨਾ ਜਿਹੜੀ ਸਾਰਿਆਂ ਤੋਂ ਹਾਈਐਸਟ ਡੈਥ ਰੇਟ ਜਿਹੜੀ ਇਲਨੈਸ ਆ, ਜਿਹੜੇ ਤੋਂ ਹਾਈਐਸਟ ਡੈਥ ਰੇਟ ਆ, ਉਹ ਈਟਿੰਗ ਡਿਸਆਰਡਰਸ ਆ, ਐਨੋਰੈਕਸੀਆ ਨਰਵੋਸਾ, ਬੁਲਿਮੀਆ ਨਰਵੋਸਾ। ਇਹ ਜਿਹੜੀਆਂ ਦੋ ਬਿਮਾਰੀਆਂ ਆ ਈਟਿੰਗ ਖਾਣੇ ਦੇ ਨਾਲ ਲਿੰਕਡ ਆ, ਬੋਡੀ ਸ਼ੇਪ ਇਮੇਜ, ਕਿੱਦਾਂ ਅਸੀਂ ਦੇਖਦੇ ਹਾਂ, ਕਿੰਨੇ ਪਤਲੀਆਂ ਅਸੀਂ, ਕਿੱਡਾ ਸਾਡਾ ਭਾਰ ਆ, ਇਹਨਾਂ ਸਾਰਿਆਂ ਤੋਂ ਇਹ ਸਾਰਿਆਂ ਤੋਂ ਡੇਂਜਰਸ ਜਿਹੜੀਆਂ ਮੈਂਟਲ ਹੈਲਥ ਇਲਨੈਸ, ਇਹ ਸਾਰਿਆਂ ਤੋਂ ਡੇਂਜਰਸ ਆ, ਇਹਨਾਂ ਦਾ ਹਾਈਐਸਟ ਡੈਥ ਰੇਟ ਆ। Come, ਮੈਂ ਪੁੱਛਣਾ I want to come on the eating disorders if you want, but I want to also throw another one in for you. ਇੱਕ ਹੁੰਦੀ tantrums, ਮੈਂ ਦੇਖਿਆ ਜਿਹੜੇ ਬੱਚੇ ਨਾ ਉਹਦੇ frustration ਕਰਕੇ ਵੀ ਹੋ ਸਕਦਾ, they get into a tantrum, ਤੇ ਉਹਦੇ ਚ ਕਾਫੀ ਡਰ ਜਿਹਾ ਲੱਗਦਾ ਵੀ ਬੱਚੇ ਨੂੰ ਕਿਹੜਾ ਕੀ ਹੋ ਗਿਆ। How should parents respond to children who are in tantrums? ਇਹਦਾ ਵਿੱਚ ਬਾਰੇ ਤੁਸੀਂ ਗੱਲ ਕਰੋ, ਕਿਉਂਕਿ ਸਾਡੇ ਕਈ ਵਾਰੀ ਮਾਂ ਪਿਓ ਨੇ ਦੋ ਲਾਵੇ ਦੇ ਥੱਪੜ ਮਾਰੋ ਦਾ ਇੱਕ ਕਰੋ, ਇਹ ਕਈ ਵਾਰੀ ਫਿਰ ਬਾਬਿਆਂ ਕੋਲ ਜਾਂਦੇ ਸੁਪਰਸਟੀਸ਼ੀਅਸ ਹੋ ਜਾਂਦੇ ਆ ਵੀ ਇਹਨਾਂ ਨੂੰ ਖੜੇ ਬੱਚੇ ਭੂਤ ਚਿੰਬੜੇ ਆ ਕਿ ਯਾਨੀ ਉਹ ਬੱਚੇ ਦੀ ਉਹਦੇ ਦੇ they don't go empathy, ਉਹਦੇ ਅੰਦਰ ਨਹੀਂ ਸੋਚਦੇ ਵੀ what's going on in their head ਆ ਨਾ। ਆਪਾਂ ਪ੍ਰੋਬਲਮ ਆ ਆਪਾਂ ਬੱਚਿਆਂ ਦੇ ਨਾਲ ਬਹਿੰਦੇ ਨਹੀਂ ਇਨਫ, ਆਪਾਂ ਟੂ ਬਿਜ਼ੀ ਆ ਆਪਣੇ ਕੰਮਾਂ ਦੇ ਵਿੱਚ, ਆਪਦੇ ਘਰ ਦੇ ਕੰਮ ਦੇ ਵਿੱਚ। ਮੈਨੂੰ ਦਾਲ ਬਣਾਉਣੀ ਆ, ਮੈਂ ਆਹ ਕਰਨਾ ਆ, ਮੇਰਾ ਆਹ ਕੰਮ ਕਰਨ ਵਾਲਾ ਆ, ਆਪਾਂ ਕੋਲ ਟਾਈਮ ਨਹੀਂ ਬੱਚਿਆਂ ਦੇ ਨਾਲ ਬਹਿਣ ਲਈ। ਆਪਾਂ ਅਲਾਓ ਕਰਦੇ ਆ ਆਪਦੇ ਬੱਚਿਆਂ ਨੂੰ ਟੀਵੀ ਦੇਖਣਾ, ਤੂੰ ਆਹ ਕੰਮ ਕਰ ਲਾ, ਮੈਂ ਆਹ ਕੰਮ ਕਰ ਦਿੰਦੇ ਆ। ਆਪਾਂ ਟਾਈਮ ਨਹੀਂ ਦਿੰਦੇ ਆਪਣੇ ਬੱਚਿਆਂ ਨੂੰ। ਏਦਾਂ ਨਹੀਂ ਵੀ ਆਪਣੇ ਕੋਲ ਟਾਈਮ ਨਹੀਂ ਹੈਗਾ, ਪ੍ਰੋਬਲਮ ਇਹ ਵੀ ਆ ਆਪਣੀ ਸੋਸ਼ਲ ਇੰਗੇਜਮੈਂਟ ਵੀ ਕਾਫੀ ਆ। ਆਪਾਂ ਕੋਲ ਕਾਫੀ ਪ੍ਰੈਸ਼ਰ ਆ ਕਮਿਊਨਿਟੀ ਦੇ ਵਿੱਚ, ਆਪਾਂ ਆਹ ਕੰਮ ਕਰਨਾ, ਆਪਾਂ ਇੱਥੇ ਜਾਣਾ ਆ, ਉੱਥੇ ਜਾਣਾ ਆ। ਆਪਾਂ ਕੋਲ ਸਮਟਾਈਮਸ ਟਾਈਮ ਨਹੀਂ ਦਿੰਦੇ ਆਪਣੇ ਬੱਚਿਆਂ ਨੂੰ ਵੀ ਆਪਾਂ ਵੀ ਘਰ ਬਹਿਣਾ ਆ, ਆਪਣੇ ਬੱਚਿਆਂ ਦੇ ਨਾਲ ਟੀਵੀ ਦੇਖੀਏ, ਆਪਾਂ ਕੋਈ ਕੰਮ ਕਰੀਏ। ਆਪਾਂ ਕੋਈ ਏਦਾਂ ਦੇ ਟਾਈਮ ਨਹੀਂ ਆਪਾਂ ਦੇਖਦੇ। ਸੋ ਆਪਾਂ ਨੂੰ ਇਹਦੇ ਵਿੱਚ ਕੰਮ ਏਦਾਂ ਵੀ ਹੁੰਦਾ, ਮੈਂ ਕਿਉਂਕਿ ਮੈਂ ਥੋੜੀ ਜੀ ਆਪ ਵੀ ਮੈਨੂੰ ਅਨੁਭਵ ਵੀ ਮੈਂ ਰਿਸਰਚ ਵੀ ਕੀਤੀ ਹੈ। ਸਭ ਤੋਂ ਜਿਹੜੀ ਕੀਮਤੀ ਚੀਜ਼ ਆ ਬੱਚੇ ਵਾਸਤੇ ਮਾਂ-ਬਾਪ ਦੇ, ਆਪਾਂ ਕਈ ਵੀ ਮਟੀਰੀਅਲ ਚੀਜ਼ਾਂ ਦਿੰਦੇ ਆ, ਲੈਪਟਾਪ ਲੈ ਲਓ, ਮੋਬਾਈਲ ਲੈ ਲਓ, ਵੀ ਇਹਦੇ ਨਾਲ ਖੁਸ਼ ਹੋ ਜਾਣਗੇ, ਉਹ ਟੈਂਪਰੇਰੀ। ਪਰ ਸਭ ਤੋਂ ਜ਼ਿਆਦਾ ਬੱਚੇ ਉਹ ਚਾਹੁੰਦੇ ਵੀ ਸਾਡੇ ਨਾਲ ਪੋਜ਼ਿਟਿਵ ਇੰਗੇਜਮੈਂਟ ਹੋਵੇ। ਸੋ ਜਦੋਂ ਇਹ ਟੈਂਟਰਮਸ ਮੈਂ ਕਈ ਵਾਰੀ ਦੇਖਿਆ, ਜਦੋਂ ਫਿਰ ਬੱਚਿਆਂ ਨੂੰ ਉਦੋਂ ਇਹ ਫਿਰ ਨੈਗੇਟਿਵ ਰੀਇਨਫੋਰਸਮੈਂਟ ਬਿਹੇਵੀਅਰ ਹੁੰਦਾ। ਤੁਹਾਨੂੰ ਪਤਾ ਇਹਦੇ ਬਾਰੇ? ਆਪਾਂ ਸੋਚਦੇ ਆ ਵੀ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਚਾਹੀਦੀਆਂ ਆ, ਪਰ ਬੱਚੇ ਨੂੰ ਪਿਆਰ ਚਾਹੀਦਾ ਆ, ਬੱਚੇ ਨੂੰ ਕੇਅਰ ਚਾਹੀਦਾ ਆ, ਬੱਚੇ ਨੂੰ ਕੰਫਰਟ ਚਾਹੀਦਾ ਹੈ। ਜਦੋਂ ਬੱਚਾ ਏਦਾਂ ਫੀਲ ਕਰਦਾ ਆ, ਮੈਂ ਬਹੁਤ ਆਪਦੇ ਮਾਂ ਪਿਓ ਨੂੰ, ਜਦੋਂ ਮੈਂ ਕੰਮ ਕਰਦੀ ਹਾਂ ਮੈਂ ਬਹੁਤ ਮਿਹਨਤ ਕਰਦੀ ਹਾਂ ਉਹਨਾਂ ਨੂੰ ਵੀ ਤੁਸੀਂ ਆਪਦੇ ਬੱਚੇ ਨੂੰ, ਐਸਪੈਸ਼ਲੀ ਜਦੋਂ ਸੈਪਰੇਸ਼ਨ ਹੁੰਦਾ ਆ, ਤੁਸੀਂ ਉਹਨਾਂ ਨੂੰ ਟਾਈਮ ਦੇਵੋ ਸੈਟਲ ਕਰਨ ਲਈ, ਕਰਕੇ ਬੱਚੇ ਲਈ ਬਹੁਤ ਡਿਫਿਕਲਟ ਟਾਈਮ ਆ। ਆਪਣੀ ਕਮਿਊਨਿਟੀ ਵੀ ਸਮਟਾਈਮਸ ਪ੍ਰੈਸ਼ਰ ਪਾ ਦਿੰਦੀ ਆ ਮਾਂ ਪਿਓ ਤੇ, ਤੁਹਾਨੂੰ ਏਦਾਂ ਕਰਨਾ ਚਾਹੀਦਾ ਆ, ਤੁਹਾਨੂੰ ਏਦਾਂ ਕਰਨਾ ਚਾਹੀਦਾ। ਆਪਣੀ ਕਮਿਊਨਿਟੀ ਵੀ ਕਾਫੀ ਪ੍ਰੈਸ਼ਰ ਪਾ ਦਿੰਦੀ ਆ। we was talking about earlier, the phrases that we use. Sometimes your auntie might come in and ਇਹਨੂੰ ਖਿਲਾਈ ਜਾਂਦੀ ਆ, ਇਹਨੂੰ ਕੀ ਕਰਦੀ ਆ। Those kind of pressures sometimes really impacts on children as well. We allow our community to almost take over, or our parents or our relatives to take over our children's lives as well, or dictate how we should parent our children as well. ਪ੍ਰਵੀਨ, ਮੈਂ ਤੁਹਾਡੇ ਤੇ ਮਾੜਾ ਜਿਹਾ ਧਿਆਉਣਾ, ਜਿੱਦਾਂ ਪੈਰੈਂਟ ਦੀ ਗੱਲ ਕਰਦੇ, ਹੁਣ ਪੈਰੈਂਟ ਟੈਨਸ਼ਨ ਬਹੁਤ ਦਿੰਦਾ ਜਦੋਂ ਬੱਚਾ ਇਲਤਾ ਕਰਦਾ, ਜਦੋਂ ਉਹਨੂੰ ਕਹਿੰਦੇ ਵੀ ਤੁਸੀਂ ਇਲਤ ਬਹੁਤ ਕਰਦੇ ਆ, ਜਦੋਂ ਚਾਈਲਡ ਇਜ਼ ਸੀਕਿੰਗ ਫॉर ਹੈਲਪ ਉਹ ਸਪੋਰਟ, ਉਦੋਂ ਸਾਡੇ ਕੋਲ ਟਾਈਮ ਨਹੀਂ ਹੁੰਦਾ। ਐਕਸ਼ਨ ਜਦੋਂ ਇਲਤ ਕਰਦਾ ਬੱਚੇ ਨੂੰ ਆਪਾਂ ਦਬਕਦੇ ਆ, ਉਦੋਂ ਸਾਡਾ ਟੈਨਸ਼ਨ ਜ਼ਿਆਦਾ ਜਾਂਦਾ ਉਧਰ ਨੂੰ। ਜਦੋਂ ਬੱਚੇ ਦੀ ਲੋੜ, ਬੱਚਾ ਜਦੋਂ ਇਜ਼ ਕ੍ਰਾਈਂਗ ਆਊਟ ਫॉर ਹੈਲਪ and we don't take notice of that, no? So ਏਦਾਂ ਹੁੰਦੀ ਐਸੀ ਵੀ ਮੈਂ ਕਿਹਾ ਸੀ ਵੀ ਸਾਡੀ ਕਮਿਊਨਿਟੀ ਚ ਵਾਟਸ ਕਾਮਨ ਹੈ ਨਾ, ਪਹਿਲਾ ਰਿਐਕਸ਼ਨ ਹੁੰਦਾ, ਬਾਅਦ ਚ ਕਨੈਕਸ਼ਨ ਹੁੰਦਾ। ਤਾਂ ਆਪਾਂ ਕਹਿੰਦੇ ਆ ਪਹਿਲਾਂ ਕਨੈਕਸ਼ਨ ਕਰੋ,
ਫਿਰ ਅੰਡਰਸਟੈਂਡਿੰਗ ਸਮਝ ਕਰੋ, ਫਿਰ ਇਹ ਹੈ ਨਾ ਤਰੀਕਾ ਬੱਚੇ ਲਈ ਬੈਟਰ ਆ, ਅੰਡਰਸਟੈਂਡਿੰਗ ਵੱਧਦੀ ਆ। ਔਰ ਜੇ ਬੱਚੇ ਦੇ ਸੱਟ ਲੱਗਦੀ ਆ, ਪਹਿਲਾਂ ਥੱਪੜ ਵੱਜਦਾ, ਫਿਰ ਬਾਅਦ 'ਚ ਕਿੱਦਾਂ ਸੱਟ ਲਾਈ, ਕਾਹਤੇ ਲਾਈ। ਸੋ ਰਿਐਕਸ਼ਨ ਪਹਿਲਾਂ ਹੁੰਦਾ ਆ, ਤਾਂ ਰਿਸਪੌਂਸ ਅੰਡਰਸਟੈਂਡਿੰਗ ਸਮਝ ਬਾਅਦ ਵਿੱਚ ਹੁੰਦੀ ਆ। ਅਸੀਂ ਕਹਿੰਦੇ ਹਾਂ ਪਹਿਲਾਂ ਅੰਡਰਸਟੈਂਡਿੰਗ ਕਰੋ, ਬੱਚੇ ਨਾਲ ਕਨੈਕਸ਼ਨ ਕਰੋ, ਬਾਅਦ 'ਚ ਕਰੈਕਸ਼ਨ, ਬਾਅਦ ਸਮਝਾਓ, ਪਰ ਪਹਿਲਾਂ ਸਾਰਿਆਂ ਤੋਂ ਪਹਿਲਾਂ ਅੰਡਰਸਟੈਂਡਿੰਗ ਤਾਂ ਸਮਝ ਚਾਹੀਦੀ ਆ। ਬਿਲਕੁਲ, ਮੈਂ ਵੀ ਇਹਨੂੰ ਵਾਰ ਕੇ ਅੰਡਰਲਾਈਨ ਕਰਨਾ ਦਰਸ਼ਕਾਂ ਨੂੰ ਵੀ, ਜਦੋਂ ਹਨਾ ਬੱਚੇ ਐਲਤਾ ਕਰਦੇ ਘਰ ਦੇ ਵਿੱਚ, ਠੀਕ ਆ, ਐਲਤਾ ਤਾਂ ਆਪਾਂ ਸਾਰੇ ਕਰਦੇ ਆ, ਜਿੱਦਾਂ ਸਿਬਲਿੰਗਸ ਦੇ ਵਿੱਚ ਵੀ ਹੁੰਦੀ ਆ, ਪਰ ਜਦੋਂ ਪਰਸਿਸਟੈਂਟਲੀ ਐਲਤਾ ਕਰਦੇ ਆ, ਤੁਹਾਡੇ ਕਹਿੰਦੇ ਇੱਕ ਪੰਜਾਬੀ ਦੀ ਬੋਲੀ ਕਹਿੰਦੇ ਸਾਡਾ ਪੁਰਪਰੀ ਪਾਠ ਕਰਦੇ ਵੀ ਇਹ ਸਾਡਾ ਦਿਮਾਗ ਖਰਾਬ, ਅਸਲ ਵਿੱਚ ਉਹ ਅਟੈਂਸ਼ਨ ਸੀ ਕਰਦੇ ਆ। ਪਰ ਅਸੀਂ ਕੀ ਕਰਦੇ ਆ, ਅਸੀਂ ਜਦੋਂ, ਕਿਉਂਕਿ ਜੇ ਤੁਸੀਂ ਪੋਜ਼ਿਟਿਵਲੀ ਜਦੋਂ ਕੋਈ ਚੰਗਾ ਕੰਮ ਕਰੇ ਬੱਚੇ, ਉਦੋਂ ਅਟੈਂਸ਼ਨ ਦੇਵੋਗੇ, ਫਿਰ ਉਹਨਾਂ ਨੇ ਉਹ ਦੂਜਾ ਬਿਹੇਵੀਅਰ ਨਹੀਂ ਕਰਨਾ, ਅਸਰ ਕਰਨਾ ਜੇ ਚੰਗੇ ਕੰਮ ਨੂੰ ਤੁਸੀਂ ਹਨਾ ਟੈਨਸ਼ਨ ਦਿਓ। ਪਰ ਮੈਂ ਥੋੜਾ ਜਿਹਾ ਸੁਖਚੰਦਰ, ਮੈਂ ਥੋੜਾ ਹੁਣ ਫੋਕਸ ਆਪਾਂ ਥੋੜਾ ਜਿਹਾ ਕਮਿਊਨਿਟੀ ਵੱਲ ਵੀ ਆਈ ਹੈ ਕਰਕੇ। ਦੇਖੋ ਆਪਾਂ ਕਹਿੰਦੇ ਆ ਵੀ ਇਹ ਪਰਸਨਲ ਪ੍ਰੋਬਲਮਸ, ਫੈਮਿਲੀ ਪ੍ਰੋਬਲਮਸ, ਪਰ ਦੇਖੋ ਆਪਾਂ ਕਮਿਊਨਿਟੀ ਤੋਂ ਵੀ ਸਾਥ ਲੈਣਾ, ਕਮਿਊਨਿਟੀ ਤੋਂ ਵੀ ਹੈਲਪ ਲੈਣੀ ਆ। ਸੋ ਕਮਿਊਨਿਟੀ ਦੇ ਵਿੱਚ ਤਾਂ ਪਤਾ ਨਹੀਂ ਇਫ ਯੂ ਨੋ ਕੁਛ ਹੋ ਰਿਹਾ ਆ ਜਾਂ ਕੀ ਹੋਣਾ ਚਾਹੀਦਾ, ਜਿੱਦਾਂ ਸਾਡੇ ਗੁਰਦੁਆਰੇ, ਕਿ ਗੁਰਦੁਆਰਿਆਂ ਦੇ ਵਿੱਚ ਇਦਾਂ ਦੇ ਮੈਂਟਲ ਹੈਲਥ ਸਰਵਿਸਿਜ਼ ਆਪਾਂ ਪ੍ਰੋਵਾਈਡ ਕਰ ਸਕਦੇ ਵੋਲੰਟਰੀ ਬੇਸਿਸ ਤੇ, ਇਹਦੇ ਬਾਰੇ ਦੱਸੋ। ਦੇਖੋ ਇਹ ਆਪਾਂ ਗੁਰਦੁਆਰਿਆਂ ਦੇ ਵਿੱਚ ਜਿਹੜੇ ਸਿਰਫ ਇਹ ਆਪਣੇ ਰਿਲੀਜੀਅਸ ਇੰਸਟੀਟਿਊਸ਼ਨ ਨਹੀਂ ਹੈਗੇ, ਇਹ ਸੋਸ਼ਲ ਆਪਣੇ ਸਾਰਿਆਂ ਵਾਸਤੇ, ਆਪਣੇ ਇਹ ਸੋਸ਼ਲ ਪਲੇਸ ਵੀ ਹੈਗੀ ਹੈ ਇੱਥੇ ਮਿਲਣ ਵਾਸਤੇ। ਤੁਸੀਂ ਆਪਾਂ ਜਾਂਦੇ ਆ, ਲੋਕਾਂ ਨੂੰ ਬਹੁਤ ਮਿਲਦੇ ਆ, ਗੱਲਾਂ ਪਤਾ ਕਰਦੇ ਆ, ਸੁਣਦੇ ਆ, ਉਹਦੇ ਨਾਲ ਤੁਹਾਡਾ ਮਨ ਖੁਸ਼ ਹੁੰਦਾ ਹੈ। ਤੇ ਉਹਦੇ ਵਿੱਚ ਜ਼ਰੂਰੀ ਹੈ ਕਿ ਉਹ ਉੱਥੋਂ ਦਾ ਮਾਹੌਲ ਜਿਹੜਾ ਹੈਗਾ ਏਦਾਂ ਦਾ ਬਣਾ ਕੇ ਰੱਖੋ ਕਿ ਜਿਹੜੇ ਲੋਕੀ ਆ ਕੇ, ਜੇ ਕਿਸੇ ਕੋਲ ਪ੍ਰੋਬਲਮ ਹੈਗੀ ਆ, ਕਿ ਸ਼ੇਅਰ ਕਰੋ। ਕਹਿੰਦੇ ਹੁੰਦੇ ਨਾ ਵੀ ਪ੍ਰੋਬਲਮ ਸ਼ੇਅਰ ਤੇ ਅੱਧੀ ਹੋ ਜਾਂਦੀ ਹੈ ਉਹਦੇ ਨਾਲ ਕਰਨਾ। ਹਾਂਜੀ, ਉਹ ਆਪਣੇ ਗੁਰਦੁਆਰਿਆਂ ਦੇ ਵਿੱਚ ਵੀ ਜ਼ਰੂਰੀ ਹੈ ਕਿ ਆਪਣੇ ਕੋਈ ਵੀ ਗੁਰਦੁਆਰਾ ਹੋਵੇ ਜਾਂ ਹੋਰ ਆਪਣੇ ਜਿਹੜੇ ਆਪਣੇ ਰਿਲੀਜੀਅਸ ਇੰਸਟੀਟਿਊਸ਼ਨ ਹੈਗੇ ਆ, ਮੰਦਿਰ ਵੀ ਆ, ਮਸਜਿਦ ਵੀ ਆ, ਉਹਨਾਂ ਦੇ ਵਿੱਚ ਵੀ ਜਿਹੜੀ ਕਮਿਊਨਿਟੀ ਨੂੰ ਤੁਸੀਂ ਸਰਵ ਕਰ ਰਹੇ ਹੋ, ਉਹਨਾਂ ਦੀਆਂ ਜ਼ਰੂਰਤਾਂ ਕੀ ਨੇ। ਜੇ ਉਸ ਜ਼ਰੂਰਤਾਂ ਹੈਗੀਆਂ ਕਿ ਲੋਕਾਂ ਨੂੰ ਕਿਸੇ ਮੈਂਟਲ ਹੈਲਥ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਤੁਸੀਂ ਐਕਸਕਲੂਡ ਨਾ ਕਰੋ, ਉਹਨਾਂ ਨੂੰ ਤੁਸੀਂ ਬੁਲਾਓ, ਉਹਨਾਂ ਦੀ ਸੁਣੋ, ਉਹਨਾਂ ਨੂੰ ਅੰਡਰਸਟੈਂਡਿੰਗ ਦਿਓ ਸਾਰਿਆਂ ਨੂੰ। ਜੇ ਹੁਣ ਬੱਚੇ ਵੀ ਤੁਸੀਂ ਕਹਿੰਦੇ ਵੀ ਬੱਚੇ ਇਲਤਾਂ ਕਰਦੇ ਆ, ਕਈ ਬੱਚਿਆਂ ਨੂੰ ਜਿਹੜੀ ADHD ਹੋਵੇ ਜਾਂ ਔਟਿਜ਼ਮ ਹੋਵੇ ਬੱਚਿਆਂ ਨੂੰ, ਉਹਨਾਂ ਦੀ ਬਿਹੇਵੀਅਰ ਤੇ ਫਰਕ ਪੈਣਾ ਹੀ ਪੈਣਾ ਬੱਚਿਆਂ ਤੇ, ਉਹਨਾਂ ਦੇ ਬਿਹੇਵੀਅਰ ਉਹਨਾਂ ਦਾ ਡਿਫਰੈਂਟ ਹੋਣਾ ਆਮ ਬੱਚਿਆਂ ਨਾਲੋਂ। ਉਹ ਜਿਹੜੇ ਜੇ ਤੁਸੀਂ ਉਹਨਾਂ ਨੂੰ ਥੋੜੀ ਜਿਹੀ ਆਪਣੀ ਅੰਡਰਸਟੈਂਡਿੰਗ ਨਾਲ, ਥੋੜੀ ਕਾਈਂਡਨੈਸ ਉਹਨਾਂ ਨਾਲ ਡੀਲ ਕਰੋਗੇ, ਤਾਂ ਉਹਨਾਂ ਨੂੰ ਵੀ ਥੋੜਾ ਜਿਹਾ ਦਿਲ ਨੂੰ ਸਹਾਰਾ ਮਿਲੂਗਾ ਵੀ ਹਾਂ ਸਾਡੀ ਕੋਈ ਸੁਣਦਾ। ਤੇ ਉਹ ਜਿਹੜੀ ਕਮਿਊਨਿਟੀ ਦਾ ਸਪੋਰਟ ਹੋ ਜਾਂਦੀ ਹੈ ਨਾ, ਉਹ ਬੱਚੇ ਤੇ ਫੈਮਿਲੀ ਤੇ ਇੰਨਾ ਫਰਕ ਪੈਂਦਾ ਕਿ ਬੱਚੇ ਕਿੱਥੇ ਤੁਸੀਂ ਬਾਹਰ ਨਿਕਲਣ ਤੋਂ ਡਰਦੇ ਹੋ, ਤੇ ਕਿੱਥੇ ਉੱਥੇ ਤੁਹਾਨੂੰ ਸਹਾਰਾ ਮਿਲਦਾ ਹੈ। ਦੇਖੋ ਉਹਦੇ ਨਾਲ ਤਾਂ ਤੁਹਾਡੀ ਮੈਂਟਲ ਹੈਲਥ ਜਿਹੜੀ ਬੈਟਰ ਹੋਣੀ ਆ ਨਾ, ਤੇ ਉਹਦੇ ਨਾਲ ਜਿਹੜੀਆਂ ਪ੍ਰੋਬਲਮਸ ਵੀ ਘਟ ਜਾਂਦੀਆਂ ਨੇ। ਤੇ ਜੇ ਆਪਣੀ ਕਮਿਊਨਿਟੀ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ, ਕਿਉਂਕਿ ਇੱਕ ਦੂਜੇ ਦਾ ਖਿਆਲ ਨਹੀਂ ਰੱਖਾਂਗੇ ਤਾਂ ਬਾਹਰਲਾ ਤਾਂ ਕੌਣ ਰੱਖੂਗਾ। ਹਾਂਜੀ ਹਾਂਜੀ, ਮੈਂ just before I come to you, Cam, ਮੈਂ ਤੁਹਾਨੂੰ ਦੱਸਣਾ ਦਰਸ਼ਕਾਂ ਨੂੰ ਵੀ ਆਪਾਂ ਜੇ ਆਪਣੇ ਕੋਲ 20 ਮਿੰਟ ਹੈਗੇ, we've got about 20 minutes left, we'll finish at 9:15 and calls ਜੇ ਕਿਸੇ ਨੇ ਕਰਨੀ ਹੈ, we've got the number on the screen, 07706 591 796, ਤਾਂ ਤੁਸੀਂ ਕਾਲ ਕਰ ਸਕਦੇ, ਕੰਫੀਡੈਂਸ਼ੀਅਲੀ ਕਰ ਸਕਦੇ, ਤੁਹਾਡੀ ਕੋਈ ਲੋੜ ਨਹੀਂ ਆਪਣਾ ਨਾਮ ਦੇਣ ਦੀ ਲੋੜ ਤੇ ਇੱਕ ਅੱਧੀ ਜੇ ਕਾਲ ਕਿਸੇ ਨੇ ਕਰਨੀ ਹੈ ਤਾਂ ਆਪਾਂ ਲੈ ਸਕਦੇ। ਵੈਸੇ ਤਾਂ ਆਪਾਂ ਕੋਈ ਪਲਾਨਸ ਨਹੀਂ ਸੀਗੇ। ਹਾਂ, ਕਮ ਵਾਟ ਯੂ ਵਾਂਟਡ ਟੂ ਕਮ ਇਨ। ਹਾਂਜੀ, ਤੇ ਆਪਣੇ ਕਾਫੀ ਗੁਰਦੁਆਰਿਆਂ ਦੇ ਵਿੱਚ ਪੰਜਾਬੀ ਸਕੂਲ ਕਲਾਸਿਸ ਆ, ਆਪਾਂ ਨੂੰ ਕਾਫੀ ਬੱਚੇ ਉਸ ਤਰ੍ਹਾਂ ਮਿਲਦੇ ਆ। ਆਪਾਂ ਨੂੰ ਦੇਖਣਾ ਚਾਹੀਦਾ ਆ, ਆਪਾਂ ਉਸ ਟਾਈਮ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਦੇਖ ਸਕਦੇ ਹਾਂ, ਥੋੜ੍ਹੀ ਜਿਹੀ ਸਪੋਰਟ ਉਸ ਟਾਈਮ ਵੀ ਦੇਖ ਸਕਦੇ ਹਾਂ। ਆਪਾਂ ਦੇਖ ਸਕਦੇ ਹਾਂ ਵੀ ਕਿੱਦਾਂ ਬੱਚਾ ਬਿਹੇਵ ਕਰਦਾ ਆ। ਆਪਾਂ ਪੰਜਾਬੀ ਸਕੂਲ ਦੇ ਵਿੱਚ ਕਹਿ ਦਿੰਦੇ ਆ, ਇਹ ਬੱਚਾ ਪੜ੍ਹਦਾ ਨਹੀਂ, ਇਹਨੂੰ ਕੱਢ ਦਿਓ, ਇਹ ਡਿਸਟਰਪਸ਼ਨ ਆ। ਆਪਾਂ ਨੂੰ ਉਸ ਟਾਈਮ ਵੀ ਆਪਾਂ ਨੂੰ ਮੌਕਾ ਆ ਥੋੜ੍ਹੀ ਜਿਹੀ ਅਸਿਸਟੈਂਸ ਦੇਣ ਲਈ ਫੈਮਿਲੀ ਲਈ। ਉੱਦਾਂ ਵੀ ਮੈਂ ਕਹਿਣਾ ਚਾਹੁੰਦੀ ਸੀਗੀ ਵੀ ਆਪਾਂ ਗਰਨਾਮ ਆਪਾਂ ਫੈਮਿਲੀ ਹਬਸ ਵਿੱਚ ਗੱਲਾਂ ਕੀਤੀਆਂ ਸੀ। ਕੈਥਰੀਨ ਬੇਕਨ ਨੇ ਉਹ ਕਹਿੰਦੀ ਸੀ ਵੀ family hubs can be set through multi-faith agencies as well. So yeah, do you remember when we did that event in last year? And ਆਪਾਂ ਨੂੰ ਵੀ ਆਪਾਂ ਏਦਾਂ ਸੋਚਦੇ ਨਹੀਂ ਵੀ
ਆਪਣੇ ਗੁਰਦੁਆਰੇ ਕਾਫੀ ਕਮਿਊਨਿਟੀ ਕੰਮ ਕਰਦਾ ਆ। ਆਪਾਂ ਹੋਰ ਕਮਿਊਨਿਟੀਜ਼ ਨੂੰ ਕਾਫੀ ਸਪੋਰਟ ਦਿੰਦੇ, ਯੈਟ ਆਪਾਂ ਆਪਦੀ ਕਮਿਊਨਿਟੀ ਨੂੰ ਕਦੀ ਸੋਚਿਆ ਨਹੀਂ ਵੀ ਆਪਾਂ ਵੀ ਏਦਾਂ ਆਪਦੀ ਕਮਿਊਨਿਟੀ ਲਈ ਕਰੀਏ, ਉਹ ਆਪਦੇ ਬੱਚੇ ਲਈ ਕਰੀਏ। ਆਪੀ ਕਾਫੀ ਸੇਵਾ ਹੋਮਲੈਸ ਲਈ ਕਰੀਦਾ ਆ, ਹੋਰ ਚੀਜ਼ਾਂ ਲਈ ਕਰੀਦਾ। Why don't we look inwards? That's a really good point. Yeah. I mean, if you want to come. Praveen, why don't you come in? Yeah, I mean, on that one, ਜਿੱਦਾਂ ਆਪਾਂ ਗੱਲ ਕੀਤੀ ਸੀ ਨਾ, loneliness is the biggest killer. ਕਹਿੰਦੇ ਨਾ, ਮੈਂ loneliness is the biggest killer, and ਆਪਣੀ community ਚ ਬਹੁਤ loneliness ਹੈ। ਹਾਂਜੀ ਭਾਵੇਂ ਮੈਂ ਉੱਥੇ ਕਹਿਣਾ ਸੀ, ਜਿੱਦਾਂ ਤੁਸੀਂ ਕਹਿੰਦੇ ਸੀ ਗੁਰਦੁਆਰਿਆਂ 'ਚ ਆਪਾਂ ਜੇ ਸਿਸਟੈਮਿਕ ਸਾਈਕੋਥੈਰੇਪਿਸਟ ਜਾਂ ਸਾਈਕੋਥੈਰੇਪਿਸਟ ਸਾਈਕੋਲੋਜਿਸਟ ਆਪਣੀ ਕਮਿਊਨਿਟੀ 'ਚ ਵੀ ਬਥੇਰੇ ਆ। ਜੇ ਅਸੀਂ ਆਪਣੀ ਲੋਕਲ ਗੁਰਦੁਆਰਿਆਂ ਦੇ ਨਾਲ ਆਪਣੇ ਲੋਕਲ ਗੁਰਦੁਆਰੇ ਜਿਹੜੇ ਸਾਈਕੋਥੈਰੇਪਿਸਟ ਆ, ਆਪਣੇ ਪੰਜਾਬੀ ਸਾਈਕੋਥੈਰੇਪਿਸਟ ਲੋਕਲ ਕਮਿਊਨਿਟੀ ਦੇ ਵਿੱਚ ਆ, ਉਹਨਾਂ ਨਾਲ ਕੋਲੈਬੋਰੇਸ਼ਨ ਕਰਨ ਅਸੀਂ ਡ੍ਰੌਪਿੰਗ ਕਲੀਨਿਕਸ ਕਰ ਸਕਦੇ ਹਾਂ, ਗਰੁੱਪ ਲਈ ਤਾਂ ਇੰਡੀਵਿਜੂਅਲ ਲਈ ਕਰਕੇ। ਹਜੇ ਵੀ ਕਾਫੀ ਸਟਿਗਮਾ ਹੈਗਾ ਮੈਂਟਲ ਹੈਲਥ ਦੇ ਬਾਰੇ। ਸੋ ਜਿਹੜੇ ਨਈ ਗਰੁੱਪ ਕੰਟੈਕਸ ਦੇ ਵਿੱਚ ਕੰਫਰਟੇਬਲ ਫੀਲ ਕਰਦੇ ਵੀ ਲੋਕਾਂ ਦੇ ਸਾਹਮਣੇ ਮੈਨੂੰ ਸੰਗ ਲੱਗਦੀ ਆ, ਉਹਨਾਂ ਨੂੰ ਪਤਾ ਲੱਗ ਜੂਗਾ। 1-to-1 ਡ੍ਰੌਪ ਇਨ ਕਰ ਸਕਦੇ ਹਾਂ, ਸੈਟਅਪ ਕਰ ਸਕਦੇ ਹਾਂ ਆਪਾਂ ਮੈਂਟਲ ਹੈਲਥ ਕਲੀਨਿਕਸ, ਡ੍ਰੌਪ ਇਨਸ ਗੁਰਦੁਆਰਿਆਂ ਦੇ ਨਾਲ ਕੋਲੈਬੋਰੇਟਿਵਲੀ। ਨਾਲੇ ਅਸੀਂ ਕਰ ਸਕਦੇ ਹਾਂ, ਗਰੁੱਪ ਰਨ ਕਰ ਸਕਦੇ ਹਾਂ ਅਸੀਂ, ਨਾਲੇ ਉਹ ਟ੍ਰੇਨਿੰਗ ਵੀ ਦੇ ਸਕਦੇ ਹਾਂ। ਜਿਹੜੇ ਗੁਰਦੁਆਰੇ ਦੇ ਕੀ ਸਟਾਫ ਆ ਉੱਥੇ, ਜਿੱਦਾਂ ਪੰਜਾਬੀ ਸਕੂਲ ਟੀਚਰਸ, ਉਹਨਾਂ ਨੂੰ ਆਪਾਂ ਟ੍ਰੇਨਿੰਗ ਵੀ ਦੇ ਸਕਦੇ ਹਾਂ ਬੇਸਿਕ ਸਕਿੱਲਸ ਦੇ ਵਿੱਚ, ਕਿਹੜੇ ਸਾਈਨ ਲੁੱਕ ਕਰਨੇ ਆ ਤਾਂ ਲੋਕਲ ਸਰਵਿਸਿਜ਼ ਨਾਲ ਕਨੈਕਟ ਕਰ ਸਕਦੇ ਹਾਂ। ਆਈ ਥਿੰਕ ਇਹ ਕੰਮ 'ਚ ਜੇ ਹਰ ਇੱਕ ਗੁਰਦੁਆਰੇ ਆਪਣੇ ਲੋਕਲ NHS ਕੈਂਪਸ ਨਾਲ ਤਾਂ ਆਪਣੇ ਲੋਕਲ ਸਾਈਕੋਥੈਰੇਪਿਸਟ ਨਾਲ ਕਨੈਕਸ਼ਨ ਕਰਨ, ਆਪਾਂ ਬਹੁਤ ਕੁਛ ਕਰ ਸਕਦੇ ਹਾਂ। ਲੌਂਗ ਵੇ ਕਰ ਸਕਦੇ। ਪ੍ਰਵੀਨ, ਇਹ ਸਟਿਗਮਾ ਕਿਉਂ ਆ ਫਿਰ ਸਾਡੇ ਗੁਰਦੁਆਰਿਆਂ 'ਚ? they're not reaching out to you guys. ਇੱਕ ਕਾਰਨ ਕੀ ਆ? ਮੇਬੀ ਉਹ ਡਰਦੇ ਆ, ਮੇਬੀ what is it? ਨਹੀਂ, ਦੇਖੋ ਪਤਾ ਕੀ ਆ, look, maybe they just haven't got the resources or the skills. Maybe I haven't got the awareness about this. So ਇਹ ਜ਼ਿੰਮੇਵਾਰੀ ਹੁਣ ਮੈਂ, ਕਿਉਂਕਿ ਹੁਣ ਮੈਨੂੰ ਪਤਾ ਵੀ ਆਹ ਪ੍ਰੋਗਰਾਮ ਜਿਹੜੇ ਸਾਡੇ ਗੁਰਦੁਆਰੇ ਦੇ ਕਮੇਟੀ ਮੈਂਬਰਸ ਜਾਂ ਜਥੇਬੰਦੀਆਂ ਦੇ ਕਾਫੀ ਦੇਖਦੇ ਆ, ਤੇ ਇਹ ਇੱਕ ਹੁਣ ਪਾਰਵੀਨ ਨੇ ਦੱਸਤਾ ਵੀ ਉੱਥੇ ਬਹੁਤ ਹੈਲਪ ਕੈਂਪ ਨੇ ਵੀ ਕਹਿਤਾ ਵੀ ਗਵਰਨਮੈਂਟ ਹਬਸ ਜਿਹੜੀ ਹੈਗੇ ਮੈਂਟਲ ਹੈਲਥ ਹਬਸ ਕ੍ਰੀਏਟ ਕਰਨ ਨੂੰ ਤਿਆਰ ਆ। ਤੇ ਪਾਰਵੀਨ ਕਹਿੰਦੇ ਅਸੀਂ ਆਊਟਰੀਚ ਕਰ ਸਕਦੇ ਸੀ, ਅਸੀਂ ਟ੍ਰੇਨਿੰਗ ਪ੍ਰੋਵਾਈਡ ਕਰ ਸਕਦੇ ਹਾਂ। ਤਾਂ ਸੋ ਇਹ ਹੁਣ ਜੇ ਕੋਈ ਇੱਥੇ ਪ੍ਰਧਾਨ ਹੈਗੇ ਜਾਂ ਸੈਕਟਰੀ ਕਮੇਟੀ ਦੇ, ਤੁਸੀਂ ਪੰਜਾਬ ਬ੍ਰੌਡਕਾਸਟ ਚੈਨਲ ਨੂੰ ਕੰਟੈਕਟ ਕਰ ਲਿਓ, ਤਾਂ ਅਸੀਂ ਇਹਨਾਂ ਦੇ ਨਾਲ ਸਿੱਧਾ ਸੰਪਰਕ ਤੁਹਾਡਾ ਕਰ ਲਵਾਂਗੇ, ਤੇ ਤੁਸੀਂ ਕੋਈ ਨਾ ਕੋਈ ਪ੍ਰੋਜੈਕਟ ਵੀ ਇਹਨਾਂ ਨਾਲ ਡਿਵੈਲਪ ਕਰ ਸਕਦੇ। ਮੇਰਾ ਖਿਆਲ ਗਵਰਨਮੈਂਟ ਫੰਡਿੰਗ ਵੀ ਦਊਗੀ ਇਹਦੇ ਬਾਰੇ। ਹਾਂਜੀ, ਫੰਡਿੰਗ ਵੀ ਅਵੇਲੇਬਲ ਇਹਦੇ ਲਈ। I want to say there is a lot of funding out there for this type of work, and ਚਾਹੁੰਦੇ ਆ ਵੀ ਆਪਣੀ ਕਮਿਊਨਿਟੀ, especially ਹੁਣ ਜਿੱਦਾਂ ਦਾ ਕੰਮ ਮੈਂ ਤਾਂ ਪਾਵਿੰਗ ਕਰਦੇ ਆ ਸਿਸਟੈਮਿਕ ਫੈਮਿਲੀ ਵਾਲੇ, ਉਹ ਚਾਹੁੰਦੇ ਆ ਆਪਣੇ ਟਾਈਪ ਆਫ ਬੰਦੇ ਏਦਾਂ ਦੀ ਟ੍ਰੇਨਿੰਗ ਕਰੇ, ਏਦਾਂ ਦੀ ਆਕੂਪੇਸ਼ਨ ਲਵੇ, ਕਮਿਊਨਿਟੀ ਵਿੱਚ ਏਦਾਂ ਸਰਵਿਸ ਕਰੇ, ਯੈਟ ਆਪਣੇ ਬੰਦੇ ਨੂੰ opportunity ਨਹੀਂ ਮਿਲਦੀ। ਹੁਣ me and Parveen, I'm just using me and Parveen as an example, we want to work with our community, but sometimes the community doesn't always want to embrace these kind of projects within the Gurdwara. One, because they don't know the awareness around it, and secondly, because they don't always have the resources. They go, "Kene paise dene a," but ape kafi paise milde a apne Gurdwariਆਂ ਦੇ ਵਿੱਚ, ਆਪਾਂ ਏਦਾਂ ਦੀਆਂ ਸਰਵਿਸਿਜ਼ ਕਾਹਤੋਂ ਨਹੀਂ ਸੈਟਅਪ ਕਰ ਸਕਦੇ? ਬਿਲਕੁਲ ਇਹ ਵੀ ਕਾਰਨ ਹੋ ਸਕਦਾ ਸੁਖਚਿੰਦਨ, ਜਿੱਦਾਂ ਹੁਣ ਮੈਂ ਕਹਿੰਦੀ ਉਹ ਰੀਚ ਆਊਟ ਤਾਂ ਨਹੀਂ ਕਰਦੇ ਵੀ ਇਹ ਸਾਡੇ ਬੱਚਿਆਂ ਨੂੰ ਜਾਂ ਜਿਹੜੇ ਟੀਨਏਜਰਸ ਨੂੰ ਗਲਤ ਪਾਸੇ ਨਾ ਲਾ ਦੇਣ, ਜਾਂ ਆਈ ਡੋਨਟ ਨੋ, ਸੋਚਣੀ ਵੀ ਹੁੰਦੀ ਕਈ ਵਾਰੀ ਏਦਾਂ। ਇਹ ਤਾਂ ਦੇਖੋ ਗੱਲਬਾਤ ਕਰਕੇ ਪਤਾ ਲੱਗਣਾ ਵੀ ਕੀ ਗੱਲ ਹੈ, ਕਿਹੜੀ ਗੱਲ ਉਹ ਅੱਗੇ ਵੱਧ ਰਹੀ। ਕਿਉਂਕਿ ਜਦੋਂ ਤੁਸੀਂ ਤੁਹਾਡੀ ਜੋ ਗੁਰਦੁਆਰਾ ਹੋਵੇ ਜਾਂ ਕੋਈ ਮਸਜਿਦ ਹੋਵੇ ਜਾਂ ਤੁਹਾਡੇ ਮੰਦਿਰ ਹੈਗੇ ਆ, ਕਮਿਊਨਿਟੀ ਦੇ ਵਿੱਚ ਬਹੁਤ ਵੱਡੀ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਤੁਸੀਂ ਉਹ ਆਪਣੇ ਦਾ ਖਿਆਲ ਰੱਖਣਾ ਹੈ। ਠੀਕ ਹੈ, ਜੇ ਉੱਥੇ ਤੁਸੀਂ ਪਾਠ ਕਰਨਾ, ਤੁਹਾਡੀ ਜਿਹੜੀ ਫੇਥ ਜਿਹੜੀ ਹੈਗੀ ਤੁਹਾਡੀ ਆਪਣਾ। ਇੱਕ ਮਿੰਟ, ਸਾਡੇ ਕਾਲ ਹੈ ਇੱਕ, ਆਪਾਂ ਕਾਲ ਲੈਂਦੇ। ਹਾਂਜੀ, ਤੁਸੀਂ ਲਾਈਵ ਆ? ਹਾਂਜੀ, ਤੁਸੀਂ ਅੱਜ ਦੇ ਪ੍ਰੋਗਰਾਮ ਤੇ ਕੀ ਕਹਿਣਾ ਚਾਹੋਗੇ? Well, just about the, mental health of children. Yeah. Whose parents are undergoing separation in the Asian community. Okay.
So you want, yeah, we've got expert actually working in that field. Cam works in that field. Cam, tell us about when there's separation and divorce. How does the mental health get affected there? Yeah. How does when, especially in Asian children, Okay. how does the mental health? All right, I'm going to put that to Cam. So thanks for that, and Cam will respond. Andy, Cam, just say a bit more about how does the separation affect children? Maybe younger children, teenagers, different age groups. Well, it affects all children, separation does, because there's a real change. Change ਹੋ ਜਾਂਦਾ children ਦੇ ਲਾਈਫ ਵਿੱਚ ਜਿੱਥੇ ਦੋ ਮਾਂ ਪਿਓ ਦੇ ਨਾਲ ਰਹਿਣਾ ਦੋ ਘਰਾਂ ਦੇ ਵਿੱਚ ਰਹਿਣਾ ਨਿਆਣਿਆਂ ਨੂੰ ਉਹ ਸਫ਼ਰ ਕਰਨਾ ਪੈਣਾ ਆ ਇੱਕ ਘਰ ਤੋਂ ਦੂਸਰੇ ਘਰ ਦੇ ਵਿੱਚ ਕਾਫੀ ਟਰਮੋਲ ਹੋ ਜਾਂਦੀ ਆ ਨਿਆਣੇ ਨੂੰ ਬੱਚੇ ਨੂੰ ਜਦੋਂ ਇਹ ਟ੍ਰਾਂਜੀਸ਼ਨ ਕਰਨਾ ਸੋਚਣਾ ਵੀ ਹੈ ਸਪੈਸ਼ਲੀ ਫॉर ਅ ਯੰਗਰ ਚਾਈਲਡ ਉਹਨੂੰ ਪਤਾ ਨਹੀਂ ਵੀ ਮੇਰਾ ਮਾਂ ਮੈਂ ਕਿੱਦਾਂ ਰਹਿਣਾ ਆ ਸਟੈਬਿਲਿਟੀ ਨਹੀਂ ਹੋਮ ਦੇ ਵਿੱਚ ਕਿੱਦਾਂ ਮੈਂ ਰਹਿਣਾ ਆ ਕੀ ਮੇਰੀ ਲਾਈਫ ਹੋਣੀ ਆ ਕੌਣ ਮੈਂ ਬੰਦਾ ਸੋ ਜਿਹੜਾ ਫਰੀਕੁਐਂਟ ਸਪੈਸ਼ਲੀ ਜੇ ਕੌਨਫਲਿਕਟ ਆ ਤੁਹਾਡੇ ਬੱਚਿਆਂ ਮਾਂ ਪਿਓ ਦੇ ਵਿੱਚ ਉਹ ਕਾਫੀ ਅਸਰ ਆਪਦੇ ਨਿਆਣਿਆਂ ਤੇ ਪੈਂਦਾ ਆ ਨਾਲ and those are early signs of mental health for our children especially as they're progressing to teenage and for teenagers it makes it even more harder. ਹਾਂਜੀ ਸੁਖਜਿੰਦਰ ਤੁਸੀਂ ਆਉਣਾ ਚਾਹੁੰਦੇ ਇੱਥੇ ਮੈਂ ਹਾਂਜੀ ਇਹ ਕਹਿਣਾ ਚਾਹੁੰਦੀ ਸੀ ਵੀ ਦੇਖੋ ਜਦੋਂ ਬੱਚਿਆਂ ਦੀ ਸੈਪਰੇਸ਼ਨ ਮਾਂ-ਬਾਪ ਦੀ ਸੈਪਰੇਸ਼ਨ ਹੁੰਦੀ ਆ ਤੇ ਬੱਚਿਆਂ ਤੇ ਅਸਰ ਪੈਂਦਾ ਹੀ ਪੈਂਦਾ ਹੈ ਪਰ ਉਹਦਾ ਇੱਕ ਹੋਰ ਵੀ ਪੈਂਦਾ ਕਿ ਜੇ ਬੱਚੇ ਜੋ ਫਰਜ਼ ਕੀਤਾ ਕਿ ਮਾਂ-ਬਾਪ ਦੇ ਉਹ ਜਿਹੜਾ ਤੁਹਾਡਾ ਘਰ ਹੈ ਉਹ ਕਿਸੇ ਨਾ ਕਿਸੇ ਗੱਲ ਕਰਕੇ ਤੁਹਾਡੀ ਘਰ ਦੇ ਵਿੱਚ ਉਹ ਜਿੱਦਾਂ ਆਪਣੇ ਇਹਨਾਂ ਕਿਹਾ ਖੈਮਨੇ ਕਿ ਤੁਹਾਡੇ ਕੋਲ ਕੌਨਫਲਿਕਟ ਹੈ ਜੋ ਲੜਾਈ ਝਗੜਾ ਰਹਿੰਦਾ ਚਿੜ 24 ਘੰਟੇ ਰਹਿੰਦੀ ਆ ਜਦ ਬੱਚੇ ਉਹ ਵੀ ਬੱਚਿਆਂ ਲਈ ਗਲਤ ਹੈ ਜਿਹੜਾ ਕੌਨਫਲਿਕਟ ਹੈ ਜੇ ਅਸੀਂ ਘਰ ਵਿੱਚ ਹਾਂਜੀ ਕਈ ਵਾਰੀ ਕਿ ਬਹੁਤ ਜ਼ਿਆਦਾ ਇਨਫੈਕਟ ਆਈ ਵੁੱਡ ਸੇ ਮੈਜੋਰਿਟੀ ਤੁਸੀਂ ਕਹੋਗੇ ਨਾ ਵੀ ਉਹ ਲੋਕੀ ਕਹਿੰਦੇ ਵੀ ਤੁਸੀਂ ਭਾਵੇਂ ਜੋ ਮੁਸ਼ਕਲਾਂ ਆਪਸ ਚ ਹੈਗੀਆਂ ਤੁਸੀਂ ਬਸ ਇਕੱਠੇ ਰਹੀ ਚਲੋ ਉਹ ਵੀ ਬੱਚੇ ਲਈ ਉਹਦੇ ਵੀ ਮੈਂਟਲ ਹੈਲਥ ਉਹ ਵੀ ਗਲਤ ਹੈ ਕਿਉਂਕਿ ਜਦੋਂ ਜੇ ਉਹ ਬੱਚਾ ਉਸ ਮਾਹੌਲ ਦੇ ਵਿੱਚ ਰਹੂਗਾ ਜਿਹਦੇ ਉੱਤੇ 24 ਘੰਟੇ ਉਹਨਾਂ ਨੂੰ 24 ਘੰਟੇ ਕਿ ਮੋਸਟ ਆਫ ਦਾ ਟਾਈਮ ਉਹ ਜਿਹੜਾ ਇਨਵਾਇਰਮੈਂਟ ਕਰਦਾ ਹੈਗਾ ਖੁਸ਼ ਨਹੀਂ ਹੈਗਾ ਲੜਾਈ ਝਗੜਾ ਚਿੜਚਿੜ ਹੁੰਦੀ ਰਹਿੰਦੀ ਹੈ ਤੇ ਉਹਦੀ ਨੁਕਤਾਚੀਨੀ ਕਰਤੀ ਉਹ ਜੇ ਖੁਸ਼ ਪਰਿਵਾਰ ਨਹੀਂ ਹੈਗਾ ਨਾ ਉਹਦਾ ਵੀ ਅਸਰ ਬੱਚੇ ਤੇ ਪੈਂਦਾ ਹੈ ਤੇ ਇਹ ਮੈਂਟਲ ਹੈਲਥ ਬੱਚਿਆਂ ਦੀ ਅਸੀਂ ਏਦਾਂ ਹੀ ਅਸੀਂ ਉਹਨਾਂ ਦੀ ਬੈਟਰ ਕਰ ਸਕਦੇ ਹਾਂ ਵੀ ਬੱਚਿਆਂ ਦੇ ਉਹਨਾਂ ਨਾਲ ਇੱਕ ਤਾਂ ਉਹਨਾਂ ਨਾਲ ਗੱਲ ਕਰੀਏ ਖੁੱਲ ਕੇ ਉਹਨਾਂ ਨੂੰ ਗੱਲ ਕਰਕੇ ਸਮਝਾਈਏ ਉਹਨਾਂ ਨੂੰ ਵੀ ਆਹ ਹੋ ਰਿਹਾ ਤਾਂ ਜੋ ਬੱਚੇ ਨਾ ਜਿਹੜੇ ਅਨਸਰਟਨ ਨਾ ਫੀਲ ਕਰਨ ਉਹਨਾਂ ਨੂੰ ਪਤਾ ਹੋਵੇ ਕੀ ਹੋਣਾ ਚਾਹੀਦਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਇੱਕ ਹੁੰਦਾ ਵੀ ਬੱਚਿਆਂ ਨੂੰ ਕਿ ਜੇ ਮੈਂ ਮਾਂ ਦੀ ਸੁਣ ਲਈ ਤਾਂ ਮੇਰੇ ਪਿਓ ਨੇ ਨਹੀਂ ਪਿਓ ਮੈਨੂੰ ਗੁੱਸੇ ਹੋ ਜਾਣਾ ਉਹਦੀ ਸੁਣੀ ਮਾਂ ਦੇਣੀ ਆ ਇੱਥੇ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਬੱਚਿਆਂ ਤੇ ਆਪਣੀਆਂ ਲੋੜਾਂ ਜਿਹੜੀਆਂ ਆਪਣੀਆਂ ਤੁਹਾਡੀਆਂ ਹੈਗੀਆਂ ਮੁਸ਼ਕਲਾਂ ਉਹ ਬੱਚਿਆਂ ਤੇ ਨਾ ਸੁੱਟੋ ਬੱਚਿਆਂ ਨੂੰ ਤੁਸੀਂ ਸੰਭਾਲੋ ਦੋਨੋਂ ਹਾਂਜੀ ਤੁਸੀਂ ਹਾਂਜੀ ਮੈਂ ਤੁਹਾਡੇ ਹੋਣਾ ਸੀ ਇੱਕ ਪੁਆਇੰਟ ਤੇ ਜਿੱਦਾਂ ਮੈਂ ਸ਼ੁਰੂਆਤ ਤੇ ਗੱਲ ਇਹਦੇ ਨਾਲ ਹੀ ਲਿੰਕ ਆ ਜਿਹੜੀ ਮੈਂ ਕਰਦੀ ਸੀ ਜਿਹੜੀ ਰਿਵਿਊ ਕੀਤੀ ਗਈ ਸੀਗੀ ਉਹਦੇ ਵਿੱਚ ਉਹਨਾਂ ਨੇ ਇਹ ਕੱਢਿਆ ਸੀ ਵੀ ਜਿਹੜੇ ਕਈ ਪੈਰੈਂਟਸ ਆ ਉਹ ਪ੍ਰੋਫੈਸ਼ਨਲਸ ਤੋਂ ਡਰਦੇ ਆ ਵੀ ਇਹਨਾਂ ਨੇ ਸਾਡਾ ਕਲਚਰ ਸਾਡੇ ਵਿਗਾੜ ਪਾ ਦੇਣਾ ਤਾਂ ਜਦੋਂ ਅਸੀਂ ਵੀ ਕਰਦੇ ਸੀ ਇਹ ਕਹਿੰਦੇ ਸੀ ਸੋਸ਼ਲ ਵਰਕਰ ਤੋਂ ਬਚ ਕੇ ਰਹੋ ਇਹਨੀ ਤੁਹਾਡੇ ਪਰਿਵਾਰ ਤੋੜ ਦੇਣੇ ਆ ਥੋੜਾ ਜਿਹਾ ਇਹਦੇ ਬਾਰੇ ਦੱਸੋ ਕਿ ਜਿਹੜੇ ਮੈਂਟਲ ਹੈਲਥ ਵਰਕਰਸ ਆ ਜਾਂ ਸਪੋਰਟ ਵਰਕਰਸ ਕੀ ਇਹਨਾਂ ਦੀ ਖੁਆਇਸ਼ ਵੀ ਇਹ ਪਰਿਵਾਰਾਂ ਨੂੰ ਤੋੜਿਆ ਜਾਵੇ ਜਾਂ ਜੋੜਿਆ ਜਾਵੇ ਅਸੀਂ ਪ੍ਰੋਫੈਸ਼ਨਲ ਦਾ ਇਹ ਵੀ ਹੁੰਦਾ ਵੀ ਪਰਿਵਾਰ ਨੂੰ ਅਸੀਂ ਰਿਸੋਰਸ ਸਮਝਦੇ ਹਾਂ ਇੱਕ ਹੌਸਲਾ ਸਮਝਦੇ ਹਾਂ ਵੀ ਇਹਦੀ ਪਰਿਵਾਰ ਦੀ ਸਪੋਰਟ ਦੇ ਨਾਲ ਮੈਂਟਲ ਹੈਲਥ ਸਗੋਂ ਠੀਕ ਹੁੰਦੀ ਆ ਹੁਣ ਅਸੀਂ ਜਿਹੜੇ ਪ੍ਰੋਫੈਸ਼ਨਲ ਆ ਅਸੀਂ ਬੱਚੇ ਨੂੰ ਇੱਕ ਵਾਰੀ ਵੀਕ 'ਚ 1 ਘੰਟੇ ਲਈ ਦੇਖਣਾ ਟ੍ਰੀਟਮੈਂਟ ਲਈ ਬਾਕੀ ਦਾ ਟਾਈਮ ਬੱਚਾ ਆਪਣੇ ਪਰਿਵਾਰ ਦੇ ਨਾਲ ਆ ਸੋ ਫੈਮਿਲੀ ਥੈਰੇਪੀ ਇਸੇ ਲਈ ਅਸੀਂ ਦੇਈਦੀ ਆ ਸਾਨੂੰ ਪਤਾ ਫੈਮਿਲੀ ਥੈਰੇਪੀ ਗਵਰਨਮੈਂਟ ਨੇ ਨਾਈਸ ਗਾਈਡਲਾਈਨ ਨੇ ਕਿਹਾ ਜਿਨ੍ਹਾਂ ਕੋਲ ਜ਼ਿਆਦਾ ਸਿਵੀਅਰ ਡਿਪਰੈਸ਼ਨ ਆ ਉਹਦੇ ਲਈ ਰਿਕਵਰੀ ਫੈਮਿਲੀ ਥੈਰੇਪੀ ਨਾਲ ਉਹਦਾ ਹੱਲ ਆ ਟ੍ਰੀਟਮੈਂਟ ਹੁੰਦਾ ਠੀਕ ਹੁੰਦੀ ਆ 5, 6, 7 ਸਾਲ ਰੀਲੈਪਸ ਨਹੀਂ ਬੱਚਾ ਹੁੰਦਾ ਜੇ ਫੈਮਿਲੀ ਥੈਰੇਪੀ ਉਹਨਾਂ ਨੂੰ ਟ੍ਰੀਟਮੈਂਟ ਮਿਲੀ ਹੁੰਦੀ ਆ ਸੋ ਪਰਿਵਾਰ ਨੂੰ ਅਸੀਂ ਤੋੜਨਾ ਨਹੀਂ ਚਾਹੁੰਦੇ ਅਸੀਂ ਪਰਿਵਾਰ ਨੂੰ ਹੌਸਲਾ ਸਮਝਦੇ ਹਾਂ ਵੀ ਪਰਿਵਾਰ ਦੇ ਨਾਲ ਇਹਨੂੰ ਇਕੱਠਾ ਕਰਕੇ ਸਮਝ ਕਰਕੇ ਕਮਿਊਨੀਕੇਸ਼ਨ ਇੰਪਰੂਵ ਕਰਕੇ ਬੱਚੇ ਦੀ ਮੈਂਟਲ ਹੈਲਥ ਠੀਕ ਹੋ ਜਾਂਦੀ ਆ ਸਭ ਰਿਕਵਰੀ ਲੌਂਗ ਟਰਮ ਹੁੰਦੀ ਆ
I just wanted to come back on another thing. ਇੱਥੇ ਵੀ ਗੱਲ ਕਰ ਲਿਓ, but we haven't really talked about siblings. ਵੀ ਜਦੋਂ ਇੱਕ ਸਿਬਲਿੰਗ ਦੀ ਮੈਂਟਲ ਹੈਲਥ ਤੇ ਦੂਜਿਆਂ ਨਾਲ ਕਿੱਦਾਂ ਇਹਦੇ ਬਾਰੇ ਡਾਇਨਾਮਿਕ ਕੰਪੇਅਰ ਜਿੱਦਾਂ ਕਈ ਵਾਰੀ ਉਹ ਕੰਪੈਰੀਜ਼ਨ ਹੋ ਜਾਂਦਾ, ਕਈ ਵਾਰੀ ਡਾਇਨਾਮਿਕ ਵੀ ਹੋ ਜਾਂਦਾ, ਕਈ ਵਾਰੀ ਸਿਬਲਿੰਗ ਸਪੋਰਟ ਕਰਦੇ ਇੱਕ ਦੂਜੇ ਦੀ। I think ਦੋਨੇ ਤਰ੍ਹਾਂ ਕਿ ਕਦੀ ਕਦੀ ਸਿਬਲਿੰਗਸ ਸੋਚਦੇ ਆ ਵੀ ਸਪੈਸ਼ਲੀ ਜਿਹੜਾ ਇੱਕ ਬੱਚਾ ਜ਼ਿਆਦਾ ਪ੍ਰੋਬਲਮ ਆ ਉਹ ਸੋਚਦੇ ਆ ਪ੍ਰੋਬਲਮ ਆ ਉਹ that's the problem child। ਪੈਰੈਂਟਸ ਦੀ ਅਟੈਂਸ਼ਨ ਉਸ ਸਿਬਲਿੰਗ ਦੇ ਵੱਲ ਜ਼ਿਆਦਾ ਹੋ ਜਾਂਦੀ ਆ ਵੀ ਉਹ ਇਹਨੂੰ ਜ਼ਿਆਦਾ ਸਪੋਰਟ ਚਾਹੀਦਾ ਆ। ਫਿਰ ਸਮਟਾਈਮਸ ਦੂਸਰੇ ਸਿਬਲਿੰਗ ਸੋਚਦੇ ਆ ਵੀ ਉਹ ਮਾਂ ਪਿਓ ਮੇਰੀ ਨਹੀਂ ਲੁੱਕ ਆਫਟਰ ਕਰਦੇ ਔਰ ਮੈਨੂੰ ਆਹ ਸਾਰਾ ਕੁਛ ਕਰਨਾ ਪੈਂਦਾ ਆ ਔਰ ਮੈਨੂੰ ਹਮੇਸ਼ਾ ਕਹਿੰਦੇ ਆ ਕਰਕੇ ਦੂਸਰਾ ਸਿਬਲਿੰਗ ਨਹੀਂ ਏਦਾਂ ਕਰਦਾ। ਫਿਰ ਟੈਨਸ਼ਨ ਵੀ ਹੋ ਜਾਂਦੀ ਆ ਸਿਬਲਿੰਗਸ ਬਾਰੇ ਵੀ, ਸਪੈਸ਼ਲੀ ਜੇ ਸਿਬਲਿੰਗ ਦੀ ਉਮਰ ਦੀ ਏਜ ਦੀ ਡਿਫਰੈਂਸ ਵੀ ਹੈਗੀ ਆ, ਸਪੈਸ਼ਲੀ ਜੇ ਤੁਹਾਡੇ ਕੋਲ ਟੀਨਏਜਰ ਆ ਨਾਲੇ ਫਿਰ ਯੰਗਰ ਸਿਬਲਿੰਗ ਆ ਜਿਹੜਾ ਜੂਨੀਅਰ ਸਕੂਲ ਵਿੱਚ ਆ। ਉਹ ਟੀਨਏਜਰ ਸਮਟਾਈਮ ਸੋਚਦਾ ਵੀ ਮੈਨੂੰ ਨਿਗਲੈਕਟ ਕਰਦਾ ਆ, ਉਹ ਮੈਨੂੰ ਸਾਹਮਣਾ ਪੈਂਦਾ ਆ। ਸਪੈਸ਼ਲੀ ਜਿੱਦਾਂ ਆਪਣੇ ਨਵੇਂ ਫੈਮਲੀਜ਼ ਆਏ ਆ ਉਹਨਾਂ ਨੂੰ ਕੰਮ ਤੇ ਵੀ ਜਾਣਾ ਪੈਣਾ ਆ, ਹੋਰ ਕੰਮ ਵੀ ਕਰਨਾ ਪੈਣਾ। ਆਪਾਂ ਆਪਣੇ ਵੱਡੇ ਨਿਆਣਿਆਂ ਨੂੰ ਕਹਿ ਦਿੰਦੇ ਆ ਉਹਦੀ ਖਿਆਲ ਰੱਖਣੀ ਆ। ਸੋ ਕਾਫੀ ਪ੍ਰੈਸ਼ਰ ਵੀ ਏਦਾਂ ਸਿਬਲਿੰਗ ਦੇ ਵਿੱਚ ਪੈ ਜਾਂਦਾ ਆ। I would like to come in there and add ਸਾਡੇ siblings ਦੇ ਵਿੱਚ ਸਪੈਸ਼ਲੀ ਜੇ ਜੈਂਡਰ ਡਿਫਰੈਂਸ ਵੀ ਆ ਹਨਾ, ਕੁੜੀਆਂ ਨੂੰ ਹੁੰਦਾ ਮੁੰਡਿਆਂ ਨੂੰ ਬੈਟਰ ਟਰੀਟ ਕਰਦੇ ਆ, ਮੁੰਡਿਆਂ ਨੂੰ ਹੁੰਦਾ ਮੇਰੀ ਸਿਸਟਰ ਨੂੰ ਕੁੜੀਆਂ ਨੂੰ। ਸੋ ਸਾਡੇ ਕਲਚਰ ਜਿਹੜੀ ਸਾਡੀ ਕਮਿਊਨਿਟੀ 'ਚ ਆ ਜਿਹਦਾ ਜੈਂਡਰ ਵੀ ਆ ਉਹਦਾ ਵੀ ਬਹੁਤ ਕਈ ਫਰਕ ਹੁੰਦਾ ਆ। ਕਿੱਦਾਂ ਬੱਚਿਆਂ ਨੂੰ ਲੱਗਦਾ ਵੀ ਕਿੱਦਾਂ ਸਾਡਾ ਜਾਂ ਫਰਕ ਕਰਦੇ ਆ ਕਿ ਨਹੀਂ ਫਰਕ ਕਰਦੇ, ਇਹ ਵੀ ਕਾਫੀ ਪ੍ਰੈਸ਼ਰ ਪਾਉਂਦਾ ਆ ਬੱਚਿਆਂ ਤੇ। ਪਰਵੀਨ ਜਿੱਦਾਂ what help and resources available for parents ਜਿੱਦਾਂ ਉਹਨਾਂ ਨੂੰ ਅੰਡਰਸਟੈਂਡ ਕਰਨ ਨੂੰ ਐਡਰੈਸ ਕਰਨ ਨੂੰ ਜਿਹੜੀ ਮੈਂਟਲ ਹੈਲਥ ਆ ਜਿਹੜੇ ਨੀਡਸ ਆ ਉਹਨਾਂ ਜਿੱਦਾਂ। ਸੋ ਇੱਕ ਤਾਂ ਅਸੀਂ ਵੈਬਸਾਈਟਸ ਨੇ ਜਿੱਦਾਂ ਹੈਲਪਲਾਈਨਸ ਵੀ ਕਾਫੀ ਹੈ, ਜਿੱਦਾਂ ਜਿਹੜੇ ਆਪਣੀ ਪੰਜਾਬੀ ਕਮਿਊਨਿਟੀ ਲਈ ਆ ਜਿੱਦਾਂ NHS ਥਰੂ ਤਾਂ ਡਿਫਰੈਂਟ ਲੈਂਗੁਏਜ ਦੇ ਵਿੱਚ ਲੀਫਲੇਟ ਮਿਲ ਜਾਂਦੇ ਆ ਹਨਾ, ਡਿਪਰੈਸ਼ਨ ਐਂਗਜ਼ਾਇਟੀ ਅੰਡਰਸਟੈਂਡ ਕਰਨ ਨੂੰ। ਇੱਕ ਤਾਂ ਕਾਫੀ ਹੈਲਪਲਾਈਨਸ ਵੀ ਆ ਮਾਈਂਡਡ ਫॉर ਫੈਮਲੀਜ਼, ਉੱਥੇ ਸਾਰੀ ਇਨਫੋਰਮੇਸ਼ਨ ਹੈਗੀ ਆ ਵੀ ਕਿਹੜੇ ਸਾਈਨ ਆ ਕਿਹੜੇ ਸਿੰਪਟਮ ਆ ਕਿੱਥੋਂ ਮਦਦ ਮਿਲਦੀ ਆ। ਤੁਸੀਂ ਆਪਣੇ ਡਾਕਟਰ ਦੇ ਕੋਲ ਵੀ ਜਾ ਕੇ ਐਡਵਾਈਸ ਲੈ ਸਕਦੇ ਆ, ਉਹ ਵੀ ਪਹਿਲਾਂ ਐਡਵਾਈਸ ਦੇ ਦਿੰਦੇ ਆ। ਬਾਕੀ ਦੇ ਆ ਜਿੱਦਾਂ ਮੈਂ ਤੁਹਾਨੂੰ ਜਿਹੜੀ ਸਿਵੀਅਰ ਡਿਪਰੈਸ਼ਨ ਆ ਜਦੋਂ ਜ਼ਿਆਦਾ ਹੀ ਸਿਵੀਅਰ ਮੈਂਟਲ ਹੈਲਥ ਪ੍ਰੋਬਲਮ ਆਵੇ ਤੁਹਾਡੀ ਡਾਕਟਰ ਥਰੂ ਚਾਈਲਡ ਐਂਡ ਐਡੋਲੈਸੈਂਟ ਮੈਂਟਲ ਹੈਲਥ ਸਰਵਿਸ ਜੋ NHS ਦੇ ਵਿੱਚ ਆ ਉਹਨਾਂ ਥਰੂ ਸਪੋਰਟ ਮਿਲ ਜਾਂਦੀ ਆ। ਤਾਂ ਫੈਮਿਲੀ ਥੈਰੇਪੀ CBT ਕਈ ਤਰ੍ਹਾਂ ਟੋਕਿੰਗ ਥੈਰੇਪੀਜ਼ ਮਿਲ ਜਾਂਦੀਆਂ ਆ। ਸੁਖਚੰਦਰ ਮੈਂ ਤੁਹਾਡੇ ਤੋਂ ਆਉਣਾ ਕਿਉਂਕਿ ਇੱਕ ਕਈ ਵਾਰੀ ਸਾਡੇ ਜਿਹੜੇ ਪੇਰੈਂਟਸ ਆ ਸ਼ਾਇਦ ਪ੍ਰੋਫੈਸ਼ਨਲਸ ਨਾ ਹੋ ਕੇ ਵੀ ਜਿਹੜੇ ਹੋ ਰਿਹਾ ਉਹ ਕਈ ਵਾਰੀ ਪੀਰਾਂ ਕੋਲ ਚਲ ਜਾਂਦੇ ਆ, ਬਾਬਿਆਂ ਕੋਲ ਚਲ ਜਾਂਦੇ ਆ, ਬੱਚਿਆਂ ਨੂੰ ਲੈ ਜਾਂਦੇ ਆ, ਉਹਨਾਂ ਤੋਂ ਕੋਈ ਨਾ ਕੋਈ ਕਹਿੰਦੇ ਵੀ ਇਹਨਾਂ ਨੂੰ ਕੁਛ ਖਿਲਾਇਆ ਆ, ਉਹਨਾਂ ਤੋਂ ਕਈ ਵੀ ਤਵੀਤਾਂ ਲੈ ਆਉਂਦੇ ਜਾਂ ਹੋਰ ਇੱਦਾਂ ਦੇ ਕਾਲੇ ਜਾਦੂ। ਕੀ ਇਹ ਚੰਗੀ ਗੱਲ ਆ ਵੀ ਤਾਂ ਇਹਨਾਂ ਨੂੰ ਇਹ ਕਰਨਾ ਚਾਹੀਦਾ ਜਾਂ ਇਹਦੇ ਚੋਂ ਵੀ ਆਪਾਂ ਨੂੰ ਥੋੜਾ ਜਿਹਾ ਐਜੂਕੇਸ਼ਨ ਲੈਣਾ ਚਾਹੀਦਾ ਵੀ ਸ਼ਾਇਦ ਇਹ ਨੁਕਸਾਨ ਨਹੀਂ ਕਰ ਸਕਦਾ ਇੱਦਾਂ ਦੇ ਕੰਮ, ਕਿਉਂਕਿ ਸਿੱਖੀ ਦੇ ਅਗੇਂਸਟ ਹੈਗਾ ਇਹ। ਦੇਖੋ ਇਹ ਸਿੱਖੀ ਦੇ ਅਗੇਂਸਟ ਵੀ ਹੈਗਾ, ਪਰ ਇਹਦੇ ਵਿੱਚ ਜਿਹੜਾ ਇਹ ਲੋਕ ਕਹਿੰਦੇ ਜੀ ਕਿਸੇ ਨੂੰ ਕੁਛ ਕਰਾ ਦਿੱਤਾ ਜੀ ਇਹਨਾਂ ਨੇ ਇਹਦੇ ਤੇ ਛਾਇਆ ਹੋ ਗਈ ਇਹਦੀ ਫਲਾਣਾ ਹੋ ਗਈ, ਕੋਈ ਕੁਛ ਸੁਣਦੇ ਆ। ਉਹ ਕਈ ਵਾਰ ਨੂੰ ਹੁੰਦਾ ਕਹਿੰਦੇ ਸਪਿਰਿਟ ਪੋਜੈਸ਼ਨ ਜਿਹੜੀ ਵੀ ਇਹਦੇ ਚ ਜਿੰਨ ਵੜ ਗਏ, ਇਹਦੇ ਭੂਤ ਵੜ ਗਏ, ਇਹਦੇ ਕਿਸੇ ਨੂੰ ਕੁਛ ਹੋ ਗਿਆ, ਉਹ ਬੱਚਿਆਂ ਨੂੰ ਉਹ ਬਹੁਤ ਗਲਤ ਪਾਸੇ ਤੁਰ ਪੈਂਦੇ ਆ। ਦੇਖੋ ਬਾਬਿਆਂ ਨੇ ਜਿਹੜੇ ਹੈ ਉਹਨਾਂ ਨੇ ਦੇਖੋ ਮੇਰਾ ਐਕਸਪੀਰੀਅੰਸ ਹੈ, ਮੈਨੂੰ ਨਹੀਂ ਪਤਾ ਹੋਰ ਉੱਥੇ ਹੋਣਗੇ ਜਿਹੜੇ ਬਾਬਾ ਇੱਥੇ ਐਕਸਪਰਟ ਜੇ ਕਰ ਸਕਦੇ ਆ ਠੀਕ ਤਾਂ ਸਾਨੂੰ ਦੱਸਣ, ਪਰ ਮੇਰਾ ਤਾਂ ਜਿੱਥੋਂ ਤੱਕ ਮੈਂ ਹਾਂਜੀ ਉਹ ਉੱਥੇ ਆਪਣੇ ਪੈਸੇ ਉਹ ਬਾਬਿਆਂ ਦੇ ਕੋਲੇ ਗਏ, ਉਹਨਾਂ ਨੇ ਪੈਸੇ ਜੇਬ ਚ ਪਾਈ, ਚਲੋ ਜੀ ਤੁਹਾਡੀ ਪ੍ਰੋਬਲਮ ਹੋ ਗਈ ਆ ਜੀ ਤੈਨੂੰ ਤਬੂਤੀ ਦੇ ਕੀ ਹੁੰਦੇ ਆ ਸਾਰਾ ਕੁਛ ਦੇ ਕੇ ਘਰ ਨੂੰ ਤੋਰ ਦਿੰਦੇ ਆ। ਪਰ ਮੈਨੂੰ ਤਾਂ ਨਹੀਂ ਲੱਗਦਾ ਹੈਗਾ ਕਿ ਇਹਦਾ ਕੋਈ ਫਾਇਦਾ ਹੁੰਦਾ ਹੈ ਇਹਦੇ ਵਿੱਚ। ਤੁਸੀਂ ਆਉਣਾ ਸੀ ਇੱਥੇ ਆਉਣਾ ਸੀ। You wanted to come? Faith healers. What about faith healers? Rather than going to faith healers, I recommend parents to go on parenting courses because they might be more beneficial. And there's lots of parenting courses online. You know, ਆਪਾਂ ਬਾਬੇ ਕੋ ਜਾਂਦੇ ਆ ਵੀ ਮੈਂ ਇਹਨੂੰ ਕਿੱਦਾਂ ਇਹਨੂੰ ਬਿਠਾਵਾਂ, ਮੈਂ ਏਦਾਂ ਕਿੱਦਾਂ there's lots of online parenting courses like Triple P, Solihull approach. These are like very, very good early signs
ਜੇ ਤੁਸੀਂ ਡਿਫਿਕਲਟੀ ਆ, ਜੇ ਤੁਸੀਂ ਸੋਚਦੇ ਆ ਮੇਰੇ ਬੱਚੇ ਨੂੰ ਕੋਈ ਪ੍ਰੋਬਲਮ ਆ, ਉਹ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿੱਦਾਂ ਇਹਨੂੰ ਪੈਰੈਂਟ ਕਰਾਂ, ਮੈਂ ਕਿੱਦਾਂ ਇਹਨੂੰ ਹੌਂਸਲਾ ਦੇਵਾਂ, ਮੈਂ ਕਿੱਦਾਂ ਆਹ ਕਰਾਂ, ਕਾਫੀ ਆਨਲਾਈਨ ਹੁਣ ਟ੍ਰੇਨਿੰਗ ਮਿਲਦੀ ਆ। ਜੇ ਤੁਹਾਨੂੰ ਪਤਾ ਨਹੀਂ, ਤੁਸੀਂ ਸਕੂਲਾਂ ਦੇ ਵਿੱਚ ਕਾਫੀ ਇਹ ਪ੍ਰੋਗਰਾਮ ਸੈੱਟ ਕਰਦੇ ਆ, ਤੁਸੀਂ ਸਕੂਲ ਦੇ ਵਿੱਚ ਜਾਵੋ, ਤੁਹਾਨੂੰ ਬਾਬਿਆਂ ਦੀ ਲੋੜ ਨਹੀਂ ਜਾਣ ਲਈ। ਕਾਫੀ ਐਜੂਕੇਟਿਡ ਪੀਪਲ ਜਿੱਥੇ ਤੁਹਾਨੂੰ ਪ੍ਰੋਪਰ ਐਡਵਾਈਸ ਮਿਲ ਸਕਦੀ ਆ, ਉਹਨਾਂ ਜਾ ਸਕਦੇ। ਤੁਸੀਂ ਚਿਲਡਰਨ ਸੈਂਟਰ ਨੂੰ ਜਾ ਸਕਦੇ ਆ ਜੇ ਤੁਹਾਡੇ ਬੱਚੇ 5 ਸਾਲ ਤੋਂ ਥੱਲੇ ਆ, ਕਾਫੀ ਸਪੋਰਟ ਉੱਥੇ ਵੀ ਮਿਲਦੀ ਆ, ਨਾਲੇ ਫ੍ਰੀ ਆ ਇਹ ਕੋਰਸਿਸ, ਤੁਹਾਨੂੰ ਪੈਸੇ ਨਹੀਂ ਦੇਣੇ ਪੈਣੇ ਇਹਦੇ ਬਾਰੇ। ਸੋ ਕਾਫੀ ਪਲੇਸਿਸ ਆ ਤੁਸੀਂ ਜਾ ਸਕਦੇ ਆ ਜਿੱਥੇ ਏਦਾਂ ਦੀ ਤੁਹਾਨੂੰ ਸਪੋਰਟ ਮਿਲ ਸਕਦੀ ਆ। ਪਰ ਬਾਬਿਆਂ ਕੋਲ ਨਾ ਜਾਵੋ, ਬਾਬਿਆਂ ਤੋਂ ਉਹਦਾ ਕੋਲ ਨਾ ਮੈਂ ਮਿਹਨਤ ਕਰਦੀ ਆ ਬਾਬੇ ਕੋਲ ਕਰਕੇ, they're not qualified and they're not trained। ਮੈਂ ਤੁਹਾਡੇ ਉੱਤੇ ਆਉਣੀ ਆ, ਜਿੱਦਾਂ ਆਪਣੇ ਗੁਰਸਿੱਖ ਆ, ਸਭ ਸੁਰਤ ਆ, ਤਾਂ ਮੈਂ ਕਹਿੰਦੀ ਗੁਰਬਾਣੀ ਚੋਂ ਬਹੁਤ ਕੁਛ ਮਿਲਦਾ, ਮੈਂ ਨਹੀਂ ਕਹਿੰਦੀ ਨਹੀਂ ਮਿਲਦਾ, ਪਰ ਜਿੱਦਾਂ ਕਹਿੰਦੇ ਇਹਦੇ ਹੱਦ ਲੱਗ ਜਾਵੇ ਆ ਨਾ ਮੈਂਟਲ ਹੈਲਥ ਨੂੰ, ਤਾਂ ਉਹ ਫਿਰ ਤੁਹਾਨੂੰ ਪ੍ਰੋਫੈਸ਼ਨਲ ਤੋਂ ਜਾਣਾ ਪੈਂਦਾ। ਤੁਸੀਂ ਇਹਦੇ ਬਾਰੇ ਕੀ ਸੋਚਦੇ ਆ, ਇਹ ਸਹੀ ਗੱਲ ਆ? Can I comment? I think there's a spectrum. Is there a fine line? Is there a fine line? ਮੈਂ ਕਿ ਜਿੱਦਾਂ ਹੁਣ ਜੇ ਅਸੀਂ ਸੋਚਦੇ ਹਾਂ ਮੈਂਟਲ ਹੈਲਥ ਜਿਹੜੀ ਟ੍ਰੀਟਮੈਂਟ ਹੈ ਨਾ, ਉਹ ਜੇ ਸਾਨੂੰ ਪਤਾ ਐਂਗਜ਼ਾਇਟੀ ਲਈ ਤਾਂ ਡਿਪਰੈਸ਼ਨ ਲਈ ਜਿੱਦਾਂ ਮਾਈਂਡਫੁਲਨੈਸ ਤਰ੍ਹਾਂ ਦੇ ਵੀ ਅਪਰੋਚ ਵੀ ਆਏ ਆ, ਮੈਡੀਟੇਸ਼ਨ, ਉਹ ਆਪਾਂ ਕਹਿ ਦਿੰਦੇ ਆ ਸਿਮਰਨ, ਹੈ ਨਾ, ਟੋਕਿੰਗ। ਸੋ ਏਦਾਂ ਜੇ ਮਾਈਲਡ ਆ, ਜਿੱਦਾਂ ਜੇ ਡਿਪਰੈਸ਼ਨ ਐਂਗਜ਼ਾਇਟੀ ਮਾਈਲਡ ਆ, ਅਰਲੀ ਸਟੇਜਸ ਦੇ ਵਿੱਚ ਆ, ਸਾਨੂੰ ਆਪਣੀ ਬਾਣੀ 'ਚੋਂ ਜੋ ਸਿਮਰਨ ਆ, ਜੋ ਮੈਡੀਟੇਸ਼ਨ ਆ, ਮਿਲ ਸਕਦਾ ਆ। ਤਾਂ ਜੇ ਪ੍ਰੋਬਲਮ ਸਿਵੀਅਰ ਆ, ਫਿਰ ਪ੍ਰੋਫੈਸ਼ਨਲ ਹੈਲਪ ਚਾਹੀਦੀ ਆ, ਪਰ ਅਰਲੀ ਸਟੇਜਸ ਦੇ ਵਿੱਚ ਸਾਨੂੰ ਆਪਣੀ ਸਿਮਰਨ ਦੇ ਨਾਲ ਬਾਣੀ ਵਿੱਚ ਬਹੁਤ ਕੁਛ ਹੈਗਾ ਜੋ ਸਾਨੂੰ ਮਿਲ ਸਕਦਾ। ਬਿਲਕੁਲ ਪਾਰਵੀਨ, ਤੁਸੀਂ ਬਹੁਤ ਕੀਮਤੀ ਗੱਲ ਕੀਤੀ। ਸੁਖਚੰਦਨ, ਤੁਹਾਨੂੰ ਪਤਾ ਵੀ ਹਰੇਕ ਗੁਰਦੁਆਰਿਆਂ ਦੇ ਵਿੱਚ ਇੱਕ ਬੀਬੀਆਂ ਦਾ ਸਾਧ ਸੰਗਤ ਹੁੰਦੀ ਆ, ਵੀਕ ਡੇਜ਼ ਦੇ ਵਿੱਚ ਹੁੰਦੇ ਆ। ਤਾਂ ਮੈਂ ਤਾਂ ਕਹਿੰਦਾ ਵੀ ਉਹ ਜਿਹੜੀ ਸਾਧ ਸੰਗਤ ਆ, ਜਿੱਥੇ ਉਹ ਬੀਬੀਆਂ ਇਕੱਠੀਆਂ ਹੋ ਜਾਂਦੀਆਂ, ਚੰਗੀ ਗੱਲ ਆ, ਕੀਰਤਨ ਕਰ ਲੈਂਦੀਆਂ, ਲੰਗਰ ਕਰ ਲੈਂਦੀਆਂ, ਇੱਕ ਦੂਜੇ ਨਾਲ ਗੱਲਾਂ ਲੈਂਦੀਆਂ, ਬਹਿ ਲੈਂਦੀਆਂ, ਨਾਲੇ ਸ਼ਬਦ ਗੁਰਬਾਣੀ। ਇਹ ਬਹੁਤ ਵਧੀਆ ਇੱਕ ਐਗਜ਼ਾਮਪਲ ਆ ਵੀ ਧਰਮ ਇੱਕ ਸਪੋਰਟ ਕਰ ਸਕਦਾ, ਧਰਮ ਬਹੁਤ ਇੱਕ ਵਧੀਆ ਵੀ ਚੀਜ਼ ਹੋ ਸਕਦੀ ਹੈ ਜਿੱਦਾਂ ਸਾਧ ਸੰਗਤ ਹੁੰਦੀ ਬੀਬੀਆਂ ਦੀ। But I think also we need to point out ਆਪਣੀਆਂ ਬੀਬੀਆਂ ਦੀ ਨਹੀਂ ਇਕੱਲੀ ਰਿਸਪੌਂਸਿਬਿਲਿਟੀ ਬੱਚਿਆਂ ਦੀ ਸੰਭਾਲ ਕਰਨੀ ਆਪਣੇ। ਹਾਂਜੀ, ਨਹੀਂ ਆਪਾਂ ਗੱਲ ਕਰਦੇ ਸੀ। ਤੁਸੀਂ ਬਹੁਤ ਸੋਹਣੀ ਗੱਲ ਕੀਤੀ, ਕਿਉਂਕਿ I think sometimes we forget that fathers play a very important role in children's lives, and often ਆਪਾਂ ਸੋਚਦੇ ਨਹੀਂ ਵੀ ਪੇ ਦਾ ਕੀ ਰੋਲ ਆ ਬੱਚੇ ਦੇ ਵਿੱਚ, ਕਰਕੇ ਕਦੀ ਪੇ ਨਹੀਂ ਰੋਲ ਟੇਕ ਕਰੇ, ਉਹ ਵੀ ਕਾਫੀ ਬੱਚੇ ਦੇ ਅਸਰ ਪੈਂਦਾ ਆ। ਤੁਹਾਡੀ ਗੱਲ ਠੀਕ ਹੈ। ਪ੍ਰਵੀਨ, ਸੁਖਚਿੰਦਰ, ਇੱਕ ਜਾਣੇ ਤੁਸੀਂ ਆ ਜਾਓ ਮੰਮਾ, ਇਹ ਵੀ ਆਪਣੀ ਪ੍ਰੋਬਲਮ ਹੈਗੀ ਹੈ। ਜਿੱਦਾਂ ਤੁਸੀਂ ਇਹਨੇ ਦੋਨਾਂ ਪੈਰੈਂਟ ਨੂੰ ਜ਼ਿੰਮੇਵਾਰੀ ਚੁੱਕਣੀ ਚਾਹੀਦੀ, ਕਰਕੇ ਜਦੋਂ ਬੱਚਾ ਕੁਛ ਗਲਤ ਹੋ ਜਾਵੇ, ਉਹ ਜਨਾਨੀ ਦੇ ਸਿਰ ਲੱਗ ਜਾਂਦਾ ਸਾਰਾ ਕੁਛ ਹੀ, ਕਿਉਂਕਿ ਜਿਹੜੇ ਬੰਦੇ ਉਹ ਆਪਣੀ ਜ਼ਿੰਮੇਵਾਰੀ ਨਹੀਂ ਪੂਰੀ ਚੁੱਕਦੇ ਜੋ ਚੁੱਕਣੀ ਚਾਹੀਦੀ। ਜੋ ਬੱਚੇ ਆ, ਤੁਹਾਡੇ ਦੋਨਾਂ ਦੇ ਬੱਚੇ ਹੁੰਦੇ ਆ, ਇਕੱਲੀ ਮਾਂ ਦੇ ਨਹੀਂ ਹੁੰਦੇ, ਹਨਾ। ਸੋ ਇਹ ਸਾਨੂੰ ਵੱਡੀ ਇੱਕ ਜ਼ਿੰਮੇਵਾਰੀ ਚੁੱਕਣੀ ਪੈਂਦੀ ਆ ਜਿੱਦਾਂ ਮਰਦਾਂ ਨੂੰ। ਹਾਂਜੀ ਪ੍ਰਵੀਨ। ਹਾਂਜੀ, ਟੀਮ ਵਰਕ, ਜਿੱਦਾਂ ਫੈਮਿਲੀ, ਜੇ ਤੁਸੀਂ ਏਕਤਾ ਦਿਖਾਉਂਦੇ ਆ ਵੀ ਅਸੀਂ ਟੀਮ ਆ, ਅਸੀਂ ਰਲ ਮਿਲ ਕੇ ਇਕੱਠਿਆਂ ਨੇ ਪ੍ਰੋਬਲਮ ਹੱਲ ਕਰਨੇ ਆ, ਤੇ ਇਹੀ ਤੁਹਾਡੇ ਬੱਚੇ ਸਿੱਖਦੇ ਆ ਵੀ ਏਦਾਂ ਪ੍ਰੋਬਲਮ ਹੱਲ ਹੁੰਦੇ ਆ। ਜੇ ਇੱਕ ਜਿੱਦਾਂ ਮਦਰ ਤੇ ਸਾਰਾ ਕੁਛ ਛੱਡ ਦੇਣਾ ਆ, ਫਿਰ ਜੇ ਪ੍ਰੈਸ਼ਰ, ਬਰਨ ਆਊਟ, ਸਟ੍ਰੈਸ, ਤੇ ਉਹ ਤੇ ਅਸਰ ਪੈਂਦਾ ਆ ਕਾਫੀ ਬੱਚਿਆਂ ਤੇ। ਸੋ ਮੋਸਟ ਇੰਪੋਰਟੈਂਟ ਥਿੰਗ ਇਜ਼ ਜੇ ਤੁਸੀਂ ਆਪਸ ਵਿੱਚ ਹੀ ਪੇਰੈਂਟਸ ਇਕੱਠੇ ਟੀਮ ਵਰਕ ਦਿਖਾਉਂਦੇ ਆ, ਤੁਸੀਂ ਬੱਚਿਆਂ ਨੂੰ ਮਾਡਲ ਕਰਦੇ ਆ ਵੀ ਅਸੀਂ ਰਲ ਮਿਲ ਕੇ ਗੱਲਾਂ ਬਾਤਾਂ ਕਰਕੇ ਪ੍ਰੋਬਲਮ ਹੱਲ ਕਰ ਸਕਦੇ ਹਾਂ। ਕਿ ਨਹੀਂ ਤਾਂ ਉਹਨਾਂ ਨੂੰ ਇਹੀ ਮੋਹਰੇ ਦਿੰਦਾ ਹੈ ਵੀ ਤੁਹਾਨੂੰ ਇਕੱਲਿਆਂ ਨੂੰ, ਇੱਕ ਜਾਣੇ ਨੂੰ ਕਰਨਾ ਪੈਂਦਾ, ਇਕੱਲੇ ਜਾਣੇ ਨੂੰ ਕਰਨਾ ਪੈਂਦਾ, ਉਹਨਾਂ ਨੂੰ ਟੀਮ ਵਰਕ ਨਹੀਂ ਪਤਾ ਲੱਗਦਾ ਵੀ ਅਸੀਂ ਸਪੋਰਟ ਲੈ ਸਕਦੇ। ਬਿਲਕੁਲ। ਹੁਣ ਆਪਾਂ ਬਸ 2-3 ਮਿੰਟ ਰਹਿ ਗਏ, ਅਸੀਂ ਹੁਣ ਸਮਾਪਤੀ ਵੱਲ ਜਾਣਾ, ਪਰ ਮੈਂ ਚਾਹੁੰਦਾ ਮੈਂ ਭੈਣਾਂ ਨੂੰ ਕੱਲਿਆਂ ਨੂੰ ਜੇ ਕੋਈ ਸਮਰਾਈਜ਼ਿੰਗ ਜਾਂ ਕੋਈ ਗੱਲ ਜਿਹੜੀ ਰਹਿ ਗਈ ਹੈ ਕਿ ਕੋਈ ਮੈਸੇਜ ਤਾਂ ਤੁਸੀਂ। So come, did you want to say any final thoughts or anything that we've forgotten to mention? Right. I think one of the things I want to say, don't go to a baba
go to school and go and get some support if you really need some support. But there are coffee services out there. And also, we hope that we can continue to have these conversations in our Gurdwara, because ਆਪਣੀ ਕਮਿਊਨਿਟੀ ਕਾਫੀ ਉੱਥੇ ਮਿਲਦੀ ਆ, ਕਾਫੀ ਰਿਸੋਰਸ ਆ। ਆਪਾਂ ਨੂੰ ਏਦਾਂ ਨਹੀਂ ਸੋਚਣਾ ਚਾਹੀਦਾ ਗੁਰਦੁਆਰਿਆਂ ਦੇ ਵਿੱਚ ਆਪਾਂ ਨੂੰ ਥੋੜਾ ਜਿਹਾ ਫੋਰਵਰਡ ਥਿੰਕਿੰਗ ਕਰਨਾ ਪੈਣਾ ਆ। ਹਾਂਜੀ ਸੁਖਚੰਦਨ, ਕੰਕਲੂਡਿੰਗ ਕੋਈ ਮੈਸੇजेस ਜਾਂ ਕੋਈ ਪੁਆਇੰਟਸ? ਹਾਂਜੀ, ਆਪਾਂ ਇੱਕ ਗੱਲ ਵੈਸੇ ਕੀਤੀ ਨਹੀਂ ਜਿਹੜੀ ਆਪਾਂ ਨੂੰ ਕਰਨੀ ਚਾਹੀਦੀ ਸੀ, ਥੋੜੀ ਜਿਹੀ ਹੋਰ। ਪਰ ਮੈਂ ਕਹਿੰਦਾ ਹਾਂਜੀ, ਜਿੱਦਾਂ ਹੁਣ ਆਪਣੇ ਜਿਹੜੇ ਬੱਚਿਆਂ ਨੂੰ ਮੈਂਟਲ ਹੈਲਥ ਕਿਉਂ ਹੁੰਦੀ ਆ, ਉਹ ਜਿਹੜੀ ਹਾਂਜੀ, ਜੇ ਬੱਚਿਆਂ ਨੂੰ ਜਿੱਥੇ ਉਹਨਾਂ ਦੇ ਘਰ ਉਹਨਾਂ ਦੇ ਵਿੱਚ ਅਬਿਊਜ਼ ਹੁੰਦਾ, ਕੋਈ ਫਿਜ਼ੀਕਲ ਅਬਿਊਜ਼ ਹੋਇਆ, ਸੈਕਸ਼ੂਅਲ ਅਬਿਊਜ਼ ਹੋਇਆ, ਨਿਗਲੈਕਟ ਹੋਈ, ਘਰ ਦੇ ਵਿੱਚ ਡੋਮੈਸਟਿਕ ਅਬਿਊਜ਼ ਹੋਇਆ, ਜਾਂ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਹਰਾਸਮੈਂਟ ਹੋਈ ਆ ਕਿਸੇ ਤਰ੍ਹਾਂ ਦੀ ਵੀ, ਜਾਂ ਬਾਹਰੋਂ ਉਹਨਾਂ ਨੂੰ ਕਿਸੇ ਤਰ੍ਹਾਂ ਅਬਿਊਜ਼ ਕੀਤਾ ਗਿਆ, ਉਹਦੇ ਤੇ ਬੱਚੇ ਦੇ ਮੈਂਟਲ ਹੈਲਥ ਤੇ ਬਹੁਤ ਫਰਕ ਪੈਂਦਾ। ਇਹਦੇ ਨਾਲ ਉਹਨਾਂ ਦੀ ਓਰੀਜਨਲ ਮੈਂਟਲ ਹੈਲਥ ਵਿੱਚ ਉਹਨਾਂ ਦੀ ਹੋ ਜਾਂਦੀ ਆ। ਤੇ ਬੱਚੇ ਜਿਹੜੇ ਜਨਮ ਦੇ ਵਿੱਚ ਜਿਹੜੇ ਆਪਣਾ ਉਹਨਾਂ ਦੇ ਬਚਪਨ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਉਹਨਾਂ ਦੀਆਂ ਆਉਂਦੀਆਂ ਨੇ, ਇਹਨਾਂ ਨੂੰ ਐਡਵਰਸ ਚਾਈਲਡਹੁੱਡ ਐਕਸਪੀਰੀਐਂਸਿਸ ਕਹਿੰਦੇ ਆ। ਜਿੰਨਾ ਉਹ ਬੱਚਿਆਂ ਦੇ ਉਹਨੇ ਬਚਪਨ ਦੇ ਵਿੱਚ ਏਦਾਂ ਦੀਆਂ ਪ੍ਰੋਬਲਮ ਆਉਂਦੀਆਂ, ਉਹ ਉਹਨਾਂ ਦੀ ਜਿੱਦਾਂ ਨਾ ਨੀਂਹ ਰੱਖੀ ਜਾਂਦੀ ਆ ਵੀ ਉਹ ਵੱਡੇ ਹੋ ਕੇ ਜਿਹੜੇ ਉਹ ਮੈਂਟਲ ਹੈਲਥ ਪ੍ਰੋਬਲਮਸ ਵੱਡੇ ਹੋ ਕੇ ਵੀ ਹੋਣ ਐਡਲਟਸ ਦੇ ਵਿੱਚ। ਸੋ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ, ਪਿਆਰ ਨਾਲ ਰੱਖੋ, ਉਹਨਾਂ ਨੂੰ ਕਿਸੇ ਤਰ੍ਹਾਂ ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨੂੰ ਖੁਸ਼ ਰੱਖੋ, ਆਪਣੇ ਘਰ ਦੇ ਮਾਹੌਲ ਖੁਸ਼ ਰੱਖੋ। ਸੋ ਮੇਰੀ ਤਾਂ ਇਹੀ ਸਾਰਿਆਂ ਨੂੰ ਉਮੀਦ ਆ ਕਿ ਸਾਰਿਆਂ ਨੂੰ ਐਡਵਾਈਸ ਵੀ। ਹਾਂਜੀ ਥੈਂਕ ਯੂ। ਮੈਂ ਪਰਵੀਨ, ਇੱਕ ਇਸ਼ੂ ਹੋਰ ਮੇਰੇ ਮਨ ਚ ਆ ਗਈ ਹੋਣੀ ਗੱਲ, ਉਹਦੇ ਤੇ ਵੀ ਮਾੜੇ ਕਮੈਂਟ ਕਰ ਦਿਓ। ਉਹ ਹੁੰਦਾ ਟਰਾਮਾ, ਕਿ ਕਈ ਵਾਰੀ ਟਰਾਮਾ ਜਿਹੜੀ ਕਿ ਸਿੰਗਲ ਕੋਇਨਸੀਡੈਂਟ ਦੇ ਨਾਲ ਵੀ ਕਾਫੀ, ਇਹਦੇ ਬਾਰੇ ਦੱਸੋ। ਹਾਂਜੀ, ਬੱਚਿਆਂ ਨੂੰ ਕਾਫੀ ਪੀਪਲ ਹੁੰਦੇ ਆ, ਬੱਚਿਆਂ ਨੂੰ ਵੀ ਟਰਾਮਾ ਹੋ ਸਕਦਾ ਹੈ, ਕਾਫੀ ਛੋਟਿਆਂ ਬੱਚਿਆਂ ਨੂੰ ਤਾਂ ਟਰਾਮਾ ਹੋ ਸਕਦਾ ਆ। ਤਾਂ ਕਈ ਤਰ੍ਹਾਂ ਦਾ ਆ, PTSD ਤਾਂ ਕੰਪਲੈਕਸ PTSD, ਜੇ ਡਿਪਰੈਸ਼ਨ, ਐਂਗਜ਼ਾਇਟੀ, ਬਾਕੀ ਦੀਆਂ ਬਿਮਾਰੀ ਵੀ ਨਾਲ। ਸਿੰਗਲ ਐਪੀਸੋਡ ਨਾ ਹੋ ਸਕਦਾ, ਜਿੱਦਾਂ ਲੋਕੀ ਕਹਿੰਦੇ ਸੀ ਬੱਚਿਆਂ ਨੂੰ ਪੈਰੈਂਟਲ ਸੈਪਰੇਸ਼ਨ ਨਾਲ ਵੀ ਟਰਾਮਾ ਹੋ ਸਕਦਾ ਆ, ਬਰੀਵਮੈਂਟ ਨਾਲ ਵੀ ਹੋ ਸਕਦਾ ਆ, ਅਸਾਲਟ, ਜੇ ਬੁਲੀਇੰਗ ਇੱਦਾਂ ਦਾ ਕੁਛ ਹੋਇਆ, ਜਾਂ ਉਹਨਾਂ ਨੇ ਕੁਛ ਵਿਟਨੈਸ ਕੀਤਾ, ਅਬਿਊਜ਼ ਵਿਟਨੈਸ ਕੀਤਾ, ਉਹਨਾਂ ਵੀ ਟਰਾਮਾ ਹੋ ਸਕਦਾ ਆ। ਸੋ ਟਰਾਮਾ ਸਿੰਗਲ ਐਪੀਸੋਡ ਨਾਲ ਵੀ ਹੋ ਸਕਦਾ, ਜਾਂ ਜੇ ਰਿਪੀਟਡ ਐਪੀਸੋਡ ਆ ਉਹਨਾਂ ਵੀ ਹੋ ਸਕਦਾ ਆ। ਇਹਦੇ ਬਾਰੇ ਮੈਂ ਵੀ ਥੋੜਾ ਜਿਹਾ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਦੇਖੋ, ਜਦੋਂ ਅਡਲਟਸ ਹੁੰਦੇ ਆ ਨਾ, ਅਸੀਂ ਚੇਂਜਸ ਲਾਈਫ ਦੇ ਵਿੱਚ ਸਾਂਭ ਲੈਂਦੇ ਆ, ਪਰ ਜਿਹੜੇ ਬੱਚੇ ਹੁੰਦੇ ਕਰਕੇ ਦੇ ਵਨਰੇਬਲ। ਤੇ ਹੋਰ ਸਾਰੀ ਛੋਟੀ ਜਿਹੀ ਗੱਲ ਹੋਵੇ, ਜਿੱਦਾਂ ਹੁਣ ਕਈ ਵਾਰੀ ਬੱਚੇ ਜਦੋਂ ਸਕੂਲ ਚੇਂਜ ਕਰਦੇ ਆ, ਜਾਂ ਤੁਸੀਂ ਘਰ ਬਦਲ ਦਿੱਤਾ, ਜਾਂ ਓਬਵੀਅਸਲੀ ਜਦੋਂ ਕੋਈ ਫੈਮਿਲੀ ਦੇ ਵਿੱਚ ਬ੍ਰੇਕਅਪ ਹੋ ਜਾਵੇ, ਉਹ ਤਾਂ ਵੱਡੀ ਗੱਲ ਹੁੰਦੀ ਆ। ਸੋ ਇਹਦੇ ਲਈ ਆਪਾਂ ਨੂੰ ਆਪ ਐਂਟੀਸਿਪੇਟ ਕਰਨਾ ਚਾਹੀਦਾ, ਮਾਂ ਬਾਪ ਨੂੰ, ਵੀ ਅਸੀਂ ਕੋਈ ਨਵੀਂ ਵੱਡੀ ਚੇਂਜ ਲਿਆ ਰਹੇ ਉਹਨਾਂ ਦੀ ਲਾਈਫ ਦੇ ਵਿੱਚ, ਇਹਦੇ ਲਈ ਪਲੈਨਿੰਗ ਕਰੀਏ। ਹਾਂਜੀ ਪਾਰਵੀਨ, we can anticipate some of these changes because children are much more vulnerable to these changes, aren't they? Yeah, definitely. And like I was saying, ਜਦੋਂ parents linked to parent separation might be the big thing, but there's little things that you can do in that makes it less traumatic. They might miss their friends. They might have had a lot of friends networks. Yeah, exactly. And if we think about our communities that migrate over from a different country, there's a whole loss of school, extended family, but the little ones are loss of friends, living in a different house, change of teachers, all of those things, where you're going to go to school, where you're going to live, what might be small things to us are huge things to a child. So that's there's so much we can discuss now, but it's been really fantastic for all of you to join us, and especially Parveen today. She's brought a whole new kind of knowledge, knowledge in this, and so maybe we can extend our little group and we can kind of continue covering these issues. So ਤਿੰਨੇ ਭੈਣਾਂ ਦਾ ਧੰਨਵਾਦ ਆ। ਮੈਂ ਕੰਕਲੂਜਨ ਦੇ ਵਿੱਚ ਇਹੀ ਕਹੂੰਗਾ ਮਨਜੀਤ, ਜਦੋਂ ਹੁਣ ਸਾਡੇ ਬੱਚੇ ਦੇ ਕੋਈ ਸੱਟ ਲੱਗ ਜਾਵੇ ਲੱਤ ਤੇ ਜਾਂ ਕੋਈ ਸਿਰ, ਅਸੀਂ ਇੱਕਦਮ ਉਹਨਾਂ ਦਾ ਇਲਾਜ ਕਰਦੇ ਆ ਕਿ ਨਹੀਂ, ਇੱਕਦਮ ਡਾਕਟਰ, ਇੱਕਦਮ ਐਕਸੀਡੈਂਟ ਐਮਰਜੈਂਸੀ ਤੇ ਜਾਂਦੇ ਆ। ਪਰ ਜਦੋਂ ਅੰਦਰਲੀ ਸੱਟ ਹੋਵੇ, ਉਹਦੇ ਲਈ ਅਸੀਂ ਪਤਾ ਨਹੀਂ ਪਛਾਣਦੇ ਨਹੀਂ, ਆਪਾਂ ਅੰਦਰਲੀ ਜਿਹੜੀ ਸੱਟ ਆ ਨਾ ਉਹ ਪਛਾਣਨੀ ਸਾਨੂੰ ਤਾਂ ਕਈ ਵਾਰੀ ਜਿਹੜੀ ਨਾ ਅੰਦਰਲੀ ਹੁੰਦੀ ਆ ਸਾਈਕੋਲੋਜੀਕਲ ਥੋੜੀ, ਉਹ ਜ਼ਿਆਦਾ ਸੀਰੀਅਸ ਆ, ਬਹੁਤ ਜ਼ਿਆਦਾ। ਹਾਂ, ਸੋ ਇਹ ਵੀ ਆ। ਤਾਂ ਦੂਜੀ ਗੱਲ ਜਿਹੜੀ ਹੋਣੀ, ਦੁਨੀਆ ਤੁਹਾਡੀ ਬਦਲ ਜਾਂਦੀ, ਬੱਚੇ ਦੀ ਵੀ, ਟੀਨੇਜਰਸ ਦੀ ਦੁਨੀਆ ਬਦਲ ਜਾਂਦੀ ਉਹਦੇ ਨਾਲ। ਤੇ ਇੱਕ ਹੁਣ ਲਾਸਟ ਜਿਹੜਾ ਪੁਆਇੰਟ ਮੇਰਾ ਭੈਣ ਨੇ, ਮੈਂ ਸੋਚਿਆ ਉਹਨਾਂ ਨੇ ਕੱਲ ਕਹੀ ਸੀ, ਵੀ ਕਈ ਵਾਰੀ ਜਿਹੜੀ
child mental health, it actually is connected to a lot of other family issues. Definitely. It could be actually a symptom of other issues. It could be a cause of issues as well. ਸਾਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਵੀ cause ਵੀ ਹੋ ਸਕਦਾ ਪਰ symptom ਵੀ ਹੋ ਸਕਦਾ. ਸੋ ਇਹ ਕਾਫੀ ਕੰਪਲੈਕਸ ਏਰੀਆ ਹੈਗਾ. ਇਹਦੇ ਲਈ ਤੁਹਾਨੂੰ ਪ੍ਰੋਫੈਸ਼ਨਲਸ ਇਨਵੋਲਵ ਕਰਨੇ ਬਹੁਤ ਜ਼ਰੂਰੀ ਆ. ਦੇਖੋ ਬਾਬੇ ਤੁਹਾਨੂੰ ਸਿਮਰਨ ਉਹ ਕਹਿੰਦੇ ਪਾਠ ਕਰੋ, ਨਾਮ ਜਪੋ, ਇਹ ਚੰਗੀ ਗੱਲ ਆ, ਸੰਗਤ ਕਰੋ, ਪਰ ਜੇ ਤੁਹਾਨੂੰ ਬਾਬੇ ਉਹ ਦੂਜੇ ਇਲਾਜ ਦੇਣ ਲੱਗ ਪਏ ਜਿਹਨਾਂ ਦੇ ਕੋਈ ਰਿਸਰਚ ਹੈ ਨਹੀਂ, ਕੋਈ ਐਥਿਕਸ ਹੈ ਨਹੀਂ, ਕੋਈ ਉਹਦੇ ਤੇ ਕੋਈ ਐਵੀਡੈਂਸ ਬੇਸ ਹੈ ਨਹੀਂ, ਉਹ ਤੋਂ ਬਚੋ ਤੁਸੀਂ. ਰਹਿੰਦਾ ਕੁੰਦਾ ਵੀ ਕੰਮ ਖਰਾਬ ਹੋ ਜਾਣਾ ਹੋਰ ਵੀ ਇਦਾਂ. ਹੁਣ ਜੇ ਸੜਕ ਦੇ ਕੋਈ ਤੁਹਾਨੂੰ ਗੋਲੀ ਕਹੇ ਆਹ ਖਾ ਲਓ, ਤੁਸੀਂ ਕਿਤੋਂ ਖਾਣੀ ਆ? ਤੁਹਾਨੂੰ ਕੋਈ ਨੌਲੇਜ ਨਹੀਂ ਗੋਲੀ ਚ ਹੈ ਕੀ ਆ. ਪਰ ਜੇ ਕਿਸੇ ਦੇ ਬਾਬਾ ਆ ਤਾਂ ਕਹਿੰਦਾ ਦਿਓ ਜੋ ਹੈਗਾ ਆਪਾਂ ਖਾ ਕੇ ਦੇਖ ਲੈਂਦੇ. ਸੋ ਚਲੋ ਆਪਾਂ ਇੱਕ ਪ੍ਰੋਗਰਾਮ ਬਾਬਿਆਂ ਤੇ ਵੀ ਕਰੂੰਗੇ, ਸਪੈਸ਼ਲੀ ਉਹਨਾਂ ਲਈ ਵੀ ਆਪਾਂ ਉਹਨਾਂ ਨੂੰ ਬਾਬਿਆਂ ਨੂੰ ਲਿਆਉਂਗੇ, ਆਪਾਂ ਇੱਥੇ ਉਹਨਾਂ ਨੂੰ ਚਾਂਸ ਦਵਾਂਗੇ. ਸੋ ਅੱਜ ਇੱਥੇ ਆਪਾਂ ਸਮਾਪਤੀ ਕਾਫੀ ਆਪਾਂ ਓਵਰ ਚੱਲ ਗਏ. ਬਹੁਤ ਧੰਨਵਾਦ ਮੇਰੀ ਭੈਣਾਂ ਦਾ. ਹਾਂਜੀ ਬਿਲਕੁਲ, ਥੈਂਕ ਯੂ ਸੋ ਮਚ. ਤਾਂ ਪੰਜਾਬ ਬ੍ਰੌਡਕਾਸਟ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਇਸ਼ੂਜ਼ ਲਿਆਉਣੇ ਜੀ ਬਹੁਤ ਵੱਡੇ ਇਸ਼ੂਜ਼ ਆ ਜਿਹੜੇ ਸਾਨੂੰ ਅੱਗੇ ਇਹ ਬਹੁਤ ਸਾਡੇ ਨਾਲ ਸਪੋਰਟ ਦਿੰਦੇ ਆ. ਬਿਲਕੁਲ. ਸੋ ਚੈਨਲ ਜਿੱਥੇ ਪੰਜਾਬੀਆਂ ਦੀ ਚੈਨਲ ਆ, ਸਾਡੇ ਪੰਥ ਦੀ ਚੈਨਲ ਆ, ਸਾਡੀ ਕੌਮ ਦੀ ਚੈਨਲ ਆ, ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਕਿਉਂਕਿ ਅਸੀਂ ਸਾਰੇ ਪੰਜਾਬ ਤੋਂ ਹੀ ਹੈਗੇ ਆ. ਸੋ ਸਾਨੂੰ ਇਕੱਠਿਆਂ ਨੂੰ ਆਪਣੇ ਇਸ਼ੂਜ਼ ਹੱਲ ਕਰਨੇ ਚਾਹੀਦੇ ਆ. ਤਾਂ ਚੈਨਲ ਵੀ ਨਾਲ ਖੜੀ ਆ, ਪਰ ਚੈਨਲ ਨੂੰ ਤੁਸੀਂ ਖੜੀ ਰੱਖੋ, ਸਪੋਰਟ ਕਰੋ, ਇਹਨਾਂ ਦੇ ਡਾਇਰੈਕਟਿਵ ਕਰੋ, ਤੇ ਇਹ ਹੋਰ ਵੀ ਆਪਾਂ ਇਦਾਂ ਦੇ ਪ੍ਰੋਗਰਾਮ ਕਰ ਸਕਦੇ. ਸੋ ਬੋਲਦੇ ਆ ਤਾਂ ਭੁੱਲ ਚੁੱਕ ਮਾਫ ਕਰੋ. ਇੱਥੇ ਆਪਾਂ ਫਤਿਹ ਬੁਲਾਉਂਦੇ ਆ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.